ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। अस्सलाम वालेकुम आदाब वर्ड्स महा ਤੁਹਾਡੀ ਹੋਸਟ ਅਨਿਲ ਮੁਕਰ ਤੇ ਮੈਂ ਟੀਵੀ ਫੋਰ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਨੂੰ ਜੀ ਆਇਆਂ ਕਹਿੰਦੀ ਆ ਪ੍ਰੋਗਰਾਮ ਸੱਚੋ ਸੱਚ ਵਿੱਚ ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਖਾਲਸਾ ਫਿਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਉਹਨਾਂ ਨਾਲ ਗੱਲਬਾਤ ਕਰਕੇ ਅੱਜ ਐਮਿਸ਼ਨ ਉੱਪਰ ਉਹਨਾਂ ਤੋਂ ਉਹਨਾਂ ਦਾ ਤਜਜ਼ੀਆ ਜਾਣਦੇ ਆ। ਜੀ ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। हाँ जी नीलम कौर जी ਤੁਹਾਨੂੰ ਵੀ ਤੇ ਦੁਨੀਆ ਭਰ ਚ ਬੈਠੇ ਸਾਡੇ ਬਹੁਤ ਹੀ ਪਿਆਰੇ ਸੋਹਣੇ ਸਿਆਣੇ ਟੀਵੀ 84 ਦੇ ਵਿਊਅਰਸ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਪਿਆਰੇ ਮੁਸਲਮਾਨ ਭੈਣਾਂ ਭਰਾਵਾਂ ਨੂੰ ਅਸਲਾਮ ਅਲੈਕਮ ਤੇ ਗੰਗਾ ਜਮਨੀ ਤਹਿਜ਼ੀਬ ਦੇ ਹਿੰਦੂ ਤਵੀਆਂ ਨੂੰ ਨਮੋ ਨਮੈ। जी डॉक्टर साहब जी आनू प्रोग्राम सचो सच में बहुत धन्यवाद जी डॉक्टर साहब आज 11 दिसंबर 2023 28 मगर नानकशाही संमत 555 का दिन है ते डॉक्टर साहब प्रोग्राम शुरू करने तो पहला ਅਸੀਂ ਪ੍ਰਦਰਸ਼ਕਾਂ ਤੇ ਸਰੋਤਿਆਂ ਨੂੰ ਹਮੇਸ਼ਾ ਤਰ੍ਹਾਂ ਦਾ ਸੀ ਵਿਊਅਰਸ ਜੇ ਤੁਸੀਂ ਹੱਕ ਸੱਚ ਇਨਸਾਫ ਤੇ ਪਹਿਲਾ ਦਿਨ ਦਾ ਇੱਕੋ ਇੱਕ ਚੈਨਲ ਟੀਵੀ 84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਸਪੈਕਟਰਮ ਕੇਬਲ ਆਰਸਨ ਕੇਬਲ ਪੈਟਰਨ ਕੈਨੇਡਾ roku jadu box shava facebook tv for the app ਰਾਹੀਂ online streaming and ip box ਤੇ ਤੁਸੀਂ tv 84 ਨੂੰ ਦੇਖ ਸਕਦੇ ਹੋ। ਵਿਊਅਰਸ ਜੇ ਤੁਸੀਂ tv 84 ਦਾ ਪ੍ਰੋਗਰਾਮ ਸੱਚੋ ਸੱਚ ਨਾਲ facebook ਰਾਹੀਂ ਜੁੜੇ ਹੋ ਤਾਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਿਓ ਕਿ ਤੁਸੀਂ tv 84 ਦੀ ਐਪ ਨੂੰ Android ਐਂਡ App Store ਤੇ ਡਾਊਨਲੋਡ ਕਰਕੇ ਜੋ tv 84 ਦੀ ਲਾਈਵ ਸਟ੍ਰੀਮ ਹੈ ਇਸ ਨੂੰ ਤੁਸੀਂ 24 ਆਵਰਸ ਦੇਖ ਸਕਦੇ ਹੋ। ਸੋ ਵਿਊਅਰਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੀ ਸਪਾਂਸਰਸ਼ਿਪ ਦੇ ਵਾਲੇ ਨਾਲ ਔਰ ਅੱਜ ਆਪਾਂ ਇਸ ਵੀਕ ਦਾ ਪਹਿਲਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਜਿਹੜਾ ਤੁਹਾਡਾ ਵੀਕਐਂਡ ਹੈ ਬਹੁਤ ਹੀ ਵਧੀਆ ਗੁਜ਼ਰਿਆ ਹੋਏਗਾ। ਸੋ ਵਿਊਅਰਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੀ ਸਪਾਂਸਰਸ਼ਿਪ ਦੇ ਵਾਲੇ ਨਾਲ ਕਿ ਅੱਜ ਦੇ ਪ੍ਰੋਗਰਾਮ ਸੱਚੋ ਸੱਚ ਨੂੰ ਸਪਾਂਸਰ ਕੀਤਾ ਗਿਆ ਹੈ ਕਲੀਵਲੈਂਡ ਓਹਾਇਓ ਤੋਂ ਸਰਦਾਰ ਸੁਖਵਿੰਦਰ ਸਿੰਘ ਪ੍ਰੈਜ਼ੀਡੈਂਟ ਗੁਰਦੁਆਰਾ ਗੁਰੂ ਨਾਨਕ ਫਾਊਂਡੇਸ਼ਨ ਵੱਲੋਂ। ਸੋ ਇਹਨਾਂ ਨੇ ਇਹ ਬੇਨਤੀ ਕੀਤੀ ਹੈ ਜੋ ਖਾਲਿਸਤਾਨ ਦੀ ਪ੍ਰਾਪਤੀ ਲਈ ਜਿਹੜੇ ਪੰਥਕ ਅਦਾਰੇ ਕੰਮ ਕਰ ਰਹੇ ਨੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਔਰ ਟੀਵੀ 84 ਬਹੁਤ ਹੀ ਵਧੀਆ ਜਿਹੜਾ ਆਪਣਾ ਫਰਜ਼ ਹੈ ਉਹ ਨਿਭਾ ਰਿਹਾ ਹੈ। ਸੋ ਅਸੀਂ ਉਹਨਾਂ ਦੇ ਜਿਹੜਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਵਿੰਦਰ ਸਿੰਘ ਜੀ ਹੋਰਾਂ ਦਾ। ਸੋ ਅਸੀਂ ਤੁਹਾਨੂੰ ਵੀ ਅਪੀਲ ਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰੋਗਰਾਮ ਸੱਚੋ ਸੱਚ ਨੂੰ ਵੱਧ ਤੋਂ ਵੱਧ ਸਪਾਂਸਰ ਕਰੋ। ਸਪਾਂਸਰਸ਼ਿਪ ਲਈ ਤੁਸੀਂ ਕਾਲ ਕਰ ਸਕਦੇ ਸਾਡੇ ਫੋਨ ਨੰਬਰ ਤੇ 5166191984 ਸਿਮ ਨੰਬਰ ਤੇ WhatsApp ਕਰ ਸਕਦੇ ਹੋ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ info@tv84.tv ਤੇ। ਸੋ ਵਿਊਅਰਸ ਪਹਿਲੇ ਸੈਗਮੈਂਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕੱਲ 10 ਦਸੰਬਰ ਦਾ ਦਿਨ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਵਜੋਂ ਦੁਨੀਆ ਭਰ ਵਿੱਚ ਮਨਾਇਆ ਗਿਆ ਔਰ 75 ਸਾਲ ਪਹਿਲਾਂ 10 ਦਸੰਬਰ 1948 ਨੂੰ ਸੈਨ ਫਰਾਂਸਿਸਕੋ ਵਿੱਚ ਦੁਨੀਆ ਦੇ 50 ਮੁਲਕਾਂ ਵੱਲੋਂ ਮਨੁੱਖੀ ਹੱਕਾਂ ਦੇ ਚਾਰਟਰ ਨੂੰ ਪ੍ਰਵਾਨਗੀ ਦਿੱਤੀ ਗਈ ਸੀ। ਸੋ ਇਹਨਾਂ 75 ਵਰਿਆਂ ਵਿੱਚ ਦੁਨੀਆ ਵਿੱਚ ਕੀ ਕੁਝ ਬਦਲਿਆ ਹੈ ਤੇ ਅੱਜ ਆਪਾਂ ਕਿੱਥੇ ਖੜੇ ਆ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਔਰ ਨਾਲ ਹੀ ਆਪਾਂ ਡਾਕਟਰ ਸਾਹਿਬ ਨੂੰ ਉਹਨਾਂ ਦਾ ਵੀਕਐਂਡ ਪੁੱਛਦੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ ਦੇਖਣ ਸੁਣ ਲਈ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ। ਜੀ ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਸਪਾਂਸਰ ਕਰਨ ਲਈ ਸਰ ਸੁਖਵਿੰਦਰ ਸਿੰਘ ਜਿਹੜੇ ਸਾਡੇ ਪਰਿਵਾਰ ਦਾ ਮੈਂਬਰ ਪਰਿਵਾਰ ਦਾ ਹਿੱਸਾ ਨੇ ਜਾਂ ਮੈਂ ਉਹਨਾਂ ਦੇ ਵੱਡੇ ਪਰਿਵਾਰ ਦਾ ਹਿੱਸਾ ਹਾਂ। ਇਸ ਵੇਲੇ ਉਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਫਾਊਂਡੇਸ਼ਨ ਕਲੀਵਲੈਂਡ ਮੈਰੀਲੈਂਡ ਟਾਊਨ ਉਹਨਾਂ ਦਾ ਰਿਚਫੋਰਡ ਹੈ ਉਸ ਦੇ ਪ੍ਰੈਜ਼ੀਡੈਂਟ ਨੇ। ਔਰ ਵੀਕਐਂਡ ਦੀ ਗੱਲ ਵੀ ਉਹਦੇ ਨਾਲ ਹੀ ਕਰ ਲਈਏ ਕਿਉਂਕਿ ਵੀ ਉਹ ਜਦੋਂ ਤੋਂ ਓਹਾਇਓ ਗਏ ਕਲੀਵਲੈਂਡ ਬੜੀ ਕਾਮਯਾਬੀ ਨਾਲ ਉਹਨਾਂ ਨੇ ਆਪਣੇ ਕਾਰੋਬਾਰ ਨੂੰ ਵੀ ਸਥਾਪਿਤ ਕੀਤਾ। ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ 'ਚ ਵੀ ਉਹਨਾਂ ਨੇ ਆਪਣੀ ਸੇਵਾ ਦੇ ਨਾਲ ਉਹ ਰੁਤਬਾ ਹਾਸਲ ਕੀਤਾ ਕਿ ਉਹਨਾਂ ਨੂੰ ਲਗਾਤਾਰਤਾ ਨਾਲ ਪਿਛਲੇ ਕੁਝ ਸਮੇਂ ਤੋਂ ਮੁੱਖ ਸੇਵਾਦਾਰ ਵਜੋਂ ਜਿਹੜੀ ਹੈ ਉਹ ਸੇਵਾ ਦਿੱਤੀ ਜਾ ਰਹੀ ਹੈ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਜਦੋਂ ਅਸੀਂ ਸ਼ਾਇਦ 5 ਸਾਲ ਪਹਿਲਾਂ ਕੋਵਿਡ ਤੋਂ ਪਹਿਲਾਂ ਮੇਰਾ ਜਾਣ ਦਾ ਸਬਬ ਹੋਇਆ ਲੇਕਿਨ ਫਿਰ ਕੁਛ ਗੈਪ ਵੀ ਰਿਹਾ। ਕੋਵਿਡ ਨੇ ਵੀ 2 ਸਾਲ ਜਿਹੜੇ ਨੇ ਉਹ ਖਰਾਬ ਕੀਤੇ ਨੇ ਵੇ। ਸੋ ਉਹਨਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਸੀ। ਸਮੁੱਚੇ ਪਰਿਵਾਰ ਵੱਲੋਂ ਗੁਰੂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਕਾਮਯਾਬੀਆਂ ਨੇ ਹਰ ਪੱਖ ਤੋਂ ਪਰਿਵਾਰ ਸਾਰਾ ਔਰ ਇਹ ਸਮੁੱਚਾ ਪਰਿਵਾਰ ਜਿੱਥੇ ਭਾਈ ਨਰਿੰਦਰ ਸਿੰਘ ਜੀ ਆਪਣੇ ਪਰਿਵਾਰ ਨਾਲ ਵਾਸ਼ਿੰਗਟਨ DC ਤੋਂ ਪਹੁੰਚੇ ਟੋਰਾਂਟੋ ਤੋਂ ਔਰ ਦੂਰ ਦਰਾਡਿਓਂ ਉਹਨਾਂ ਦੇ ਹੋਰ ਰਿਸ਼ਤੇਦਾਰ ਛੋਟੇ ਬ੍ਰਦਰ ਔਰ ਬਾਕੀ ਵੀ ਜਿਹੜੇ ਸਨੇਹੀ ਨੇ ਇੱਕ ਵੱਡਾ ਇਕੱਠ ਸੀ। ਔਰ ਅਸੀਂ ਸਾਡੀ ਬੇਨਤੀ ਤੇ ਜਿਹੜਾ ਉਹ ਜ਼ਾਹਰ ਹੈ ਅਸੀਂ ਟੀਵੀ 84 ਦੇ ਲਈ ਜਿਹੜਾ ਸਾਡਾ ਕ੍ਰਾਈਸਿਸ ਚੱਲ ਰਿਹਾ ਕਰੰਚ ਉਹ ਵੀ ਉਹਨਾਂ ਨੂੰ ਬੇਨਤੀ ਕੀਤੀ ਸੀ। ਸੋ ਉਹਨਾਂ ਨੇ ਜਿੱਥੇ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਉੱਥੇ
ਸੰਗਤ ਦੇ ਵਿੱਚ ਆਪਣੀ ਥਾਂ ਬਣਾਈ ਹੈ। ਉਹਨਾਂ ਦਾ ਔਰ ਸਮੁੱਚੇ ਪਰਿਵਾਰ ਦਾ, ਭਾਈ ਨਰਿੰਦਰ ਸਿੰਘ ਵੱਡੇ ਭਰਾਤਾ ਨੇ ਖਾਲਿਸਤਾਨ ਦੀ ਮੂਵਮੈਂਟ 'ਚ ਬਹੁਤ ਵੱਡਾ ਯੋਗਦਾਨ ਹੈ, ਸ਼ਹੀਦਾਂ ਦੇ ਪੱਖੋਂ ਵੀ, ਸੇਵਾ ਦੇ ਪੱਖੋਂ ਵੀ, ਔਰ ਹੁਣ ਵੀ। ਔਰ ਮੈਂ ਆਪਣੀ ਪ੍ਰੈਜੈਂਟੇਸ਼ਨ ਦੇ ਵਿੱਚ ਵੀ ਕਿਹਾ ਕਿ ਜੇ ਇਹ ਕਹਿਣਾ ਹੋਏ ਕਿ ਵਾਸ਼ਿੰਗਟਨ DC ਦੇ ਇਕੱਲੇ 18 ਸਾਲ ਦਾ ਸਮਾਂ ਹੀ ਨਹੀਂ, ਪਿਛਲੇ 30, 32, 35 ਸਾਲ ਤੋਂ ਭਾਈ ਨਰਿੰਦਰ ਸਿੰਘ ਸਮੁੱਚਾ ਪਰਿਵਾਰ ਪਰਛਾਵੇਂ ਵਾਂਗ ਨਾਲ ਹੈ, ਔਰ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਨੇ ਕਿਵੇਂ ਪੰਥਕ ਏਜੰਡੇ ਨੂੰ ਪਰਨਾਏ ਹੋਏ ਨੇ, ਔਰ ਸਾਡੇ ਨਾਲ ਉਹ ਮੁਹੱਬਤ ਜਿਹੜੀ ਹੈ ਪੰਥ ਦੇ ਨਾਲ ਮੁਹੱਬਤ ਹੀ ਕਾਰਨ ਹੈ। ਲੇਕਿਨ ਜਿਸ ਮਜ਼ਬੂਤੀ ਨਾਲ, ਦ੍ਰਿੜਤਾ ਨਾਲ ਉਹ ਹਮੇਸ਼ਾ ਖਲੋਂਦੇ ਨੇ ਕਿਸੇ ਵੀ ਸਟੈਂਡ ਦੇ ਉੱਤੇ, ਕਿਸੇ ਵੀ ਇਸ਼ੂ ਦੇ ਉੱਤੇ, ਇਹ ਆਪਣੇ ਆਪ 'ਚ ਰਿਮਾਰਕੇਬਲ ਹੈ। ਔਰ ਜ਼ਾਹਰ ਹੈ ਅਸੀਂ ਫਰਾਈਡੇ ਦਾ ਪ੍ਰੋਗਰਾਮ ਤਾਂ ਕੀਤਾ, ਸੈਚਰਡੇ ਅਸੀਂ ਫਲਾਈ ਕੀਤਾ ਸਵੇਰੇ, ਔਰ ਸ਼ਾਮ ਨੂੰ ਕਿਉਂਕਿ ਦੂਸਰੇ ਹਰ ਜਿੱਥੇ ਵੀ ਸਿੱਖ ਗਏ ਸ਼ੁਰੂ ਦੇ ਵਿੱਚ ਪਹਿਲਾ ਗੁਰਦੁਆਰਾ ਸਥਾਪਿਤ ਕਰਨ 'ਚ ਦਿੱਕਤ ਹੁੰਦੀ ਹੈ, ਫਿਰ ਤਾਂ ਬਣ ਜਾਂਦੇ ਨੇ ਨਾਲ ਦੀ ਨਾਲ। ਔਰ ਇਹ ਜਿਹੜਾ ਜਿਸ ਗੁਰਦੁਆਰਾ ਸਾਹਿਬ 'ਚ ਜਿਹੜਾ ਪੁਰਾਣਾ ਕਿਹਾ ਜਾਂਦਾ ਹੈ ਸੈਚਰਡੇ ਸ਼ਾਮ ਦਾ ਦੀਵਾਨ ਜਿਹੜਾ ਹੈ, ਉਹ ਸਾਨੂੰ ਉਹ ਅਟੈਂਡ ਕਰਨ ਦਾ ਮੌਕਾ ਮਿਲਿਆ। ਬੈਡਫੋਰਡ ਹੈ ਗੁਰਦੁਆਰਾ ਸਾਹਿਬ, ਔਰ ਸੰਗਤ ਨੇ ਉੱਥੇ ਵੀ ਬਹੁਤ ਪਿਆਰ ਦਿੱਤਾ ਕਿਉਂਕਿ ਮਿਸ਼ੀਗਨ ਤੋਂ ਹੀ ਰਾਣਾ ਸਿੰਘ ਵੀਰ ਮੂਵ ਕੀਤੇ ਨੇ ਉੱਥੇ ਨੇ, ਔਰ ਬਾਕੀ ਕਮੇਟੀ ਵੀ ਉਹਨਾਂ ਨੇ ਬਹੁਤ ਮਾਣ ਸਨਮਾਨ ਦੇ ਨਾਲ, ਜਦੋਂ ਅਸੀਂ ਸਾਰੀ ਸਾਡੀ ਟੀਮ ਨਾਲ ਸੀ ਜਿਹਦੇ 'ਚ ਭਾਈ ਨਰਿੰਦਰ ਸਿੰਘ ਹੋਰੀ ਵੀ, ਭਾਈ ਗੁਰਦੇਵ ਸਿੰਘ ਕਲਾਮਾਜ਼ੂ ਖਾਸ ਤੌਰ 'ਤੇ ਸਮੁੱਚੇ ਪ੍ਰੋਗਰਾਮ ਲਈ ਆਏ, ਭਾਈ ਸੰਤੋਖ ਸਿੰਘ, ਭਾਈ ਜਸਪਾਲ ਸਿੰਘ ਜਿਹੜੇ ਗ੍ਰੀਨਵੁੱਡ ਤੋਂ ਆਏ, ਸੋ ਉਹਨਾਂ ਨੇ ਬਹੁਤ ਮਾਣ ਤਾਣ ਦਿੱਤਾ, ਔਰ ਸੰਗਤ ਦੇ ਨਾਲ ਵਿਚਾਰਾਂ ਦੀ ਸਾਂਝ ਦਾ ਵੀ ਮੌਕਾ ਬਣਿਆ। ਔਰ ਉਹ ਸਾਰੇ ਰਲ ਕੇ ਇੱਕ ਹੋਰ ਗੁਰਦੁਆਰਾ ਸਾਹਿਬ ਜਿਹਦੇ 'ਚ ਕਾਫੀ ਵੱਡਾ ਜਿਹਦੀ ਉਹਨਾਂ ਨੇ ਥਾਂ ਲਈ ਹੈ, ਉਸ ਦਾ ਸ਼ਾਇਦ ਉਦਘਾਟਨ ਅਗਲੇ 3-4 ਮਹੀਨੇ 'ਚੋਂ ਕੰਪਲੀਟ ਹੋਏਗਾ, ਉਹਦੇ ਲਈ ਵੀ ਉਹਨਾਂ ਨੇ ਸੱਦਾ ਦਿੱਤਾ। ਸੋ ਇਹ ਕਾਫੀ ਬਿਜ਼ੀ ਪੀਰੀਅਡ ਸੀ। ਸੈਚਰਡੇ ਸਾਡੀ ਉਸ ਗੁਰਦੁਆਰਾ ਸਾਹਿਬ 'ਚ ਹਾਜ਼ਰੀ ਲੱਗੀ, ਔਰ ਐਤਵਾਰ ਦਾ ਫਿਰ ਮੁੱਖ ਦੀਵਾਨ ਜਿਹੜਾ ਹੈ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੀ, ਰਿਚਫੋਰਡ 'ਚ, ਔਰ ਬਹੁਤ ਵੱਡੀ ਗਿਣਤੀ 'ਚ ਸੰਗਤ ਦੀ ਪਾਰਟਿਸਿਪੇਸ਼ਨ ਸੀ। ਕੁਦਰਤੀ 10 ਦਸੰਬਰ ਦਾ ਦਿਨ ਵੀ ਸੀ ਜਿਹੜਾ ਅੱਜ ਤੁਹਾਡਾ ਲੀਡਿੰਗ ਟੌਪਿਕ ਹੈ, ਔਰ ਮੈਨੂੰ ਵੀ ਇਹ ਲੱਗਿਆ ਕਿ ਭਈ ਇਹ ਇੱਕ ਇੰਨਾ ਅਹਿਮੀਅਤ ਵਾਲਾ ਦਿਨ ਹੈ ਕਿ ਇਸ ਦੀ ਗੱਲ ਜ਼ਰੂਰ ਕਰੀਏ ਕਿ 75 ਸਾਲਾਂ 'ਚ ਅਸੀਂ ਕਿੱਥੋਂ ਕਿੱਥੇ ਪਹੁੰਚੇ। ਲੇਕਿਨ ਜਿਵੇਂ ਸਮੁੱਚੀ ਸੰਗਤ ਨੇ ਪਿਨ ਡ੍ਰੌਪ ਸਾਇਲੈਂਸ ਦੇ ਵਿੱਚ ਲਗਭਗ 1 ਘੰਟੇ ਦੀ ਪ੍ਰੈਜੈਂਟੇਸ਼ਨ ਨੂੰ, ਹਾਲਾਂ ਉਹਨਾਂ ਦੀ ਟਾਈਮ ਲਿਮਿਟ ਹਰ ਥਾਂ ਅੱਜ ਕੱਲ੍ਹ ਘੰਟਾ 1.5 ਘੰਟਾ ਹੀ ਸਿਟਿੰਗ ਟਾਈਮ ਹੁੰਦਾ, ਔਰ ਉਸ ਤੋਂ ਪਹਿਲਾਂ ਭਾਈ ਸੰਤੋਖ ਸਿੰਘ ਹੋਰਾਂ ਨੇ, ਭਾਈ ਗੁਰਦੇਵ ਸਿੰਘ ਹੋਰਾਂ ਨੇ, ਔਰ ਬਾਅਦ ਦੇ ਵਿੱਚ ਸਭ ਦਾ ਸਮੁੱਚੀ ਸੰਗਤ ਦਾ ਭਾਈ ਨਰਿੰਦਰ ਸਿੰਘ ਜੀ ਨੇ ਧੰਨਵਾਦ ਕੀਤਾ। ਸੋ ਅਸੀਂ ਇਕੱਲੇ ਦਾ ਜੇ ਨਾਂ ਲਈਏ ਤਾਂ ਉੱਥੇ ਤਾਂ ਸਾਰੇ ਹੀ ਆਪਣਾ ਹੀ ਪਰਿਵਾਰ ਸੀ ਜਿਨ੍ਹਾਂ ਦਾ ਸ਼ੁਕਰਾਨਾ, ਪਰ ਮੈਂ ਖਾਸ ਤੌਰ 'ਤੇ ਵੀਰ ਜਤਿੰਦਰਬੀਰ ਸਿੰਘ ਢਿੱਲੋਂ ਜਿਨ੍ਹਾਂ ਦੀ ਮਹਿਮਾਨ ਨਵਾਜ਼ੀ ਦਾ ਅਸੀਂ ਆਨੰਦ ਮਾਣਿਆ। ਇਹ ਵੀ ਵੀਰ ਵਰਜੀਨੀਆ 'ਚ ਅਸੀਂ ਇਕੱਠੇ ਹੀ ਇੱਕ ਅਪਾਰਟਮੈਂਟ ਕੰਪਲੈਕਸ ਸੈਮੀਨਰੀ ਰੋਡ ਦੇ ਉੱਤੇ ਸਾਊਦਰਨ ਟਾਵਰ ਸੀ, ਇੱਕ ਅਪਾਰਟਮੈਂਟ 202 702 ਉੱਪਰ ਭਾਈ ਨਰਿੰਦਰ ਸਿੰਘ ਜੀ, ਸੋ ਉਹਨਾਂ ਦਾ ਪਰਿਵਾਰ, ਸੋ ਉਹ ਸਾਰੀਆਂ ਯਾਦਾਂ ਵੀ, ਔਰ ਬੜੇ ਹੀ ਪ੍ਰੇਮ ਪਿਆਰ ਨਾਲ ਉਹ ਉਹਨਾਂ ਦੇ ਖਾਸ ਤੌਰ 'ਤੇ ਸਿੰਘਣੀ ਸਾਹਿਬਾਂ, ਕਿਉਂਕਿ ਸੇਵਾ ਤਾਂ ਬਹੁਤੀ ਬੀਬੀਆਂ ਨਾਲ ਜੁੜੀ ਹੁੰਦੀ ਹੈ, ਖਿੜੇ ਮੱਥੇ ਔਰ ਹਰ ਲਿਹਾਜ਼ ਦੇ ਨਾਲ ਉਹਨਾਂ ਦਾ ਬੜਾ ਹੋਣਹਾਰ ਬੇਟਾ ਹੈ। ਸੋ ਮੈਂ ਸਮੁੱਚੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਹਾਂ। ਅਸੀਂ ਜਿਹੜੀਆਂ ਦੋਨੋਂ ਹੀ ਸਪੀਚਿਸ ਨੇ ਇਹਨਾਂ ਪ੍ਰੋਗਰਾਮਾਂ ਦੀਆਂ, ਉਹ ਆਉਣ ਵਾਲੇ ਪੀਰੀਅਡ 'ਚ, ਹਾਲਾਂ ਕਿਉਂਕਿ ਸਾਡਾ ਸਟੂਡੀਓ ਕੈਮਰਾ ਨਹੀਂ ਸੀ, ਪਰ ਜਿਵੇਂ ਕਿਵੇਂ ਵੀ ਇਸ ਫੋਨ ਕੈਮਰੇ ਰਾਹੀਂ ਰਿਕਾਰਡਿੰਗ ਹੋਈ ਹੈ ਉਹ ਅਸੀਂ ਸਾਂਝੀ ਕਰਾਂਗੇ, ਔਰ ਅਸੀਂ ਸਮੁੱਚੇ ਪਰਿਵਾਰ ਦਾ, ਵੀਰ ਸੁਖਵਿੰਦਰ ਸਿੰਘ ਔਰ ਬਾਕੀ ਭਾਈ ਨਰਿੰਦਰ ਸਿੰਘ ਹੋਰਾਂ ਦੇ ਸਮੁੱਚੇ ਪਰਿਵਾਰ ਦਾ ਸ਼ੁਕਰੀਆ ਅਦਾ ਕਰਦੇ ਹਾਂ। ਅੱਜ ਸਾਡੀ ਵਾਪਸੀ ਸੀ, ਇਸ ਲਈ ਸ਼ਾਇਦ ਭੱਜ ਦੌੜ ਦੇ ਵਿੱਚ ਕਈ ਕੁਛ ਇਹਨਾਂ 2-3 ਦਿਨਾਂ 'ਚ ਮੈਂ ਕੋਸ਼ਿਸ਼ ਤਾਂ ਕੀਤੀ ਜਿੰਨਾ ਵੀ ਮੀਡੀਆ ਮੋਨੀਟਰ ਹੋ ਸਕਦਾ, ਪਰ ਜਦੋਂ ਤੱਕ ਤੁਸੀਂ ਘਰ ਪਹੁੰਚਦੇ ਹੋ ਰਾਤ ਦੇ 10 ਵੱਜ ਚੁੱਕੇ ਹੁੰਦੇ ਨੇ, ਅਗਲਾ ਦਿਨ ਫਿਰ ਉਹਦੀ ਸ਼ੁਰੂਆਤ ਹੁੰਦੀ ਹੈ। ਸੋ ਫਿਰ ਵੀ ਅਸੀਂ ਬਜਾਏ ਕਿ ਗੈਰ ਹਾਜ਼ਰੀ ਲਵਾਉਣ ਦੇ, ਕਿਉਂਕਿ ਪਿਛਲੀਆਂ ਗੈਰ ਹਾਜ਼ਰੀਆਂ ਜੇ ਸਾਡੇ ਵਿਊਅਰ ਮੁਆਫ ਨਹੀਂ ਕਰਦੇ, ਅਸੀਂ ਹਾਜ਼ਰ ਹੋਏ। ਹਿਊਮਨ ਰਾਈਟਸ ਦੀ ਗੱਲ, ਕਿਉਂਕਿ
ਸਾਡਾ ਹਮੇਸ਼ਾ ਵਿਸ਼ਾ ਜਾਂ ਡਿਸਕਸ਼ਨ ਹੀ ਇੱਥੋਂ ਹੀ ਸ਼ੁਰੂ ਹੁੰਦਾ ਹੈ ਤੇ ਇੱਥੇ ਹੀ ਐਂਡ ਹੁੰਦਾ ਹੈ। ਇਕੱਲੇ ਹਕੂਕ ਦੀ ਗੱਲ ਨਹੀਂ ਹੈ ਜਾਂ ਹੱਕਾਂ ਦੀ ਗੱਲ ਨਹੀਂ ਹੈ। ਅਸੀਂ ਇਹਨਾਂ 2 ਦਿਨਾਂ ਦੀਆਂ ਉੱਥੇ ਪ੍ਰੈਜੈਂਟੇਸ਼ਨਸ ਵੀ ਕਿ ਇਨਸਾਨੀ ਜੀਵਨ ਦਾ ਸਭ ਤੋਂ ਪਹਿਲਾਂ ਤਾਂ ਆਪਣੇ ਮੇਕਰ ਨਾਲ, ਸਿਰਜਣਹਾਰੇ ਦੇ ਨਾਲ ਜੇ ਅਸੀਂ ਗੱਲ ਕਰਨੀ ਹੋਏ ਤਾਂ ਫਿਰ ਇਹ ਹੈ ਕਿ ਵੀ ਸਾਨੂੰ ਬਣਾਇਆ ਕਿਉਂ ਹੈ। ਬਿਲਕੁਲ। ਜਿੱਥੇ 84 ਲੱਖ ਫਾਰਮ ਆਫ ਲਾਈਫ ਦੀ ਗੱਲ ਅੱਡ-ਅੱਡ ਥਾਟਸ ਕਰਦੇ ਨੇ, ਜ਼ਿਆਦਾ ਵੀ ਹੋ ਸਕਦੇ ਨੇ, ਘੱਟ ਵੀ ਹੋ ਸਕਦੇ ਨੇ, ਪਰ ਇਸ ਬਾਰੇ ਤਾਂ ਕੋਈ ਦੋ ਰਾਵਾਂ ਨਹੀਂ ਨੇ ਕਿ ਇਸ ਸਾਰੀ ਸ੍ਰਿਸ਼ਟੀ ਦੇ ਉੱਤੇ, ਸਾਰੀ ਪਲੈਨਟ ਦੇ ਉੱਤੇ ਘੱਟੋ ਘੱਟ ਜੇ ਅਸੀਂ ਅਨਨੋਨ ਵਰਡਸ ਦੀ ਗੱਲ ਨਾ ਵੀ ਕਰੀਏ, ਜਦੋਂ ਅਸੀਂ ਕਾਇਨਾਤ ਕਹਿੰਦੇ ਹਾਂ ਫਿਰ ਤਾਂ ਬ੍ਰਹਿਮੰਡ ਆ ਜਾਂਦਾ। ਔਰ ਇਹ ਹਮੇਸ਼ਾ ਹੀ ਕਿਉਰਿਓਸਿਟੀ ਹੈ ਸਾਡੇ ਪਲੈਨਟ ਤੇ ਹਿਊਮਨ ਬੀਇੰਗਸ ਦੀ ਕਿ ਭਾਈ ਕੀ ਲਾਈਫ ਹੋਰ ਵੀ ਕਿਤੇ ਐਗਜ਼ਿਸਟ ਕਰਦੀ ਹੈ, ਉਸੇ ਨੂੰ ਹੀ ਲੱਭਣ ਤੁਰੇ ਹੁੰਦੇ ਨੇ। ਸੋ ਘੱਟੋ ਘੱਟ ਇਸ ਪਲੈਨਟ ਦੇ ਉੱਤੇ ਜਿੰਨੀਆਂ ਫਾਰਮਸ ਆਫ ਲਾਈਵਸ ਜਿਹੜੀਆਂ ਨੇ, ਵਨ ਸੈਲਡ ਅਮੀਬਾ ਤੋਂ ਜਿਹੜੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਉਸ ਦਾ ਸਰਤਾਜ ਇਨਸਾਨ ਹੈ, ਮਨੁੱਖ ਹੈ। ਬੇਸ਼ੱਕ ਉਸ ਦਾ ਇੱਕ ਖਾਸਾ ਜਾਨਵਰਾਂ ਵਾਲਾ ਵੀ ਹੈ ਕਿਉਂਕਿ ਆਇਆ ਤਾਂ ਉਹ ਸਾਰੀ ਪ੍ਰੋਸੈਸ ਚੋਂ ਹੀ ਹੈ। ਹਾਲਾਂਕਿ ਇਸ ਬਾਰੇ ਸ਼ਾਇਦ ਕੁਝ ਮਜ਼ਹਬ ਜਿਹੜੇ ਨੇ ਉਹ ਇਕਰਾਰ ਜਿਹੜਾ ਇਸ ਨੂੰ ਨਹੀਂ ਮੰਨਦੇ ਕਿ ਭਾਈ ਇਹ ਹੈ, ਉਹਨੂੰ ਥਿਊਰੀ ਆਫ ਐਵੋਲੂਸ਼ਨ ਕਹਿੰਦੇ ਨੇ, ਪਰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਸਿੱਧਾ ਰੱਬ ਨੇ ਬਣਾਇਆ ਜਾਂ ਉਸ ਫਾਰਮ ਆਫ ਲਾਈਫਸ ਚੋਂ ਬਣਾਇਆ, ਕਿਉਂਕਿ ਅਲਟੀਮੇਟਲੀ ਇਸ ਗੱਲ ਦੇ ਉੱਤੇ ਤਾਂ ਸਾਰੇ ਹੀ ਮਜ਼ਹਬ ਸਹਿਮਤ ਨੇ ਕਿ ਇਨਸਾਨੀ ਜ਼ਿੰਦਗੀ ਸਭ ਤੋਂ ਪ੍ਰੈਸ਼ੀਅਸ ਹੈ ਔਰ ਇਸ ਦਾ ਕੋਈ ਮਕਸਦ ਹੈ। ਗੁਰਬਾਣੀ ਬੇਸਡ ਅਸੀਂ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਔਰ ਫਿਰ ਅਸੀਂ ਇਹ ਵੀ ਯਾਦ ਦਹਾਨੀ ਕਿ ਪਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਅਲਟੀਮੇਟਲੀ ਆਪਣੀਆਂ ਰੂਟਸ ਨੂੰ ਲੱਭਣਾ, ਮੂਲ ਨਾਲ ਜੁੜਨਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਿ ਬਈ ਇਹ ਵਿਛੜਨਾ ਹੈ ਔਰ ਫਿਰ ਉਸ ਨੂੰ ਪਾਣਾ। ਔਰ ਇਸ ਦੇ ਉੱਤੇ ਹੀ 7-8 ਹਜ਼ਾਰ ਸਾਲ ਦੀ ਇਨਸਾਨੀ ਤਾਰੀਖ ਦੇ ਵਿੱਚ ਅੱਡ-ਅੱਡ ਮਜ਼ਹਬ ਔਰ ਅੱਡ-ਅੱਡ ਸਕੂਲ ਆਫ ਥਾਟ ਇਸ ਲੱਭਤ ਵਾਲੀ ਤੁਰੇ ਤੇ ਉਹਨਾਂ ਚੋਂ ਹੀ ਇਹਨਾਂ ਧਰਮਾਂ ਦਾ ਔਰ ਇਹਨਾਂ ਸਾਰਿਆਂ ਦਾ ਜਨਮ ਹੋਇਆ। ਫਿਰ ਕਿਉਂਕਿ ਇਸ ਇਨਸਾਨ ਦੀ ਫਿਤਰਤ ਦੇ ਅੰਦਰ, ਖਾਸੇ ਦੇ ਅੰਦਰ ਜਿੱਥੇ ਰੱਬ ਦੀ ਜੋਤ ਹੈ ਔਰ ਉਸ ਜੋਤ ਨੂੰ ਹੀ ਗੁਰੂ ਸਾਹਿਬ ਨੇ ਫਰਮਾਇਆ ਗੁਰਬਾਣੀ ਰਾਹੀਂ, ਭਗਤ ਕਬੀਰ ਸਾਹਿਬ ਦਾ ਜਦੋਂ ਅਸੀਂ ਇਹ ਫਰਮਾਨ ਦੁਹਰਾਉਂਦੇ हैं कि अव्वल अल्लाह नूर उपाया, कुदरत के सब बंदे, एक नूर ते सब जग उपजया, कौन भले को मंदे, लोगा परम न भूलो भाई, खालक खलक खलक मैं खालक, पूरे हो सब थाई। कि सब तो पहला रब ने, अल्लाह ने नूर पैदा किया और उस नूर दा ही अगों सारी क्रिएशन इंसान दे अंदर ਉਸ ਦਾ ਹੀ ਜੁਜ਼ ਰੱਖਿਆ ਹੋਇਆ ਹੈ, ਉਸ ਦਾ ਹੀ ਕਣ ਰੱਖਿਆ ਹੋਇਆ। ਔਰ ਇਸੇ ਨੂੰ ਹੀ ਜਦੋਂ ਇਲਾਮਾ ਇਕਬਾਲ ਨੇ ਇਹ ਕਿਹਾ ਕਿ ਅਮਲ ਸੇ ਜ਼ਿੰਦਗੀ बनती है, जन्नत भी जहन्नम भी, ये खाकी अपनी फितरत से ना नूरी है ना नारी है। ਹੁਣ ਨੂਰ ਅਵਲ ਅੱਲਾ ਨੂਰ ਉਪਾਇਆ, ਨਾਰ ਅੱਗ ਨੂੰ ਕਹਿੰਦੇ ਨੇ। ਜਦੋਂ ਅਸੀਂ ਵਿਕਾਰਾਂ ਦੀ ਅੱਗ ਦੀ ਗੱਲ ਕਰਦੇ ਹਾਂ ਜਾਂ ਸ਼ੈਤਾਨ ਦੀ ਗੱਲ ਕਰਦੇ ਹਾਂ ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਗੱਲ ਕਰਦੇ ਹਾਂ ਤੇ ਅਲਾਮਾ ਇਹ ਯਾਦ ਕਰਵਾਉਂਦੇ ਨੇ ਕਿ ਭਾਈ ਇਹ ਅਲਟੀਮੇਟਲੀ ਇਨਸਾਨ ਦੀ ਫਿਤਰਤ ਹੈ, ਉਹਦੇ ਚ ਨੂਰ ਵੀ ਹੈ, ਉਹਦੇ ਚ ਨਾਰ ਵੀ ਹੈ, ਉਸ ਦੇ ਵਿੱਚ ਵਿਕਾਰਾਂ ਦੀ ਅੱਗ ਵੀ ਹੈ, ਸ਼ੈਤਾਨ ਵੀ ਬੈਠਾ ਹੈ ਔਰ ਉਸ ਦੇ ਵਿੱਚ ਰੱਬ ਵੀ ਬੈਠਾ ਹੈ। ਹੁਣ ਜਿਹੜੀ ਇਨਸਾਨ ਦੀ ਫਿਤਰਤ ਹੈ ਕਿ ਉਸ ਨੇ ਨੂਰ ਵੱਲ ਜਾਣਾ ਹੈ ਕਿ ਨਾਰ ਵੱਲ ਜਾਣਾ ਹੈ, ਉਹਨੇ ਵਿਕਾਰਾਂ ਦੀ ਅੱਗ 'ਚ ਸੜਨਾ ਹੈ, ਜ਼ਿੰਦਗੀ ਸਾਰੀ ਉਸ ਪਾਸੇ ਬਰਬਾਦ ਕਰਨੀ ਹੈ, ਜਾਂ ਉਸ ਨੂਰ ਦਾ ਰਸਤਾ ਅਖਤਿਆਰ ਕਰਕੇ ਜਿਵੇਂ ਬਾਬਾ ਫਰੀਦ ਨੇ ਫਰਮਾਇਆ ਕਿ ਭਾਈ ਅਲਟੀਮੇਟਲੀ ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ ਸ਼ੇਖ ਫਰੀਦਾ ਖੈਰ ਦੀਜੈ ਬੰਦਗੀ, ਕਿ ਕੀ ਉਹ ਰਸਤਾ ਚੁਣਨਾ ਜਾਂ ਇਹ ਰਸਤਾ ਚੁਣਨਾ। ਪਰ ਜੇ ਅਸੀਂ 7-8 ਹਜ਼ਾਰ ਸਾਲ ਦੀ ਇਸ ਇਨਸਾਨੀ ਤਾਰੀਖ ਨੂੰ ਦੇਖਦੇ ਹਾਂ ਤਾਂ ਫਿਰ ਅਸੀਂ ਇਹੀ ਦੇਖਿਆ ਕਿ ਇੱਕ ਵੱਡਾ ਤਬਕਾ ਵੀ ਔਰ ਜ਼ਿਆਦਾ ਟਾਈਮ ਜਿਹੜਾ ਹੈ ਉਸ ਨੇ ਅੱਗ ਦੇ ਰਸਤੇ ਨੂੰ ਹੀ ਚੁਣਿਆ, ਕਿਉਂਕਿ ਉਸ ਵਿਚਲੀ ਜਿਹੜੀ ਹੈ ਉਹ ਲਾਲਚ ਦੀ ਅੱਗ, ਹਉਮੈ ਦੀ ਅੱਗ,
ਦੁਨੀਆ ਫਤਹ ਕਰਨ ਦੀ ਗੱਲ, ਉਹ ਭਾਵੇਂ ਅਲੈਗਜ਼ੈਂਡਰ ਨਾਲ ਜੁੜੀ ਹੋਏ ਜਾਂ ਉਸ ਤੋਂ ਬਾਅਦ ਦੇ ਜਿੰਨੇ ਵੀ ਹਮਲਾਵਰ ਜਿਨ੍ਹਾਂ ਨੇ ਬੜੀਆਂ ਸਲਤਨਤਾਂ ਬਣਾਈਆਂ, ਕਿੰਨੀਆਂ ਜਿਹੜੀਆਂ ਉਹ ਆਏ ਚਲੇ ਗਏ, ਲੇਕਿਨ ਬੇਸ਼ੱਕ 18ਵੀਂ ਸਦੀ ਤੱਕ ਪਹੁੰਚਦੇ ਹਾਂ ਅਸੀਂ ਨੇਸ਼ਨ ਸਟੇਟਸ ਦੇ ਕਾਨਸੈਪਟ ਨੂੰ ਦੇਖਦੇ ਹਾਂ ਕਿ ਅੱਡ-ਅੱਡ ਮੁਲਕਾਂ ਦਾ ਕਾਨਸੈਪਟ, ਔਰ ਲੇਕਿਨ 19ਵੀਂ ਸਦੀ 20ਵੀਂ ਸਦੀ 'ਚ ਇਹ ਕਿਵੇਂ ਨੇਸ਼ਨ ਸਟੇਟਸ ਆਪਸ ਦੇ ਵਿੱਚ ਟਕਰਾਈਆਂ, ਕਿਵੇਂ ਇਹਨਾਂ ਦੀ ਵਪਾਰਕ ਭੁੱਖ, ਪੈਸੇ ਦੀ ਭੁੱਖ, ਗਰੀਡ ਦੀ ਭੁੱਖ, ਜੇ ਅਸੀਂ ਪਿਛਲਾ ਸਮਾਂ ਨਾ ਵੀ ਜਾਈਏ ਤੇ 20ਵੀਂ ਸਦੀ ਦੀ ਗੱਲ ਹੀ ਕਰੀਏ ਤੇ ਆਲਮੋਸਟ 20 ਸਾਲਾਂ ਦੇ ਫਰਕ ਦੇ ਵਿੱਚ 2 ਵਿਨਾਸ਼ਕਾਰੀ ਵੱਡੇ ਯੁੱਧ ਹੁੰਦੇ ਨੇ ਜਿਨ੍ਹਾਂ ਨੂੰ ਵਰਲਡ ਵਾਰਸ ਕਿਹਾ ਜਾਂਦਾ ਹੈ, ਵਿਸ਼ਵ ਜੰਗ ਕਿਹਾ ਜਾਂਦਾ ਹੈ ਜਾਂ ਆਲਮੀ ਵਾਰ ਕਿਹਾ ਜਾਂਦਾ ਹੈ। ਪਹਿਲਾ ਵਰਲਡ ਵਾਰ 1914 ਤੋਂ 1918 ਤੱਕ ਹੁੰਦਾ ਹੈ ਔਰ ਦੂਸਰਾ 1939 ਤੋਂ 1945 ਤੱਕ ਹੁੰਦਾ ਹੈ। ਔਰ ਇਹਨਾਂ ਦੋਨਾਂ ਦੇ ਵਿੱਚ ਬੇਸ਼ੱਕ ਇਹ ਉਹ ਪੀਰੀਅਡ ਸੀ 20ਵੀਂ ਸਦੀ ਦਾ ਜਦੋਂ ਬਸਤੀਵਾਦ ਦਾ ਯੁੱਗ ਸੀ, ਕਲੋਨੀਅਲ ਪਾਵਰਸ ਨੇ ਸਾਰੀ ਤਾਕਤ ਹਥਿਆਈ ਹੋਈ ਸੀ, ਲੇਕਿਨ ਜਿਹੜੀਆਂ ਉਹਨਾਂ ਦੀਆਂ ਕਾਲੋਨੀਜ਼ ਸੀ ਜਿੱਥੇ ਉਹਨਾਂ ਨੇ ਜਿਨ੍ਹਾਂ ਤੇ ਕਬਜ਼ਾ ਕੀਤਾ ਹੋਇਆ ਸੀ, ਉਹਨਾਂ ਦਾ ਰਾਜ ਸੀ, ਉਹਨਾਂ ਦੀ ਖਲਕਤ ਤਾਂ ਉਹਦੇ 'ਚ ਪੁਸ਼ ਹੁੰਦੀ ਚਲੇਗੀ। ਭਰਤੀ ਉੱਥੋਂ 9 ਰੁਪਈਏ ਦੀ ਤਨਖਾਹ ਦੇ ਉੱਤੇ ਜਦੋਂ ਤੁਸੀਂ ਦੇਖਦੇ ਹੋ 20ਵੀਂ ਸਦੀ 'ਚ ਅਸੀਂ ਵੀ ਬੜੇ ਫਖਰ ਨਾਲ ਕਹਿੰਦੇ ਹਾਂ ਜਦੋਂ ਗੋਰਿਆਂ ਨੂੰ ਖੁਸ਼ ਕਰਨਾ ਹੁੰਦਾ ਹੈ ਕਿ ਜੀ ਅਸੀਂ ਵੀ ਫਸਟ ਵਰਲਡ ਵਾਰ 'ਚ ਇੰਨੇ 80,000 ਸਿੱਖ ਗਿਆ, ਇੰਨੇ ਮਰੇ, ਇੰਨੇ ਜ਼ਖਮੀ ਹੋਏ, ਸੈਕੰਡ ਵਰਲਡ ਵਾਰ 'ਚ ਇੰਨੇ ਮਰੇ, ਅਸੀਂ ਵੀ ਵਰਲਡ ਆਰਡਰ ਦੇ ਵਿੱਚ ਆਪਣਾ ਯੋਗਦਾਨ ਪਾਇਆ। ਪਰ ਉਹ ਵੀ ਹੱਸਦੇ ਹੋਣੇ ਨੇ ਕਿ ਭਾਈ ਤੁਸੀਂ ਤਾਂ ਸਾਰੇ ਜਿਹੜੇ ਉਹ ਤਨਖਾਹੀਏ ਸੀ 9 ਰੁਪਈਏ ਦੇ ਉੱਤੇ ਮਹੀਨੇ ਦੇ, ਤੁਸੀਂ ਆਪਣੀ ਜਾਨ ਗੋਲੀ ਦੇ ਸਾਹਮਣੇ ਖੜੀ ਕੀਤੀ ਹੋਈ ਸੀ। ਪਰ ਗੁਲਾਮਾਂ ਦੇ ਕੋਲ ਹੋਰ ਚੋਇਸ ਵੀ ਕੀ ਹੁੰਦੀ ਹੈ। ਹੁਣ ਵੀ ਪਿਛਲੇ ਦਿਨਾਂ 'ਚ ਭਾਰਤ ਦੀ ਪਾਰਲੀਮੈਂਟ 'ਚ ਡਿਫੈਂਸ ਮਿਨਿਸਟਰੀ ਨੇ ਅੰਕੜੇ ਦਿੱਤੇ, ਉਹਨਾਂ ਨੂੰ ਪੁੱਛਿਆ ਗਿਆ ਕਿ ਜੀ ਕਿੰਨੀਆਂ ਵਿਡੋਜ਼ ਨੇ, ਜਿਹੜੀਆਂ ਵਿਧਵਾਵਾਂ ਨੇ ਫੌਜੀਆਂ ਦੀਆਂ, ਜਿਹੜੇ ਫੌਜੀ ਮਰ ਚੁੱਕੇ ਨੇ ਜਿਨ੍ਹਾਂ ਨੂੰ ਪੈਨਸ਼ਨ ਜਾਂਦੀ ਹੈ, ਔਰ ਉਹ ਸਾਰੀਆਂ ਹੁਣ 28 ਸਟੇਟਾਂ ਦਾ ਵੇਰਵਾ ਦਿੱਤਾ ਹੈ। ਸਭ ਤੋਂ ਜ਼ਿਆਦਾ ਵਿਡੋਜ਼ ਜਿਹੜੀਆਂ ਨੇ ਆਲਮੋਸਟ 75,000 ਦੇ ਨੇੜੇ ਤੇੜੇ ਪੰਜਾਬ 'ਚ ਨੇ। ਹੁਣ ਅਸੀਂ ਇੱਕ ਪਾਸੇ ਜਦੋਂ ਜੁਝਾਰੂਆਂ ਦੀ ਗੱਲ ਕਰਦੇ ਹਾਂ 1.5 ਲੱਖ ਤੋਂ ਜ਼ਿਆਦਾ ਦੀਆਂ ਸ਼ਹੀਦੀਆਂ, ਇੱਕ ਪਾਸੇ ਉਹ ਪੂਰੀ ਕਲਾਸ ਹੈ ਜਿਹੜੀ ਇਸ ਅਣਖ ਔਰ ਗੈਰਤ ਦੇ ਲਈ ਕਿ ਅਸੀਂ ਆਪਣੀ ਹੋਂਦ ਦੀ ਲੜਾਈ, ਆਪਣੀ ਸਿੱਖੀ ਦੀ ਲੜਾਈ, ਆਪਣਾ ਧਰਮ, ਆਪਣਾ ਸੱਭਿਆਚਾਰ, ਆਪਣੀ ਤਹਿਜ਼ੀਬ, ਆਪਣਾ ਖਾਸਾ, ਆਪਣਾ ਵਿਰਸਾ, ਇਸ ਦੇ ਲਈ ਅਸੀਂ ਖਾਲਿਸਤਾਨ ਬਣਾਉਣਾ। ਪਰ ਦੂਸਰੇ ਪਾਸੇ 75,000 ਤੋਂ ਜ਼ਿਆਦਾ ਉਹ ਜਿਹੜੀਆਂ ਵਿਚਾਰੀਆਂ ਮਰਹੂਮ ਨੇ ਆਪਣੇ ਜੀਵਨ ਸਾਥੀ ਤੋਂ, ਕਿਉਂਕਿ ਉਹ ਕੋਈ ਲਦਾਖ 'ਚ, ਕੋਈ ਕਸ਼ਮੀਰ 'ਚ, ਕੋਈ ਕਿਤੇ ਉਹਨਾਂ ਜਿਹੜਾ ਉਹ ਗੋਲੀਆਂ ਦਾ ਨਿਸ਼ਾਨਾ ਬਣੇ ਨੇ। ਲੇਕਿਨ ਤੁਸੀਂ ਅੱਜ ਵੀ, ਔਰ ਇਹ ਇੰਨੀਆਂ ਵੱਡੀਆਂ, ਪੰਜਾਬ 30 ਮਿਲੀਅਨ ਤੋਂ ਵੀ ਘੱਟ ਆਬਾਦੀ ਹੈ, ਹੁਣ ਉਹੀ 220 ਮਿਲੀਅਨ ਯੂਪੀ ਹੈ 22 ਕਰੋੜ, ਉਹ ਤੁਹਾਨੂੰ ਜਾ ਕੇ 6ਵੇਂ ਥਾਂ ਤੇ ਵੀ ਨਹੀਂ ਲੱਭਦੇ, ਫਿਊ ਥਾਊਜ਼ੈਂਡ। ਹੁਣ ਇਹ ਮੈਂ ਇਸ ਲਈ ਕੋਟ ਕਰ ਰਿਹਾ ਵੀ ਜਦੋਂ ਅਸੀਂ ਮਰਸਨਰੀ ਕਰੈਕਟਰ ਕਹਿੰਦੇ ਹਾਂ ਕਿ ਭਾਈ ਅਸੀਂ ਉਦੋਂ ਵੀ 9 ਰੁਪਏ ਦੀ ਤਨਖਾਹ ਦੇ ਉੱਤੇ ਫਸਟ ਵਰਲਡ ਵਾਰ ਦੇ ਦੌਰਾਨ ਜਿਹੜੇ ਆ ਉਹ ਕਿੰਨੇ ਕੁਰਬਾਨ ਕੀਤੇ ਨੇ, ਔਰ ਅੱਜ ਵੀ 80,000 75,000 ਵਿਡੋਜ਼ ਪੰਜਾਬ ਦੇ ਵਿੱਚ ਬੈਠੀਆਂ ਜਿਹੜੀਆਂ ਉਸੇ ਤਨਖਾਹ ਲਈ, ਔਰ ਇਹਦੇ ਬਾਵਜੂਦ ਤੁਸੀਂ ਇਹਨਾਂ ਨੂੰ ਸਾਬਤ ਨਹੀਂ ਕਰ ਸਕਦੇ ਕਿ ਭਾਈ ਤੁਸੀਂ ਜਿਹੜਾ ਉਹ ਪੈਟਰੀਓਟ ਹੋ, ਜਾਂ ਇੱਕ ਦੀ ਦੌੜ ਲੱਗੀ ਹੁੰਦੀ ਹੈ ਬਾਰ-ਬਾਰ ਕਹਿਣ ਲਈ ਜੀ ਸਾਡੇ ਨਾਲ ਵਿਤਕਰਾ ਹੋ ਰਿਹਾ, ਦੇਖੋ ਅਸੀਂ ਦੇਸ਼ ਲਈ ਕਿੰਨੀਆਂ, ਅਸੀਂ ਤਾਂ ਉਹ ਸਮਝਦੇ ਹਾਂ ਵੀ ਇਹ ਗਿਣਤੀ ਕਰਨੀ ਵੀ ਆਪਣੀ ਬੇਇੱਜ਼ਤੀ ਕਰਨੀ ਹੈ। ਇਹ ਤਾਂ ਸਾਡੀ ਨਾਅਹਲੀਅਤ ਹੈ ਕਿ ਵੀ ਇਹ ਜਾਣਦਿਆਂ ਹੋਇਆਂ ਵੀ ਕਿ ਉਹਨਾਂ ਨੇ ਇੱਕ ਪਾਸੇ ਕਿਸ ਕਿਸਮ ਦਾ ਸਾਨੂੰ ਗੁਲਾਮੀ ਦੇ ਸੰਗਲਾਂ ਵਿੱਚ ਜਕੜਿਆ ਹੋਇਆ। ਪਰ ਮੈਂ ਟੌਪਿਕ ਵੱਲ ਮੋੜਾਂ ਕਿ ਇਸ ਸਾਰੇ ਦੇ ਤੁਰਦਿਆਂ ਦੋਨੋਂ ਵਰਲਡ ਵਾਰਸ 20ਵੀਂ ਸਦੀ 'ਚ ਹੋਏ ਨੇ ਅੱਖਾਂ ਦੇ ਸਾਹਮਣੇ। ਅਜੇ ਵੀ ਲਾਸਟ ਜਿਹੜੇ ਸੈਕੰਡ ਵਰਲਡ ਵਾਰ ਦੇ ਸਰਵਾਈਵਰ ਫੌਜੀ ਸ਼ਾਇਦ 1-2 ਬਚੇ ਹੋਣੇ ਨੇ, ਕਿਉਂਕਿ ਹੁਣ ਤਾਂ ਉਹਨੂੰ ਜੰਗ ਨੂੰ ਐਂਡ ਹੋਇਆ ਵੀ 75 ਸਾਲ 100 ਸਾਲ ਦੇ ਨੇੜੇ ਤੇੜੇ ਦਾ ਜਿਹੜਾ ਹੋਏਗਾ, ਕੋਈ ਯੰਗ 18-19 ਸਾਲ ਦਾ ਫੌਜ 'ਚ ਗਿਆ, ਕੁਛ ਨਹੀਂ, ਲੇਕਿਨ ਬਹੁਤੇ ਤਾਂ ਤੁਰ ਗਏ। ਹੁਣ ਇਹ ਸਾਰੀ ਭੁੱਖ ਵੀ ਇਹਨਾਂ ਦੋਨੋਂ ਹੀ ਜਿਹੜੇ ਵਰਲਡ ਵਾਰਸ ਆਲਮੀ ਜੰਗਾਂ ਨੇ, ਇਹ ਯੂਰਪੀਅਨ ਪਾਵਰਸ ਦੀਆਂ ਹੀ ਸੀਗੀਆਂ। ਉਹ ਭਾਵੇਂ ਇੱਕ ਪਾਸੇ ਇਟਲੀ ਹੈ, ਜਰਮਨ ਹੈ, ਜਾਪਾਨ ਹੈ, ਦੂਜੇ ਪਾਸੇ ਇੰਗਲੈਂਡ ਹੈ, ਫਰਾਂਸ ਹੈ, ਜਾਂ ਬਾਅਦ 'ਚ ਰਸ਼ੀਆ ਪਹਿਲੇ ਪਾਰਟ 'ਚ ਨਿਊਟਰਲ ਰਹਿੰਦਾ ਹੈ, ਜਾਂ ਪਹਿਲੇ ਪਾਰਟ 'ਚ ਇੱਕ ਹਿੱਸਾ ਉਹਦਾ ਹਿਟਲਰ ਨਾਲ ਸੀ 1930 ਤੱਕ, ਫਿਰ
ਜਿਹੜਾ ਉਹ ਜਦੋਂ ਰੂਸ 'ਚ ਫੌਜਾਂ ਵੜੀਆਂ ਉਹਨਾਂ ਦੀਆਂ ਜਰਮਨ ਦੀਆਂ, ਫਿਰ ਇਧਰ ਹੋ ਗਏ। ਦੂਜੇ ਪਾਸੇ ਅਮਰੀਕਾ ਪਹਿਲੇ ਵਰਲਡ ਵਾਰ 'ਚ ਵੀ ਉਹਦੀ ਲਿਮਿਟਡ ਹੀ ਸੀ ਰੋਲ, ਦੂਸਰੇ ਵਰਲਡ ਵਾਰ ਦੇ ਪਹਿਲੇ ਅੱਧ 'ਚ ਤੱਕ ਤਾਂ ਨਿਊਟਰਲ ਸੀ, ਤੇ ਜਦੋਂ ਪਰਲ ਹਾਰਬਰ ਤੇ ਅਟੈਕ ਹੋਇਆ ਜਾਪਾਨੀਆਂ ਦਾ, ਫਿਰ ਜੰਪ ਕੀਤਾ। ਫਿਰ ਜੰਪ ਵੀ ਐਸਾ ਕੀਤਾ ਕਿ ਕੱਲੀ ਪਾਰਟਿਸਿਪੇਸ਼ਨ ਹੀ ਨਹੀਂ, ਫਿਰ ਤਾਂ ਹੀਰੋਸ਼ੀਮਾ ਨਾਗਾਸਾਕੀ ਤੇ ਬੰਬ ਸੁੱਟ ਕੇ ਹਟੇ। ਸੋ ਇਹ ਸਾਰੇ ਤੋਂ ਬਾਅਦ, ਕਿਉਂਕਿ ਅਸੀਂ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਦੀ ਗੱਲ ਕਰ ਰਹੇ ਹਾਂ, ਸੋ ਇਹ ਪਿਛੋਕੜ ਸਮਝਣਾ ਜ਼ਰੂਰੀ ਹੈ ਕਿ ਪਹਿਲੀ ਸੰਸਾਰ ਜੰਗ 1918 'ਚ ਜਦੋਂ ਖਤਮ ਹੁੰਦੀ ਹੈ, ਉਦੋਂ ਵੀ ਇਸ ਵਿਚਾਰ ਨੇ ਜਿਹੜਾ ਉਹ ਥੋੜ੍ਹੀ ਬਹੁਤ ਜਿਹੜੀ ਇਹ ਚਰਚਾ ਕਰਵਾਈ ਸੀ ਚਾਰੇ ਪਾਸੇ ਕਿ ਭਾਈ ਇਹ ਟਕਰਾਅ ਠੀਕ ਨਹੀਂ ਹੈ, ਬਰਬਾਦੀ ਹੈ, ਜੰਗਾਂ 'ਚੋਂ ਕੀ ਨਿਕਲਦਾ ਹੈ, ਕਿੰਨੇ ਮਾਰੇ ਗਏ, ਫਿਰ ਕਿੰਨੀਆਂ ਉਹ ਵਿਡੋਜ਼ ਸੀ, ਕਿੰਨੇ ਯਤੀਮ ਬੱਚੇ ਸੀ, ਕਿਹਨਾਂ ਹਾਲਾਤਾਂ 'ਚੋਂ ਸਾਰੇ ਜਿਉਂਦੇ ਸੀ। ਉਹਦੇ 'ਚੋਂ ਇੱਕ ਲੀਗ ਆਫ ਨੇਸ਼ਨਸ ਨਾਂ ਦੀ ਸੰਸਥਾ ਨਿਕਲੀ ਸੀ। ਲੇਕਿਨ ਅਸੀਂ ਦੇਖਦੇ ਹਾਂ ਕਿ 1939 ਤੱਕ ਪਹੁੰਚਦੇ ਹਾਂ, ਆਲਮੋਸਟ 21 ਸਾਲ ਬਾਅਦ 1918 ਦੇ ਐਂਡ ਤੋਂ ਫਿਰ ਜੰਗ ਸ਼ੁਰੂ ਹੋਈ, ਉਹ ਬਿਲਕੁਲ ਫੇਲ ਹੋਈ। ਸੋ ਉਸ ਪੀਰੀਅਡ ਜਦੋਂ ਤੱਕ ਦੂਸਰੀ ਸੰਸਾਰ ਜੰਗ ਖਤਮ ਹੋਈ 1945 'ਚ, ਇਹ ਬੜਾ ਖੌਫਨਾਕ ਮੰਜ਼ਰ ਸੀ ਜਦੋਂ ਇਹ ਸਾਹਮਣੇ ਆਇਆ ਕਿ ਭਾਈ ਬਾਕੀ ਤਾਂ ਜੋ ਫੌਜੀ ਟ੍ਰੈਂਚਾਂ 'ਚ ਜਾਂ ਦੂਜੇ ਮਾਰੇ ਗਏ, ਕਿਉਂਕਿ ਫਸਟ ਵਰਲਡ ਵਾਰ ਵੇਲੇ ਤੱਕ ਤਾਂ ਅਜੇ ਏਅਰ ਫੋਰਸ ਦੀ ਤਾਕਤ ਨਹੀਂ ਸੀ। ਸੈਕੰਡ ਵਰਲਡ ਵਾਰ ਵੇਲੇ ਤਾਂ ਐਟੋਮਿਕ ਪਾਵਰ ਯੂਜ਼ ਕੀਤੀ ਉਹਨਾਂ ਨੇ, ਅਮਰੀਕਾ ਨੇ। ਫਿਰ ਇਸ ਦੇ ਨਾਲ ਨਾਲ ਜਿਹੜਾ ਖਾਸ ਤੌਰ ਤੇ ਨਾਜ਼ੀਆਂ ਵੱਲੋਂ ਕੀਤੇ ਗਏ ਜ਼ੁਲਮ ਸੀ, ਹੋਲੋਕਾਸਟ, 6 ਮਿਲੀਅਨ 60 ਲੱਖ ਤੋਂ ਜ਼ਿਆਦਾ ਯਹੂਦੀਆਂ ਦਾ ਮਾਰੇ ਜਾਣਾ। ਅੱਜ ਇਹ ਵੱਖਰੀ ਕਹਾਣੀ ਹੈ ਕਿ ਉਹੀ ਯਹੂਦੀ ਜਿਨ੍ਹਾਂ ਦੇ ਲਈ ਦੁਨੀਆ ਨੇ ਹਮਦਰਦੀ ਔਰ ਨੈਵਰ ਅਗੇਨ, ਔਰ ਅੱਜ ਤੱਕ ਅਸੀਂ ਵੀ ਹਮੇਸ਼ਾ ਹੀ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ, ਪਰ ਉਹੀ ਕੁਛ ਅੱਜ ਉਹ ਗਜ਼ਾ ਦੇ ਲੋਕਾਂ ਨਾਲ ਕਰ ਰਹੇ ਨੇ। 2 ਮਹੀਨੇ ਤੋਂ ਜ਼ਿਆਦਾ ਹੋ ਗਿਆ ਦੁਨੀਆ ਉਵੇਂ ਹੀ ਜਿਹੜੀ ਹੈ ਉਹ ਮਤਾ ਵੀ ਜੇ ਆਇਆ ਦੁਬਾਰਾ UN ਸਿਕਿਉਰਿਟੀ ਕਾਉਂਸਲ 'ਚ ਸੀਜ਼ ਫਾਇਰ ਦਾ, ਤਾਂ ਉਹਨੂੰ ਅਮਰੀਕਾ ਨੇ ਵੀਟੋ ਕੀਤਾ। ਔਰ ਇਹ ਸਾਰੇ ਦੇ ਚੱਲਦੇ ਆ ਉਹੀ ਬਰਾਬਰ ਬੰਬਾਰੀ ਵੀ ਚੱਲ ਰਹੀ ਹੈ ਰੋਜ਼ਾਨਾ, ਡੇ ਟੂ ਡੇ। ਔਰ ਹੁਣ ਕਿਸੇ ਵੀ ਸੀਜ਼ ਫਾਇਰ ਦੀ ਜਿਹੜੀ ਹੋਪ ਹੈ ਉਹ ਬਹੁਤ ਘਟ ਗਈ ਹੈ। ਹਾਲਾਂਕਿ ਕਤਰ ਫਿਰ ਵੀ ਟਰਾਈ ਕਰ ਰਿਹਾ ਜਾਂ ਦੂਸਰਾ ਕਰ ਰਿਹਾ, ਲੇਕਿਨ ਜਦੋਂ ਏਜੰਡਾ ਹੀ ਇਹ ਹੈ ਕਿ ਵੀ ਇਹਨੂੰ ਸਾਰੇ ਨੂੰ ਸਾਫ਼ ਕਰਵਾਉਣਾ ਹੈ, ਇਹਨਾਂ ਨੂੰ ਜਿਹੜਾ ਉਹ ਜਿੰਨੇ 22-23 ਲੱਖ ਹੈਗੇ ਨੇ ਇਸ ਬੈਲਟ ਦੇ ਵਿੱਚ, ਵੈਸਟ ਬੈਂਕ ਔਰ ਗਜ਼ਾ ਦੇ ਵਿੱਚ, ਇਹਨਾਂ ਨੂੰ ਬਾਹਰ ਕੱਢੋ ਔਰ ਗ੍ਰੇਟਰ ਇਜ਼ਰਾਈਲ ਬਣਾਓ। ਤੇ ਜਦੋਂ ਪਹਿਲਾਂ ਹੀ ਇਸ ਕਿਸਮ ਦਾ ਏਜੰਡਾ ਹੈ ਤਾਂ ਉਹਨੂੰ ਕੌਣ ਫਿਰ ਕਹੇ ਕਿ ਭਾਈ ਤੁਸੀਂ ਇਹ ਨਹੀਂ ਕਰਨਾ ਜਾਂ ਤੁਸੀਂ ਇਹ ਕਰਨਾ। ਹੁਣ ਉਸ ਸਾਰੇ ਦੇ ਪਿਛੋਕੜ ਦੇ ਵਿੱਚ ਹੀ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ, ਅੱਜ ਉਹ ਲਫ਼ਜ਼ ਇਸਤੇਮਾਲ ਨਹੀਂ ਹੁੰਦਾ, ਕੱਲਾ UN ਇਸਤੇਮਾਲ ਹੁੰਦਾ। ਸੋ ਉਦੋਂ ਅਜੇ ਜਿਹੜੇ ਸਾਈਜ਼ੇਬਲ ਮੁਲਕ ਸੀ ਅਜੇ ਵੀ, ਕਿਉਂਕਿ ਕੋਲੋਨਾਈਜੇਸ਼ਨ ਸੀ, ਵੱਡੀਆਂ ਤਾਕਤਾਂ, ਭਾਵੇਂ ਭਾਰਤ ਆਜ਼ਾਦ ਹੋ ਚੁੱਕਾ ਸੀ 15 ਅਗਸਤ 1947 ਨੂੰ, ਪਾਕਿਸਤਾਨ ਵੀ ਆਜ਼ਾਦ ਮੁਲਕ ਬਣ ਚੁੱਕਾ ਸੀ, ਕਿਉਂਕਿ ਅਸੀਂ 10 ਦਸੰਬਰ 1948 ਤੇ ਆ ਗਏ, ਜਿਹੜਾ 75 ਸਾਲ ਪਹਿਲਾਂ ਜਿਸ ਦਿਨ, ਉਦੋਂ ਅਜੇ ਦੁਨੀਆ ਦੇ ਸਿਰਫ 50 ਮੁਲਕ ਸੀ। ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਕਈ ਮਹੀਨਿਆਂ ਦੀ ਡਿਸਕਸ਼ਨ ਤੋਂ ਬਾਅਦ ਇਹ ਜਿਹਨੂੰ ਅੱਜ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਮਨੁੱਖੀ ਹੱਕਾਂ ਦਾ ਪੱਤਰ ਜਾਂ ਉਸ ਦਾ ਡਾਕੂਮੈਂਟ, ਇਹ ਫਾਈਨਲੀ 50 ਮੁਲਕਾਂ ਦੀ ਜਨਰਲ ਅਸੈਂਬਲੀ ਨੇ ਫਿਰ 10 ਦਸੰਬਰ 1948 ਨੂੰ ਇਹਨੂੰ ਮਨਜ਼ੂਰ ਕੀਤਾ ਸੀ। ਔਰ ਇਹਦੇ 'ਚ ਕਿਉਂਕਿ ਉਸ ਦੇ ਜਿਹੜੇ ਇਸ ਦੇ ਉੱਤੇ ਇੱਕ ਬਰੀਫ ਸਿਨੋਪਸਿਸ ਐਸੋਸੀਏਟਿਡ ਪ੍ਰੈਸ ਨੇ ਦਿੱਤਾ, ਔਰ ਕੁੱਲ ਜਿਹੜੇ ਨੇ ਉਹਦੇ 'ਚ 30 ਆਰਟੀਕਲ ਨੇ ਜਿਹਦੇ 'ਚ ਹੱਕਾਂ ਦੀ ਗੱਲ ਕੀਤੀ ਗਈ ਹੈ। ਔਰ ਜਿਹੜਾ ਪਹਿਲਾ ਆਰਟੀਕਲ ਹੀ ਇੱਥੋਂ ਸ਼ੁਰੂ ਹੁੰਦਾ ਹੈ ਕਿ ਆਰਟੀਕਲ ਪਹਿਲਾ ਸਟੇਟਸ ਦੈਟ ਆਲ ਹਿਊਮਨ ਬੀਇੰਗਸ ਆਰ ਬੋਰਨ ਫ੍ਰੀ ਐਂਡ ਇਕੁਅਲ ਇਨ ਡਿਗਨਿਟੀ ਐਂਡ ਰਾਈਟਸ। ਇਹ ਕਿਉਂਕਿ ਕੁੱਲ ਦੁਨੀਆ ਦੇ ਉਸ ਬਿਆਨੀਆਂ ਨੂੰ ਇਸ ਦੇ ਵਿੱਚ ਐਕਸੈਪਟ ਕੀਤਾ ਗਿਆ। ਔਰ ਇਹ ਕਿ ਭਾਈ ਕਿਉਂਕਿ ਜਿਵੇਂ ਅਮਰੀਕਾ ਦੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ 4 ਜੁਲਾਈ 1776 ਦੀ ਕਿ ਆਲ ਮੈਨ ਆਰ ਬੋਰਨ ਇਕੁਅਲ, ਕਿ ਵੀ ਰੱਬ ਨੇ ਹਰ ਇੱਕ ਨੂੰ ਬਰਾਬਰ ਬਣਾਇਆ, ਜਿਹਨੂੰ ਅਸੀਂ ਸ਼ੁਰੂਆਤ 'ਚ ਏਕ ਨੂਰ ਤੇ ਸਭ ਜਗ ਉਪਜਿਆ ਕਿ। ਸੋ ਇਹਦਾ ਪਹਿਲਾ ਆਰਟੀਕਲ ਹੀ ਸੀ ਕਿ ਆਲ ਹਿਊਮਨ ਬੀਇੰਗਸ ਆਰ ਬੋਰਨ ਫ੍ਰੀ, ਜਨਮ ਤੋਂ ਆਜ਼ਾਦ ਨੇ, ਐਂਡ ਇਕੁਅਲ ਇਨ ਡਿਗਨਿਟੀ ਐਂਡ ਰਾਈਟਸ, ਉਹ ਬਰਾਬਰ ਨੇ ਉਹਨਾਂ ਦੀ ਡਿਗਨਿਟੀ ਵੀ, ਉਹਨਾਂ ਦੇ ਹੱਕਾਂ ਦੇ ਪੱਖ ਤੋਂ। ਫਿਰ ਕਿਉਂਕਿ ਇਹ ਮੰਨ ਲਿਆ ਗਿਆ ਵੀ ਇਕੁਅਲ ਨੇ ਔਰ ਹਰ ਇੱਕ ਦੀ ਡਿਗਨਿਟੀ ਹੈ, ਔਰ ਆਰਟੀਕਲ 2 ਦੇ ਵਿੱਚ ਫਿਰ ਇਹ ਕਿਹਾ ਗਿਆ ਕਿ everyone is entitled to all the rights and freedoms
the declaration sets out without distinction of any kind, such as race, color, sex, language, religion, political or other opinion, national or social origin, property, birth or other status। ਉਹਦੇ ਚ ਇਹ ਸਾਰੇ ਭਿੰਨ ਭੇਦ ਨੂੰ ਮਿਟਾਉਣ ਦੀ ਗੱਲ ਕੀਤੀ ਗਈ ਕਿ ਭਾਈ ਹਰ ਇੱਕ ਨੂੰ ਹੀ ਜਿਹੜਾ ਉਹ ਇਹਨਾਂ ਹੱਕਾਂ ਦੇ ਉੱਤੇ ਜਿਹੜਾ ਉਹ ਉਸ ਦਾ ਹੱਕ ਬਣਦਾ ਹੈ। ਇਸ ਦੇ ਵਿੱਚ ਕੋਈ ਵਿਤਕਰਾ ਨਹੀਂ ਕੀਤਾ ਜਾ ਸਕਦਾ, ਨਸਲ ਦਾ, ਰੰਗ ਦਾ, ਮੇਲ ਜਾਂ ਫੀਮੇਲ ਦਾ, ਜ਼ਬਾਨ ਦਾ, ਮਜ਼ਹਬ ਦਾ, ਸਿਆਸਤ ਦਾ, ਜਾਂ ਕੋਈ ਵੀ ਕਿਸੇ ਦੇ ਵਿਚਾਰ ਕਿਸੇ ਚੀਜ਼ ਬਾਰੇ ਹੋਣ। ਉਹ ਸੋਸ਼ਲ ਉਹਦਾ ਓਰੀਜਨ ਕੀ ਹੈ, ਉਹ ਅਫਰੀਕਾ ਦੇ ਕਬੀਲਿਆਂ ਚੋਂ ਆਇਆ ਹੈ ਕਿ ਉਹ ਆਸਟ੍ਰੇਲੀਆ ਦਾ ਐਬੋਰੀਜਨਲ ਹੈ ਕਿ ਉਹ ਨਿਊਜ਼ੀਲੈਂਡ ਦਾ ਮੌਰੀ ਹੈ, ਉਹਦੇ ਕੋਲ ਪ੍ਰੋਪਰਟੀ ਹੈ ਜਾਂ ਨਹੀਂ ਹੈ, ਉਹ ਕਿੱਥੇ ਜੰਮਿਆ ਨੇ, ਔਰ ਉਹਦਾ ਬਾਕੀ ਕਿਸੇ ਵੀ ਚੀਜ਼ ਤੇ ਆਧਾਰਿਤ ਉਹਦੇ ਨਾਲ ਵਿਤਕਰਾ ਨਹੀਂ ਕੀਤਾ ਜਾ ਸਕਦਾ। ਸੋ ਇਹ ਦੋ ਆਰਟੀਕਲ ਜਿਹੜੇ ਨੇ, ਤੇ ਬਾਕੀ ਜਿੰਨੇ ਵੀ ਆਰਟੀਕਲਸ ਨੇ, ਜਿਵੇਂ ਟੋਟਲ 30 ਆਰਟੀਕਲ ਨੇ ਇਸ ਚਾਰਟਰ ਆਫ ਹਿਊਮਨ ਰਾਈਟਸ ਦੇ, ਔਰ ਉਹਦੇ 'ਚ ਬੜਾ ਕਲੀਅਰ ਹੈ ਕਿ ਐਵਰੀਵਨ ਹੈਜ਼ ਦਾ ਰਾਈਟ ਟੂ ਲਾਈਫ, ਲਿਬਰਟੀ ਐਂਡ ਦਾ ਸਿਕਿਉਰਿਟੀ ਆਫ ਪਰਸਨ, ਕਿ ਹਰ ਇੱਕ ਨੂੰ ਜ਼ਿੰਦਗੀ ਜਿਉਣ ਦਾ ਹੱਕ ਵੀ ਹੈ, ਹਰ ਇੱਕ ਨੂੰ ਆਜ਼ਾਦੀ ਦਾ ਹੱਕ ਵੀ ਹੈ, ਔਰ ਹਰ ਇੱਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਇਹ ਜਿਸ ਖਿੱਤੇ 'ਚ ਹੈ ਉਸ ਰਾਜ ਦਾ ਫਰਜ਼ ਬਣਦਾ ਹੈ। And that no one shall be held in slavery or servitude or subjected to torture or to cruel, inhuman or degrading treatment or punishment। ਕਿ ਕਿਸੇ ਦੇ ਨਾਲ ਵੀ ਜਿਹੜਾ ਉਸ ਨੂੰ ਗੁਲਾਮ ਨਹੀਂ ਬਣਾਇਆ ਜਾ ਸਕਦਾ, ਉਸ ਨੂੰ ਸਬਸਰਵੀਐਂਟ ਨਹੀਂ ਰੱਖਿਆ ਜਾ ਸਕਦਾ, ਉਸ ਨੂੰ ਕਿਸੇ ਦੇ ਉੱਤੇ ਟਾਰਚਰ ਨਹੀਂ ਕੀਤਾ ਜਾ ਸਕਦਾ, ਕੋਈ ਜ਼ਾਲਮਾਨਾ ਇਨਹਿਊਮਨ ਜਿਹੜਾ ਡੀਗ੍ਰੇਡਿੰਗ ਟ੍ਰੀਟਮੈਂਟ ਉਹਦੇ ਸਾਹਮਣੇ ਨਹੀਂ ਹੋ ਸਕਦੀ। ਔਰ ਇਸੇ ਥੱਲੇ ਹੀ ਫਿਰ ਡੈਕਲੇਰੇਸ਼ਨ ਨੇ ਕਿਹਾ ਆਲ ਆਰ ਇਕੁਅਲ ਬਿਫੋਰ ਦਾ ਲਾਅ। ਜਦੋਂ ਕੋਈ ਵੀ ਕਾਨੂੰਨ ਦੇ ਸਾਹਮਣੇ ਹੈ ਤਾਂ ਉਹ ਫਿਰ ਬਰਾਬਰ ਹੈ, ਉਸ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ। ਐਂਡ ਐਵਰੀਵਨ ਇਜ਼ ਐਂਟਾਈਟਲਡ ਟੂ ਏ ਫੇਅਰ ਐਂਡ ਪਬਲਿਕ ਹੀਅਰਿੰਗ ਬਾਈ ਦਾ ਇੰਡੀਪੈਂਡੈਂਟ ਐਂਡ ਇੰਪਾਰਸ਼ਲ ਟ੍ਰਿਬਿਊਨਲ, ਕਿ ਹਰ ਇੱਕ ਨੂੰ ਜੇ ਲੱਗੇ ਕਿ ਭਾਈ ਉਹਦੇ ਨਾਲ ਧੱਕਾ ਹੋ ਰਿਹਾ ਤੇ ਉਹ ਇੰਡੀਪੈਂਡੈਂਟ ਟ੍ਰਿਬਿਊਨਲ ਦੇ ਸਾਹਮਣੇ ਪੇਸ਼ ਹੋ ਕੇ everyone has the right to seek and enjoy in other countries asylum from persecution। ਹੁਣ ਇਹ ਸਭ ਤੋਂ ਅਹਿਮ ਹੈ। ਜੇ ਅੱਜ ਲੱਖਾਂ ਸਿੱਖ ਅਮਰੀਕਾ, ਕੈਨੇਡਾ, ਯੂਰਪ 'ਚ ਬੈਠੇ ਨੇ ਤੇ ਇਹ ਦਿਨ ਉਹਨਾਂ ਨੂੰ ਵੀ ਆਪਣੇ ਸਾਲ ਦੇ ਬਾਕੀ ਕੈਲੰਡਰ 'ਚ ਲਿਖ ਲੈਣਾ ਚਾਹੀਦਾ ਹੈ ਕਿ ਭਾਈ ਇਹ ਉਹ ਦਿਨ ਹੈ। ਇਕੱਲੇ ਸਿੱਖਾਂ ਦੇ ਮਾਮਲੇ 'ਚ ਨਹੀਂ, ਦੁਨੀਆ ਜਿੰਨੇ ਵੀ ਪਰਸੀਕਿਊਟਡ ਲੋਕ ਨੇ ਜਦੋਂ ਭੱਜ ਕੇ ਕਿਤੇ ਜਾਂਦੇ ਨੇ ਸਿਵਲਾਈਜ਼ਡ ਕੰਟਰੀ 'ਚ, ਇਹ ਵੀ ਉਸ ਤੋਂ ਪਹਿਲਾਂ ਇਸ ਕਿਸਮ ਦਾ ਕੋਈ ਕਨਸੈਪਟ ਨਹੀਂ ਸੀ। ਇਹ 10 ਦਸੰਬਰ 1948 ਦੇ ਚਾਰਟਰ ਨੇ ਦਿੱਤਾ ਕਿ ਐਵਰੀਵਨ ਹੈਜ਼ ਦਾ ਰਾਈਟ ਟੂ ਸੀਕ ਐਂਡ ਟੂ ਇੰਜੋਏ ਇਨ ਅਦਰ ਕੰਟਰੀਜ਼ ਅਸਾਈਲਮ ਫਰੋਮ ਪਰਸੀਕਿਊਸ਼ਨ, ਕਿ ਜੇ ਇੱਕ ਮੁਲਕ 'ਚ ਜ਼ੁਲਮ ਹੋ ਰਿਹਾ ਉਹ ਭੱਜ ਕੇ ਦੂਸਰੇ ਜਾ ਕੇ ਰਾਜਸੀ ਸ਼ਰਨ ਲੈ ਸਕਦਾ ਹੈ। ਔਰ ਇਹਦੇ 'ਚ ਫਿਰ ਸਾਰੇ ਰਾਈਟ ਨਿਕਲਦੇ ਨੇ, ਫਰੀਡਮ ਆਫ ਰਿਲੀਜਨ, to freedom of opinion, expression, freedom of peaceful assembly and right to education। ਔਰ ਇਹ ਸਾਰੇ ਦੇ ਵਿੱਚ ਜਿਹੜੀ ਦਿਲਚਸਪ ਗੱਲ ਹੈ ਕਿ ਆਲਮੋਸਟ 50 ਮੁਲਕਾਂ ਚੋਂ ਕਿਸੇ ਨੇ ਵੀ ਇਹਦਾ ਵਿਰੋਧ ਨਹੀਂ ਸੀ ਕੀਤਾ। 8 ਮੁਲਕ ਐਸੇ ਸੀ ਜਿਨ੍ਹਾਂ ਨੇ ਐਬਸਟੇਨ ਕੀਤਾ, ਵੋਟ ਨਹੀਂ ਪਾਈ। ਹਾਲਾਂਕਿ ਮੇਰੇ ਕੋਲ ਉਹਨਾਂ ਦੀ ਲਿਸਟ ਮੈਨੂੰ ਨਹੀਂ ਮਿਲ ਸਕੀ ਕਿ ਐਸੇ, ਪਰ ਭਾਰਤ ਕਿਉਂਕਿ ਆਜ਼ਾਦ ਹੋ ਚੁੱਕਾ ਸੀ, ਭਾਰਤ ਨੇ ਵੀ ਸਾਈਨ ਕੀਤੇ ਹੋਏ ਨੇ ਇਸ ਚਾਰਟਰ ਆਫ ਰਾਈਟਸ ਦੇ ਉੱਤੇ। ਹਾਲਾਂਕਿ ਵੱਖਰੀ ਕਹਾਣੀ ਹੈ ਕਿ ਉਹਨਾਂ ਦੀ ਪਰਸੀਕਿਊਸ਼ਨ ਚੋਂ ਨਿਕਲ ਕੇ ਜਦੋਂ ਅੱਜ ਅਸੀਂ ਗੱਲ ਕਰ ਰਹੇ ਹਾਂ ਕਿ 75 ਸਾਲ ਬਾਅਦ ਅਸੀਂ ਕਿੱਥੇ ਖੜੇ, ਤੇ ਅੱਜ ਇਹ ਹੈ ਕਿ ਵੀ ਜਿਹੜੀ ਆਪਣੇ ਆਪ ਨੂੰ ਲਾਰਜੈਸਟ ਡੈਮੋਕ੍ਰੇਸੀ ਕਹਿਣ ਵਾਲਾ ਮੁਲਕ ਹੈ ਉਹ ਖੁਦ ਵੀ ਪਰਸੀਕਿਊਟ ਕਰ ਰਿਹਾ ਹੈ, ਧਰਮ ਤੇ ਆਧਾਰਿਤ, ਸਿਆਸੀ ਵਿਚਾਰਾਂ ਤੇ ਆਧਾਰਿਤ। ਜੋ ਹਾਲ ਮੁਸਲਮਾਨਾਂ ਦਾ, ਈਸਾਈਆਂ ਦਾ, ਦਲਿਤਾਂ ਦਾ, ਸਿੱਖਾਂ ਦਾ ਉੱਥੇ ਹੋ ਰਿਹਾ, ਤੇ ਜੇ ਉੱਥੋਂ ਭੱਜ ਕੇ ਐਸਕੇਪ ਕਰਕੇ ਜਾਨ ਬਚਾ ਕੇ ਕੋਈ ਅਮਰੀਕਾ, ਕੈਨੇਡਾ, ਯੂਕੇ ਜਾਂ ਹੋਰ ਯੂਰਪੀਅਨ ਮੁਲਕਾਂ 'ਚ ਹੈ ਤਾਂ ਉੱਥੇ ਵੀ ਇਹਨਾਂ ਦੇ ਜਿਹੜੇ ਡੈਥ ਸਕੁਆਡਸ ਨੇ ਉਹਨਾਂ ਦੇ ਰਾਹੀਂ ਜਿਹੜਾ ਇਹਨਾਂ ਨੇ ਮਰਡਰਿੰਗ ਪਲਾਨ ਜਿਹੜੀ ਹੈ ਉਹ ਇੰਪਲੀਮੈਂਟ ਕਰਨੀ ਸ਼ੁਰੂ ਕੀਤੀ ਹੋਈ ਹੈ ਡੈਮੋਕ੍ਰੇਸੀ ਦੇ ਨਾਂ ਥੱਲੇ। ਸੋ 75 ਸਾਲਾਂ 'ਚ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੱਥੋਂ ਗੱਲ ਤੁਰ ਕੇ ਕਿੱਥੇ ਪਹੁੰਚੀ ਹੈ। ਇਹ ਠੀਕ ਹੈ ਕਿ ਇਹਨਾਂ 75 ਸਾਲਾਂ 'ਚ ਕੋਈ ਸੰਸਾਰ ਜੰਗ ਨਹੀਂ ਹੋਈ, ਪਰ ਜਿਵੇਂ ਮੈਂ ਲਾਸਟ ਆਪਣੇ ਇੱਕ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਜੇ ਇਸ ਪੀਰੀਅਡ 'ਚ ਇਹ ਦੇਖਣਾ ਹੋਏ ਕਿ ਲੋਕ ਕਿੰਨੇ ਮਰੇ ਨੇ ਇੰਟਰਨਲ ਕਨਫਲਿਕਟ ਦੇ ਵਿੱਚ,
ਜਿਹਨੂੰ ਪ੍ਰੌਕਸੀ ਵਾਰਸ ਦੇ ਤੌਰ ਦੇ ਉੱਤੇ ਪ੍ਰਮੋਟ ਕੀਤਾ ਗਿਆ, ਕਿਉਂਕਿ ਦੋ ਖੈਮੇ ਬਣ ਗਏ ਦੂਸਰੇ ਸੰਸਾਰ ਜੰਗ ਤੋਂ ਬਾਅਦ। ਬ੍ਰਿਟਨ ਦਾ ਥੱਲਾ ਲੱਗ ਗਿਆ ਔਰ ਸੋਵੀਅਤ ਯੂਨੀਅਨ ਔਰ ਅਮਰੀਕਾ ਦੋ ਸੁਪਰ ਪਾਵਰਸ ਉੱਭਰੀਆਂ। ਫਿਰ ਤੁਸੀਂ ਕੰਬੋਡੀਆ, ਕੋਰੀਆ, ਵੀਅਤਨਾਮ ਔਰ ਇਰਾਕ, ਅਫਗਾਨਿਸਤਾਨ, ਸਾਊਥ ਅਮਰੀਕਾ ਦੇ ਸਾਰੇ ਮੁਲਕ, ਕਸ਼ਮੀਰ, ਖਾਲਿਸਤਾਨ, ਨਾਗਾਲੈਂਡ, ਤੁਸੀਂ ਇਹ ਸਾਰੇ ਹੀ ਦੇਖੋਗੇ ਇੱਕ ਪਾਸੇ ਜਿਨ੍ਹਾਂ ਨੇ ਆਪਣੇ ਬਾਰਡਰਸ ਦੇ ਅੰਦਰ ਜ਼ੁਲਮ ਕੀਤੇ ਲੋਕਾਂ ਦੇ ਨਾਲ। ਉਸ ਸਰੇ ਫਰਿਸਤ ਭਾਰਤ ਹੈ, ਕਿਉਂਕਿ ਆਬਾਦੀ ਦੇ ਲਿਹਾਜ਼ ਨਾਲ ਵੀ ਵੱਡਾ ਹੈ ਔਰ 1 ਬਿਲੀਅਨ 400-500 ਮਿਲੀਅਨ ਲੋਕ ਉੱਥੇ ਵਸਦੇ ਨੇ। ਔਰ ਫਿਰ ਅਸੀਂ ਹੁਣ ਵੀ ਜਦੋਂ ਅਸੀਂ ਅੱਜ ਇਹ ਗੱਲ ਵੀ ਕਰ ਰਹੇ ਹਾਂ 75 ਸਾਲ ਬਾਅਦ, ਯੂਕਰੇਨ ਦੇ ਵਿੱਚ ਪਿਛਲੇ 2 ਸਾਲ ਤੋਂ ਕੀ ਚੱਲ ਰਿਹਾ ਹੈ, ਉਹਦੇ 'ਚ ਰੂਸ ਜਿਹੜਾ ਉਹ ਆਪਣੀ ਮਨਮਰਜ਼ੀ ਨਾਲ ਜਿਹੜਾ ਇਸੇ UN ਦੇ ਚਾਰਟਰ ਜਿੱਥੇ ਮੁਲਕਾਂ ਦੀ ਸੋਵਰਨਿਟੀ ਮੰਨੀ ਗਈ ਹੈ, ਇੰਟੈਗਰਿਟੀ ਮੰਨੀ ਗਈ ਹੈ, ਉਸ ਨੂੰ ਵਾਇਓਲੇਟ ਕਰਦਾ ਹੈ। ਦੂਸਰੇ ਪਾਸੇ ਅਸੀਂ ਗਜ਼ਾ ਦਾ ਜ਼ਿਕਰ ਕੀਤਾ ਕਿ ਉੱਥੇ ਕਿੰਨਾ ਵਹਿਸ਼ੀਪੁਣਾ ਇੱਕ ਮੈਂਬਰ ਸਟੇਟ ਜਿਹੜੀ ਹੈ ਇਜ਼ਰਾਈਲ, ਜਿਹੜਾ UN ਦੀ ਮੈਂਬਰ ਸਟੇਟ ਹੈ, ਉਹ ਕਿਵੇਂ ਇੰਟਰਨੈਸ਼ਨਲ ਓਪੀਨੀਅਨ ਨੂੰ ਉਸ ਦੀਆਂ ਧੱਜੀਆਂ ਉਡਾ ਕੇ ਉੱਥੇ ਕੀ ਕਰ ਰਹੇ ਨੇ। ਫਿਰ ਅਸੀਂ ਜੇ ਮਿਆਂਮਾਰ ਵੱਲ ਨਜ਼ਰ ਮਾਰੀਏ, ਸਾਊਥ ਏਸ਼ੀਆ ਦੇ ਗੁਆਂਢ 'ਚ ਕਿਵੇਂ ਰੋਹਿੰਗਿਆ ਮੁਸਲਮਾਨਾਂ ਦੇ ਨਾਲ ਕੀ ਸਲੂਕ ਕੀਤਾ ਜਾ ਰਿਹਾ, ਕਿਵੇਂ ਉੱਥੇ ਔਰ ਉਹਨੂੰ ਨਸਲਕੁਸ਼ੀ ਮੰਨਿਆ ਜਿਹੜਾ ਉਹ UN ਨੇ ਜੋ ਉੱਥੇ ਚੱਲ ਰਿਹਾ, ਔਰ ਕਿੰਨੇ ਹੋਰ ਹਿੱਸੇ ਨੇ ਜਿੱਥੇ ਕਿ ਅਸੀਂ ਆਪਣੇ ਭਾਰਤ ਦੇ ਹਵਾਲੇ ਨਾਲ ਹੀ ਦੇਖੀਏ। ਮਨੀਪੁਰ ਅਜੇ ਵੀ 3-4 ਦਿਨ ਪਹਿਲਾਂ 18 ਜਿਹੜੇ ਬੰਦੇ ਹੋਰ ਮਾਰੇ ਗਏ, ਉਹਨੂੰ ਬਿਲਕੁਲ ਕੱਟ ਆਫ ਕੀਤਾ ਹੋਇਆ। ਉੱਥੇ ਕੀ ਚੱਲ ਰਿਹਾ ਕਿਸੇ ਨੂੰ ਕੋਈ ਪਤਾ ਨਹੀਂ ਹੈ। ਸੋ ਇਹ ਸਾਰੇ ਦੇ ਚੱਲਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜੇ ਅਸੀਂ ਇਹ ਕਹਿਣਾ ਹੋਏ ਵੀ ਇਸ UN ਚਾਰਟਰ ਦੇ ਥੱਲੇ ਜਾਂ ਇਸ ਤੋਂ ਬਾਅਦ ਕੀ ਹਾਸਲ ਹੋਇਆ, ਇਹਦੇ 'ਚ ਵੀ ਕੋਈ ਦੋਸ਼ ਰਾਵਾਂ ਨਹੀਂ ਨੇ ਕਿ ਜਦੋਂ ਇਹ ਚਾਰਟਰ ਮੰਨਿਆ ਗਿਆ ਸੀ ਉਦੋਂ ਦੁਨੀਆ 'ਚ ਤਾਂ ਜੇ ਕਲੋਨੀਅਲ ਪਾਵਰਸ ਹੀ ਸੀ। ਸਾਊਥ ਅਫਰੀਕਾ ਦੇ ਵਿੱਚ ਅਪਾਰਥਾਈਡ ਨਸਲ ਭੇਦ ਸੀ, ਅਮਰੀਕਾ ਦੇ ਵਿੱਚ ਖੁਦ ਸੈਗਰੀਗੇਸ਼ਨ ਸੀ। ਸੋ ਇਹਦੇ ਬਾਵਜੂਦ ਇਹ ਕਿਉਂਕਿ UN ਚਾਰਟਰ ਤੇ ਬੇਸਡ ਹੀ, ਕਿਉਂਕਿ ਇਹ ਇਕੱਲਾ ਚਾਰਟਰ ਆਪਣੇ ਆਪ 'ਚ ਕਾਫੀ ਨਹੀਂ ਸੀ। ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ 70 ਦੇ ਕਰੀਬ ਹੋਰ ਟਰੀਟੀਜ਼ ਹੁੰਦੀਆਂ ਨੇ ਮੁਲਕਾਂ ਦੀਆਂ। ਫਿਰ 1992 1960 ਤੱਕ ਪਹੁੰਚਦੇ ਹਾਂ ਜਿਹੜੀਆਂ ਜੀਨੀਵਾ ਕਨਵੈਨਸ਼ਨਸ ਹੁੰਦੀਆਂ, ਜੀਨੀਵਾ ਪ੍ਰੋਟੋਕੋਲ ਨਿਕਲਦਾ ਉਹਦੇ 'ਚੋਂ, ਫਿਰ ਉਹਦੇ 'ਚੋਂ ਵਿਆਨਾ ਕਨਵੈਨਸ਼ਨ ਨਿਕਲਦੀ ਹੈ। ਸੋ ਉਹਨਾਂ ਸਭ ਦਾ ਆਧਾਰ ਜਿਹੜਾ ਹੈ UN ਚਾਰਟਰ ਸੀ ਔਰ ਇਹਦੇ ਨਾਲ ਹੀ ਈਵਨ ਇੰਟਰਨੈਸ਼ਨਲ ਲਾਅ, ਜਿਹਦੇ ਥੱਲੇ ਈਵਨ ਯੂਨਾਈਟਿਡ ਨੇਸ਼ਨਸ ਦੀ ਆਪਣੀ ਆਮ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ ਜਾਂ ਬਾਅਦ ਦੇ ਵਿੱਚ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੋਣ ਦੇ ਵਿੱਚ ਆਉਂਦੇ ਨੇ। ਸੋ ਇਹਨਾਂ ਸਾਰਿਆਂ ਦਾ ਆਧਾਰ ਹੈ UN ਚਾਰਟਰ ਹੈ ਔਰ ਇਹ ਜਿਹੜਾ ਇਸ ਨੂੰ ਅਸੀਂ ਪ੍ਰਾਪਤੀਆਂ ਹੀ ਕਹਿ ਸਕਦੇ ਹਾਂ ਕਿ ਭਾਈ ਇਹਦੇ ਬਾਵਜੂਦ ਕਿ ਇਹਦਾ ਇੱਕ ਫਾਇਦਾ ਇਹ ਹੋਇਆ ਜਦੋਂ ਇਹ ਸੀ ਕਿ ਸਲੇਵਰੀ ਨਹੀਂ ਹੋਏਗੀ, ਅਪਾਰਥਾਈਡ ਨਹੀਂ ਹੋਏਗਾ। ਮੁਲਕ ਜਿਹੜੇ ਨੇ ਐਮਪਾਇਰ ਜਿਹੜੇ ਬਣੇ ਹੋਏ ਸੀ ਯੂਰਪ ਦੇ, ਜਿਨ੍ਹਾਂ ਨੇ ਕਾਲੋਨੀਜ਼ ਬਣਾਈਆਂ ਸੀ, ਅਗਲੇ 10-15 ਸਾਲਾਂ 'ਚ 1960-65 ਤੱਕ ਪਹੁੰਚਦੇ ਅਸੀਂ ਦੇਖਦੇ ਹਾਂ ਕਿ ਡੀਕੋਲੋਨਾਈਜ਼ ਹੋਣਾ ਸੰਸਾਰ ਸ਼ੁਰੂ ਹੋ ਜਾਂਦਾ ਹੈ, ਉਹਨਾਂ ਨੂੰ ਆਜ਼ਾਦੀ ਮਿਲਣੀ ਸ਼ੁਰੂ ਹੁੰਦੀ ਹੈ। ਇਹੀ ਕਾਰਨ ਹੈ ਕਿ ਜੇ 75 ਸਾਲ ਪਹਿਲਾਂ 50 ਮੁਲਕ ਸੀ ਦੁਨੀਆ ਦੇ ਤਾਂ ਅੱਜ 193 ਮੁਲਕ ਨੇ, ਕਿਉਂਕਿ ਇਹ ਇਸ ਚਾਰਟਰ ਤੋਂ ਬਾਅਦ ਜਿਹੜੀ ਹੈ ਉਹ ਤਬਦੀਲੀਆਂ ਦਾ ਸੀ। ਔਰ ਸਾਊਥ ਅਫਰੀਕਾ ਦੇ ਵਿੱਚ ਅਪਾਰਥਾਈਡ ਖਤਮ ਹੋਇਆ, ਫਰੀडम ਮੂਵਮੈਂਟਸ ਦੁਨੀਆ ਦੇ ਵਿੱਚ ਉਹਨਾਂ ਨੂੰ ਰੈਕਗਨੀਸ਼ਨ ਮਿਲਣੀ ਸ਼ੁਰੂ ਹੋਈ, ਕਿਉਂਕਿ ਇਸ ਦੇ ਵਿੱਚ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਸੀ ਉਹਦੇ ਪ੍ਰੀਐਂਬਲ ਦੇ ਵਿੱਚ ਵੀ, ਭੂਮਿਕਾ ਦੇ ਵਿੱਚ ਵੀ, ਔਰ ਉਹ ਲਫ਼ਜ਼ ਨੇ ਕਿ if a man is not to be compelled as a last resort to rebellion, his human rights must be protected by the rule of the law। ਕਿ ਜੇ ਇਨਸਾਨ ਨੂੰ ਬਗਾਵਤ ਦੇ ਅਖੀਰਲੇ ਰਸਤੇ ਤੇ ਜਾਣ ਤੋਂ ਰੋਕਣਾ ਤੇ ਹਰ ਹਾਲਤ ਵਿੱਚ ਉਸ ਦੇ ਮਨੁੱਖੀ ਹੱਕਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ। ਔਰ ਮੈਂ ਇਹ ਸਮਝਦਾ ਹਾਂ ਵੀ ਜਦੋਂ ਅਸੀਂ 10ਵੇਂ ਪਾਤਸ਼ਾਹ ਦਾ ਜ਼ਫਰਨਾਮੇ ਦਾ ਇਹ ਸ਼ੇਅਰ ਦੁਹਰਾਉਂਦੇ ਹਾਂ ਜੋ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਦੀਨੇ ਕਾਂਗੜ ਤੋਂ, ਤੇ ਇਹ ਜਿਹੜੀ UN ਦਾ ਪ੍ਰੀਐਂਬਲ ਸਟੇਟਮੈਂਟ ਹੈ ਇਹ ਉਸੇ ਦਾ ਹੀ ਤਰਜਮਾ ਹੈ ਜਿਹਦੇ 'ਚ ਗੁਰੂ ਸਾਹਿਬ ਨੇ ਫਰਮਾਇਆ ਸੀ ਚੁੰਕਾਰਜ਼ ਹਮਾ ਹੀਲ ਤੇ ਦਰਗੁਜ਼ਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਹੁਣ ਇਹੀ ਕਾਰਨ ਸੀ ਕਿ ਈਵਨ UN ਚਾਰਟਰ ਤੋਂ ਬਾਅਦ ਜਿੱਥੇ ਗੁਰੀਲਿਆਂ ਨੇ, ਲੜਾਕਿਆਂ ਨੇ, ਜੁਝਾਰੂਆਂ ਨੇ, ਖਾੜਕੂਆਂ ਨੇ, ਆਜ਼ਾਦੀ ਪਸੰਦਾਂ ਨੇ ਹਥਿਆਰਾਂ ਨਾਲ ਵੀ ਆਪਣੀ ਆਜ਼ਾਦੀ ਦੀ ਜੰਗ ਲੜੀ,
ਉਹ UN ਚਾਰਟਰ ਔਰ ਇੰਟਰਨੈਸ਼ਨਲ ਲਾਅ ਦੇ ਥੱਲੇ ਜਸਟੀਫਾਈਡ ਸੀ, ਕਿਉਂਕਿ ਉਸ ਦੇ ਪ੍ਰੀਐਂਬਲ ਨੇ ਮੰਨਿਆ ਹੋਇਆ ਸੀ ਕਿ ਭਾਈ ਜੇ ਮਨੁੱਖੀ ਹੱਕ ਖੋ ਗਏ ਕਿਸੇ ਦੇ ਤੇ ਉਹਨਾਂ ਲੋਕਾਂ ਦੇ ਕੋਲ ਹੱਕ ਹੈ ਕਿ ਉਹ ਆਰਮਡ ਰਸਤੇ ਨੂੰ ਚੁਣਨ। ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਜਿਵੇਂ ਯੂਨਾਈਟਿਡ ਨੇਸ਼ਨਸ ਦੇ ਸੈਕਟਰੀ ਜਨਰਲ ਜਿਹੜੇ ਨੇ ਐਂਟੋਨੀਓ, ਉਹਨਾਂ ਨੇ ਵੀ ਕਿਹਾ, ਔਰ ਕੱਲ੍ਹ ਹੀ ਜਿਹੜੀ ਉਹਨਾਂ ਦੀ ਸਟੇਟਮੈਂਟ ਜਿਹੜੀ ਹਿਊਮਨ ਰਾਈਟਸ ਨਾਲ ਸੰਬੰਧਿਤ ਜਨੇਵਾ ਦੇ ਵਿੱਚ ਨੇ, ਉਹਨਾਂ ਦਾ ਵੀ ਇੱਕ ਬਿਆਨ ਜਿਹੜਾ ਕਾਫੀ ਘੁੰਮ ਰਿਹਾ ਸਾਰੇ ਪਾਸੇ, ਉਹਦੇ 'ਚ ਉਹਨਾਂ ਨੇ ਔਰ ਇਸ ਸਾਰੇ ਪੀਰੀਅਡ 'ਚ ਕਿਉਂਕਿ UN ਚਾਰਟਰ ਹੋਣ ਦੇ ਵਿੱਚ ਆਇਆ, ਉਸ ਤੋਂ ਬਾਅਦ ਜਿਹੜਾ ਐਮਨੈਸਟੀ ਇੰਟਰਨੈਸ਼ਨਲ, ਹਿਊਮਨ ਰਾਈਟਸ ਵਾਚ, ਹਰ ਇੱਕ ਮੁਲਕ ਦੀ ਆਪੋ ਆਪਣੀ ਜਿਹੜੀ ਹੈ ਉਹਨਾਂ ਨੇ ਹਿਊਮਨ ਰਾਈਟਸ ਦੇ ਥੱਲੇ ਕੰਮ ਕੀਤਾ। ਔਰ ਇਹ ਜਦੋਂ ਅਸੀਂ ਚਾਰਟਰ ਦੀ ਗੱਲ ਕਰਦੇ ਹਾਂ ਤਾਂ ਫਿਰ ਐਲਨੋਰ ਰੂਜ਼ਵੈਲਟ, ਇਸ ਬੀਬੀ ਨੂੰ ਵੀ ਜਿਹੜਾ ਕ੍ਰੈਡਿਟ ਦੇਣਾ ਬਣਦਾ ਹੈ। ਇਹ ਜਿਹੜੇ ਅਮਰੀਕਾ ਦੇ ਉਸ ਵੇਲੇ ਪ੍ਰੈਜ਼ੀਡੈਂਟ ਸੀ ਫਰੈਂਕਲਿਨ ਰੂਜ਼ਵੈਲਟ, ਉਹਨਾਂ ਦੀ ਵਾਈਫ ਸੀ, ਪਰ ਬਹੁਤ ਐਕਟਿਵ ਜੰਗੀ ਕੈਦੀਆਂ ਦੇ ਮਾਮਲੇ 'ਚ ਵੀ ਔਰ ਰਿਲੀਫ ਦੇ ਮਾਮਲੇ 'ਚ ਵੀ। ਔਰ ਇਹ ਜਿੰਨੀਆਂ ਵੀ ਡਰਾਫਟਿੰਗ ਕਮੇਟੀ ਦੀਆਂ ਮੀਟਿੰਗਸ ਹੋਈਆਂ, ਉਸ ਨੂੰ ਪ੍ਰੀਜ਼ਾਈਡ ਜਿਹੜਾ ਚਾਰਟਰ ਪਾਸ ਹੋਣ ਤੱਕ ਉਹਨੂੰ ਐਲਨੋਰ ਰੂਜ਼ਵੈਲਟ ਨੇ ਪ੍ਰੀਜ਼ਾਈਡ ਕੀਤਾ। ਔਰ ਇਸ ਤੋਂ ਇਲਾਵਾ ਕੈਨੇਡਾ ਦੇ ਇੱਕ ਸੱਜਣ ਸੀ ਜਿਨ੍ਹਾਂ ਦੀ ਇਹ ਮੇਨ ਡਰਾਫਟਿੰਗ ਵੀ ਸੀ। ਔਰ ਇਸ ਦੇ ਉੱਤੇ ਜਦੋਂ ਇਹ ਪੁੱਛਿਆ ਗਿਆ UN ਸੈਕਟਰੀ ਜਨਰਲ ਐਂਟੋਨੀਓ ਗੁਟਰਸ ਨੂੰ ਕਿ ਭਾਈ ਕਿੰਨਾ ਕਾਮਯਾਬ ਹੈ, ਉਹਨਾਂ ਨੇ ਇਹ ਕਿਹਾ ਕਿ ਵੀ ਇਹ ਠੀਕ ਹੈ ਕਿ ਯੂਨੀਵਰਸਲ ਡੈਕਲੇਰੇਸ਼ਨ ਹੈਜ਼ ਬੀਨ ਟੂ ਆਫਟਨ ਮਿਸਯੂਜ਼ਡ ਐਂਡ ਅਬਿਊਜ਼ਡ, ਕਿ ਇਹਦਾ ਮਿਸਯੂਜ਼ ਵੀ ਹੋਇਆ, ਇਹਦਾ ਅਬਿਊਜ਼ ਵੀ ਹੋਇਆ। ਔਰ ਉਹਨਾਂ ਨੇ ਫਿਰ ਅੱਗੋਂ ਕਿਹਾ ਇਟ ਇਜ਼ ਐਕਸਪਲੋਇਟਡ ਫॉर ਪੋਲੀਟੀਕਲ ਗੇਨ ਐਂਡ ਇਟ ਇਜ਼ ਇਗਨੋਰਡ ਆਫਟਨ ਬਾਈ ਵੈਰੀ ਸੇਮ ਪੀਪਲ, ਕਿ ਕਈ ਵਾਰ ਇਸੇ ਨੂੰ ਹੀ ਵਰਤ ਕੇ ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹ ਆਪਣਾ ਉੱਲੂ ਸਿੱਧਾ ਕਰਦੀਆਂ, ਤੇ ਫਿਰ ਜਦੋਂ ਉਹਨਾਂ ਨੂੰ ਲੱਗਦਾ ਕਿ ਭਾਈ ਉਹਨਾਂ ਦਾ ਨੁਕਸਾਨ ਹੈ ਤਾਂ ਫਿਰ ਉਹ ਉਹਨੂੰ ਮੰਨਣ ਤੋਂ ਵੀ ਇਨਕਾਰੀ ਹੁੰਦੀਆਂ ਨੇ। ਔਰ ਅਸੀਂ ਸਮਝਦੇ ਹਾਂ ਕਿ ਜਿੱਥੇ ਅੱਜ ਅਸੀਂ ਇਸ ਡੇ ਨੂੰ ਯਾਦ ਕਰ ਰਹੇ ਹਾਂ ਆਪਣੇ ਖਿੱਤੇ ਦੇ ਵਿੱਚ, ਜਿੱਥੇ ਸਾਡੇ ਸੰਘਰਸ਼ ਦੇ ਦੌਰਾਨ ਵੀ ਜਿਨ੍ਹਾਂ ਨੇ ਹਿਊਮਨ ਰਾਈਟਸ ਦੇ ਡਾਟੇ ਨੂੰ ਕਲੈਕਟ ਕਰਨਾ ਚਾਹਿਆ ਉਹਨਾਂ ਦੀਆਂ ਵੀ ਸ਼ਹਾਦਤਾਂ ਹੋਈਆਂ, ਪਰ ਸਰਦਾਰ ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ 25,000 ਤੋਂ ਜ਼ਿਆਦਾ ਅਣਪਛਾਤੀਆਂ ਲਾਸ਼ਾਂ ਨੂੰ ਪਛਾਣ ਦਿੱਤੀ, ਪਛਾਣ ਦੇਣ ਦੀ ਕੋਸ਼ਿਸ਼ ਦੇ ਵਿੱਚ ਖੁਦ ਵੀ ਅਣਪਛਾਤੀ ਲਾਸ਼ ਬਣੇ। ਅਸੀਂ ਅੱਜ ਦਾ ਇਹ ਸਮੁੱਚਾ ਪ੍ਰੋਗਰਾਮ ਜਿਹੜਾ 75th ਐਨੀਵਰਸਰੀ ਹਿਊਮਨ ਰਾਈਟਸ ਡੇ ਦੀ ਅਸੀਂ ਕਰ ਰਹੇ ਹਾਂ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਯਾਦ ਨੂੰ ਸਮਰਪਿਤ ਕਰਦੇ ਹਾਂ। ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਥ ਲੈਣ ਬ੍ਰੇਕ ਤੇ ਜਾਣ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਤੇ ਬੇਨਤੀ ਕਰਦੇ ਵੀਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV 84 ਇੱਕ ਪੰਥਕ ਚੈਨਲ ਹੈ। TV 84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੀਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV 84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ 5166619594। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ info@tv84.tv ਤੇ। ਅਸੀਂ ਤੁਹਾਡੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੋਵਾਂਗੇ। ਸੋ ਉੱਥੇ ਲੈਣੇ ਬ੍ਰੇਕ ਵੀਅਰਸ, ਤੁਸੀਂ ਸਾਨੂੰ ਇਸੇ ਤਰ੍ਹਾਂ ਬੜੇ ਰਹਿਣਾ। ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ। ਕੀ ਤੁਸੀਂ ਵਿਰੋਧ ਸਿਗਨੇਚਰ ਟਰੱਕ ਸਰਵਿਸ ਰਾਊਟ 81 ਉੱਤੇ ਐਗਜ਼ਿਟ 235 ਤੇ ਟਰੱਕਰ ਵੀਰਾਂ ਲਈ 24 ਘੰਟੇ ਰੋਡ ਸਰਵਿਸ ਦੀ ਸੁਵਿਧਾ ਮੌਜੂਦ। ਹੈਵੀ ਡਿਊਟੀ ਰਿਪੇਅਰ, ਆਇਲ ਚੇਂਜ, ਪੁਰਾਣੇ ਅਤੇ ਨਵੇਂ ਟਾਇਰ, ਕੰਪਿਊਟਰ ਡਾਇਗਨੋਸਟਿਕ, DPF ਕਲੀਨਿੰਗ, ਬ੍ਰੇਕ ਸਰਵਿਸ ਜਾਂ ਰਸਤੇ ਵਿੱਚ ਆਈ ਹਰ ਤਰ੍ਹਾਂ ਦੀ ਰਿਪੇਅਰ ਪ੍ਰੋਫੈਸ਼ਨਲ ਟੀਮ ਵੱਲੋਂ ਕੀਤੀ ਜਾਂਦੀ ਹੈ। ਬ੍ਰੇਕਫਾਸਟ, ਲੰਚ ਅਤੇ ਡਿਨਰ ਲਈ ਪੰਜਾਬੀ ਢਾਬੇ ਦਾ ਆਨੰਦ ਵੀ ਮਾਣੋ। ਡਰਾਈਵਰ ਅਤੇ ਟਰੱਕ ਆਪਰੇਟਰ ਵੀਰ ਡਿਸਪੈਚ ਦੀ ਸਰਵਿਸ ਲਈ ਸਾਡੇ ਨਾਲ ਸੰਪਰਕ ਕਰਨ। ਸਿਗਨੇਚਰ ਟਰੱਕ ਸਰਵਿਸ 58 ਟ੍ਰਾਇੰਗਲ ਡਰਾਈਵ, ਵੇਅਰਸ ਕੇਵ, ਵਰਜੀਨੀਆ 24486। ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਪ੍ਰੋਗਰਾਮ ਨੂੰ ਹੋਰ ਅੱਗੇ ਵਧਾਉਂਦੇ ਹਾਂ ਅੱਜ ਦੇ ਦੂਸਰੇ ਅਹਿਮ ਇਸ਼ੂ ਦੇ ਨਾਲ। ਉਸ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਭਾਰਤ ਦੀ ਸੁਪਰੀਮ ਕੋਰਟ ਦੇ ਹਵਾਲੇ ਨਾਲ ਕਿ ਆਖਿਰ ਭਾਰਤੀ ਸੁਪਰੀਮ ਕੋਰਟ ਨੇ ਵੀ ਝੱਗਾ ਚੁੱਕ ਕੇ ਆਪਣੀ ਅਸਲੀਅਤ ਵਿਖਾ ਦਿੱਤੀ ਹੈ ਔਰ 10 ਦਸੰਬਰ ਵਾਲੇ ਮਨੁੱਖੀ ਹੱਕ ਦਿਵਸ ਤੇ ਜੰਮੂ ਕਸ਼ਮੀਰ ਦੇ ਆਰਟੀਕਲ 370 ਸੰਬੰਧੀ ਫੈਸਲਾ ਸੁਣਾਉਂਦਿਆਂ ਭਾਰਤੀ ਸੁਪਰੀਮ ਕੋਰਟ ਨੇ ਇਸ ਆਰਟੀਕਲ ਨੂੰ ਮੋਦੀ ਸਰਕਾਰ ਵੱਲੋਂ ਖਤਮ ਕਰਨ ਦੇ ਫੈਸਲੇ ਨੂੰ ਬਿਲਕੁਲ ਜਾਇਜ਼ ਦੱਸਿਆ
और कश्मीरी लोग पूरी तरह मायूस और ठगे हुए महसूस कर रहे हैं। और कश्मीरी आगू ਅਤੇ ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਨੇ ਕਿਹਾ ਹੈ ਕਿ ਇਹ ਮੌਤ ਦੀ ਸਜ਼ਾ ਵਾਂਗ ਹੈ, ਕਿਉਂਕਿ ਇਸ ਫੈਸਲੇ ਨਾਲ ਭਾਰਤ ਦੇਸ਼ ਦੇ ਆਈਡੀਆ ਦੀ ਮੌਤ ਹੋ ਜਾਂਦੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬੜੇ ਰਹਿਣਾ, ਦੇਖਣ ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? देखो, ठग्या महसूस करना और ठग्या जाना ये दोनों ही एक दूसरे दे पूरक लफ्ज़ बन जाते हैं। ये जदों सुप्रीम कोर्ट का फैसला आया और साडे व्यूअर्स नूं याद होएगा कि जदों सुप्रीम कोर्ट के सामने 100 तो ज़्यादा पटीशनस, क्योंकि 5 अगस्त 2019 नूं जदों अमित शाह हत्थ दे विच कागज़ फड़ के राज सभा च दाखिल होया और विदिन आवर्स ਜਿਹੜੀਆਂ ਐਸ਼ੋਰੈਂਸਿਸ ਹੀ ਨਹੀਂ, ਜਿਹੜਾ ਕਨਸਟੀਟਿਊਸ਼ਨ ਦਾ ਹਿੱਸਾ ਸੀ ਆਰਟੀਕਲ 370 35A, ਜਿਹੜਾ ਇੰਸਟਰੂਮੈਂਟ ਆਫ ਐਕਸੈਸ਼ਨ ਮਹਾਰਾਜਾ ਹਰੀ ਸਿੰਘ ਨੇ ਜਦੋਂ ਜੰਮੂ ਕਸ਼ਮੀਰ ਸਟੇਟ ਭਾਰਤ ਦੇ ਨਾਲ ਰਲਾਈ, ਜਿਹੜਾ ਐਗਰੀਮੈਂਟ ਸੀ ਜਿਹਦੇ ਥੱਲੇ ਕੋਈ ਭਾਰਤ ਦਾ ਕਾਨੂੰਨ ਆਟੋਮੈਟਿਕਲੀ ਜੰਮੂ ਕਸ਼ਮੀਰ ਤੇ ਲਾਗੂ ਨਹੀਂ ਸੀ ਹੁੰਦਾ। ਉਹਨਾਂ ਦੀ ਆਪਣੀ ਕਨਸਟੀਟਿਊਐਂਟ ਅਸੈਂਬਲੀ ਸੀ, ਉਹਨਾਂ ਨੂੰ ਆਪਣਾ ਝੰਡਾ ਦਿੱਤਾ ਗਿਆ, ਉਹਨਾਂ ਦਾ ਆਪਣਾ ਨੈਸ਼ਨਲ ਐਂਥਮ ਹੈ, ਉਹਨਾਂ ਦਾ ਆਪਣਾ ਸਾਰਾ ਸਿਸਟਮ। ਈਵਨ ਉਹਨਾਂ ਦੇ ਹੈੱਡ ਨੂੰ ਵੀ ਜਿਹੜਾ ਉਹ ਪ੍ਰੈਜ਼ੀਡੈਂਟ ਕਿਹਾ ਗਿਆ ਸੀ। ਔਰ ਇਹ ਗੱਲ ਕੱਲੀ ਜ਼ਬਾਨੀ ਕਲਾਮੀ ਨਹੀਂ ਸੀ, ਇਹ ਕਨਸਟੀਟਿਊਸ਼ਨ ਦਾ ਹਿੱਸਾ ਬਣਾਈ ਗਈ ਆਰਟੀਕਲ 370 ਦੇ ਥੱਲੇ ਕਿ ਉੱਥੇ ਕੋਈ ਜਿਹੜਾ 35A ਦੇ ਨਾਲ ਫਿਰ ਹੋਰ ਵੀ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਕੋਈ, ਤਾਂ ਕਿ ਇੱਕੋ ਇੱਕ ਮੁਸਲਮਾਨ ਮੈਜੋਰਟੀ ਸਟੇਟ ਜਿਹੜੀ ਜੁਆਇਨ ਕਰ ਰਹੀ ਸੀ ਇੰਡੀਅਨ ਯੂਨੀਅਨ ਨੂੰ, ਉਸ ਦਾ ਕਰੈਕਟਰਿਸਟਿਕ ਨਾ ਬਦਲਣ, ਉਸ ਦੀ ਡੈਮੋਗ੍ਰਾਫੀ ਨਾ ਬਦਲੇ, ਉਹ ਆਪਣੀ ਬੋਲੀ ਸੱਭਿਆਚਾਰ ਇਹ ਸਾਰਿਆਂ ਨੂੰ ਮਹਿਫੂਜ਼ ਕਰ ਸਕਣ। ਔਰ ਅੱਜ ਜਦੋਂ ਅਸੀਂ ਇਸ ਵਿਸ਼ੇ 'ਤੇ ਗੱਲ ਕਰ ਰਹੇ ਹਾਂ, ਦੋ ਨੁਕਤੇ ਬੜੇ ਸਪਸ਼ਟ ਸਾਹਮਣੇ ਨੇ। ਅਸੀਂ ਅਕਸਰ ਆਪਣੀ ਲੀਡਰਸ਼ਿਪ ਦੇ ਉੱਤੇ ਇਹ ਇੱਕ ਪਾਰਟ ਤਾਂ ਜ਼ਰੂਰ ਕਹਿੰਦੇ ਰਹੇ ਕਿ ਭਾਈ ਚਲੋ ਜੇ ਤੁਸੀਂ ਇੰਡੀਆ ਨਾਲ ਹੀ ਜੁਆਇਨ ਕਰਨਾ ਸੀ ਅਲਟੀਮੇਟਲੀ ਕੋਈ ਲਿਖਤੀ ਪੜ੍ਹਤੀ ਕਰ ਲੈਂਦੇ, ਕੋਈ ਇਹਨਾਂ ਦੇ ਨਾਲ ਸਮਝੌਤਾ ਕੋਈ ਦੂਜਾ ਕਰ ਲੈਂਦੇ। ਪਰ ਇਹ ਪੋਜੀਸ਼ਨ ਵੀ ਅੱਜ ਸਾਹਮਣੇ ਆ ਗਈ ਕਿ ਜਿਨ੍ਹਾਂ ਨੇ ਇਕੱਲਾ ਲਿਖਤੀ ਪੜ੍ਹਤੀ ਨਹੀਂ ਕੀਤਾ, ਸਗੋਂ ਕਨਸਟੀਟਿਊਸ਼ਨ ਦਾ ਮੂਲ ਹਿੱਸਾ ਸੀ ਆਰਟੀਕਲ 370 ਔਰ 75 ਸਾਲ, ਜਿੱਥੇ ਇਹ ਅੱਜ ਤੋਂ 4 ਸਾਲ ਪਹਿਲਾਂ ਕੱਢ ਲਓ 2019 ਤੋਂ ਆਲਮੋਸਟ 71 ਸਾਲ ਜਿਹੜੀ ਚੀਜ਼ ਇੰਪਲੀਮੈਂਟ ਸੀ, ਉਹਨੂੰ ਕਿਵੇਂ ਪਾਰਲੀਮੈਂਟ ਦੇ 2 ਘੰਟੇ ਦੀ ਡਿਬੇਟ ਦੇ ਵਿੱਚ ਖਤਮ ਕਰ ਦਿੱਤਾ ਗਿਆ। ਔਰ ਉਹ ਕਨਸਟੀਟਿਊਸ਼ਨ, ਉਹ ਜੁਡੀਸ਼ਰੀ ਜਿਸ ਤੋਂ ਲੋਕ ਆਸਾਂ ਲਾਉਂਦੇ ਨੇ ਕਿ ਭਾਈ ਕਿਉਂਕਿ ਇਹ ਤਾਂ ਸਟੈਪ ਹੀ ਅਨਕਨਸਟੀਟਿਊਸ਼ਨਲ ਹੈ, ਜਿਹੜੇ ਮੂਲ ਕਨਸਟੀਟਿਊਸ਼ਨ ਦੇ ਡਰਾਫਟ ਦਾ ਹਿੱਸਾ ਸੀ, ਜੇ ਤਾਂ ਕੋਈ ਅਮੈਂਡਮੈਂਟ ਪਾਰਲੀਮੈਂਟ ਕਰਦੀ ਹੈ, ਜਿਵੇਂ 100 ਤੋਂ ਜ਼ਿਆਦਾ ਅਮੈਂਡਮੈਂਟਸ ਕੀਤੀਆਂ, ਕੋਈ ਅਮੈਂਡਮੈਂਟ ਨੂੰ ਕਨਸਟੀਟਿਊਸ਼ਨ ਅਨਕਨਸਟੀਟਿਊਸ਼ਨਲ ਕਹਿ ਦੇ ਕੋਰਟ, ਜਾਂ ਉਹਨੂੰ ਕਨਸਟੀਟਿਊਸ਼ਨਲ ਕਹਿ ਦੇ, ਲੇਕਿਨ ਇਹ ਤਾਂ ਬੇਸਿਕ ਡਰਾਫਟਿੰਗ ਦਾ ਹਿੱਸਾ ਸੀ। ਤੇ ਜੇ ਉਹੀ ਜੁਡੀਸ਼ਰੀ ਜਿਹੜੀ ਪਹਿਲਾਂ ਤਾਂ 100 ਤੋਂ ਜ਼ਿਆਦਾ ਪਟੀਸ਼ਨਾਂ ਜਿਹੜੀਆਂ 4 ਸਾਲ ਤੋਂ ਉਹਨਾਂ ਦੇ ਸਾਹਮਣੇ ਪਈਆਂ ਸੀ, ਔਰ ਇਹਨਾਂ 4 ਸਾਲਾਂ 'ਚ ਉਹਨਾਂ ਨੇ ਹਿੰਦੂਤਵੀ ਸਰਕਾਰ ਨੇ ਜੰਮੂ ਕਸ਼ਮੀਰ ਦਾ ਸਭ ਕੁਝ ਬਦਲ ਕੇ ਰੱਖਤਾ, ਡਰਟੀ ਡੀਜ਼, ਡੈਮੋਗ੍ਰਾਫੀ ਬਦਲੀ, ਰੀਡਿਸਟ੍ਰਿਕਟਿੰਗ ਕੀਤੀ, ਉਹ ਸਾਰੇ ਜਿਹੜੇ ਨੇ ਉਹਨਾਂ ਦੇ, ਔਰ ਕਿੰਨੇ ਲਾਅ ਜਿਹੜੇ ਉਹ ਯੂਨੀਅਨ ਟੈਰੀਟਰੀ ਬਣਾ, ਉਹਦਾ ਸਟੇਟ ਦਾ ਰੁਤਬਾ ਵੀ ਖਤਮ ਕਰਤਾ, ਯੂਨੀਅਨ ਟੈਰੀਟਰੀ ਉਹਨੂੰ ਬਣਾ ਦਿੱਤਾ। ਔਰ ਯੂਨੀਅਨ ਟੈਰੀਟਰੀ 'ਚ ਮੇਰਾ ਖਿਆਲ ਹੈ 200 ਤੋਂ ਜ਼ਿਆਦਾ ਉੱਥੇ ਗਵਰਨਰ ਆਪਣੇ ਆਰਡਰਾਂ ਦੇ ਥੱਲੇ, ਕਿਉਂਕਿ ਪ੍ਰੈਜ਼ੀਡੈਂਟ ਰੂਲ ਹੈ, ਗਵਰਨਰ ਰਨ ਕਰ ਰਿਹਾ ਆਰਡੀਨੈਂਸ ਦੇ ਆਰਡੀਨੈਂਸ ਕਰਕੇ, ਔਰ ਪਾਰਲੀਮੈਂਟ ਵੀ ਉਹਨੂੰ ਐਂਡੋਰਸ ਕਰ ਰਹੀ ਹੈ। ਲੇਕਿਨ ਫਿਰ ਵੀ ਜਿਸ ਨੂੰ ਕਹਿੰਦੇ ਨੇ ਕਿ ਭਾਈ ਜਦ ਤੱਕ ਸਾਹ ਉਦੋਂ ਤੱਕ ਆਸ, ਜਦ ਤੱਕ ਸਾਂਸ ਤਬ ਤੱਕ ਆਸ, ਫਿਰ ਵੀ ਇੱਕ ਤਬਕੇ ਨੂੰ ਲੱਗਦਾ ਸੀ ਕਿ ਈਵਨ ਕਸ਼ਮੀਰੀਆਂ ਦੇ ਵੀ, ਫਾਰੂਕ ਅਬਦੁੱਲੇ ਤੋਂ ਲੈ ਕੇ ਹੋਰ, कि जी हमें पूरा भरोसा है, हमें आइन पे पूरा भरोसा है। तो असी इस प्रोग्राम च कहा सी कि भाई तुसी जिहड़ा है वो किहड़ी दुनिया च तुरे फिरदे हो। सो वो भी घट्टो घट्ट जदों भारती, और ये कोई एवें नहीं कि भी उत्थे एक जज ने बह के फैसला सुना दिता, इन्हां दे 3-4 ਦਾ पूरा बेंच, और जिन्हों खुद जिहड़ा जस्टिस चंद्रचूड़ ਜਿਹਦੇ ਬਾਰੇ ਜਦੋਂ ਇਹਨਾਂ ਦੀ ਬਹਿਸ ਚੱਲ ਰਹੀ ਸੀ ਤੇ ਉਹ ਕਦੇ ਝਿੜਕਾਂ ਇੱਧਰ ਮਾਰ ਰਿਹਾ ਸੀ ਸਰਕਾਰ ਨੂੰ, ਕਦੇ ਉਹਨਾਂ ਦੇ ਸੋਲਿਸਿਟਰ ਜਨਰਲ ਨੂੰ ਮਾਰ ਰਿਹਾ ਸੀ। ਤੇ ਬਹੁਤ ਵਾਰੀ ਲੋਕ ਜਦੋਂ ਡਿਸਕਸ਼ਨ ਚੱਲ ਰਹੀ ਹੁੰਦੀ ਹੈ ਕਿਸੇ ਬਾਰੇ, ਉਦੋਂ ਜਿਹੜੇ ਜੱਜਾਂ ਦੇ ਕਮੈਂਟ ਹੁੰਦੇ ਨੇ ਉਹਦਾ ਕੋਈ ਬਹੁਤਾ ਮਤਲਬ ਨਹੀਂ ਹੁੰਦਾ। ਜਦੋਂ ਕਿਸੇ ਨੂੰ ਬਹੁਤਾ ਉਹ ਜਿਹੜਾ ਨਗੇਟ ਕਰ ਰਹੇ ਹੋਣ, ਫੈਸਲਾ ਉਹਦੇ ਹੱਕ 'ਚ ਆਉਣਾ ਹੁੰਦਾ, ਉਹ ਆਪਣੇ ਆਪ ਨੂੰ
ਇੰਪਾਰਸ਼ਲ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ। ਤੇ ਉਦੋਂ ਬਹੁਤਿਆਂ ਨੂੰ ਲੱਗਦਾ ਸੀ ਕਿ ਜੀ ਉਹਨਾਂ ਨੇ ਜਿਹੜੇ ਸਵਾਲ ਪੁੱਛੇ ਨੇ ਸਰਕਾਰ ਦੇ ਸੋਲਿਸਿਟਰ ਜਨਰਲ ਦੇ ਕੋਲ ਤਾਂ ਕੋਈ ਜਵਾਬ ਹੀ ਨਹੀਂ ਹੈ। ਔਰ ਇਹ ਤਾਂ ਬਿਲਕੁਲ ਇਹਦਾ ਮਤਲਬ ਇਹ ਹੈ ਕਿ ਮੈਂ ਇਸ ਪ੍ਰੋਗਰਾਮ ਇਸ ਫਾਰਮੈਟ ਤੇ ਹੀ ਕਿਹਾ ਸੀ, ਮੈਂ ਕਿਹਾ ਕਿਹੜੀ ਦੁਨੀਆ 'ਚ ਵੀ ਉਹ ਤਾਂ ਤੁਹਾਨੂੰ ਜੇ ਸੱਚਮੁੱਚ ਜਸਟਿਸ ਨਾਂ ਦੀ ਕੋਈ ਚੀਜ਼ ਹੁੰਦੀ ਤੇ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਸੀ, ਜਿਉਂ ਹੀ ਇਹ ਐਬਰੋਗੇਟ ਕੀਤਾ ਗਿਆ ਆਰਟੀਕਲ, ਯੂਨੀਅਨ ਟੈਰੀਟਰੀ ਬਣਾਇਆ ਗਿਆ, ਗਵਰਨਰ ਰੂਲ ਦੇ ਹੁੰਦਿਆਂ ਕੀਤਾ ਗਿਆ, ਸੁਪਰੀਮ ਕੋਰਟ ਸਭ ਤੋਂ ਪਹਿਲਾਂ ਉਸ ਪੈਟੀਸ਼ਨ ਨੂੰ ਲੈਂਦਾ ਔਰ 2-3 ਮਹੀਨੇ ਦੇ ਵਿੱਚ ਹੀ ਕਹਿੰਦਾ ਵੀ ਅਨਕਨਸਟੀਟਿਊਸ਼ਨਲ ਹੈ, ਰੀਸਟੋਰ ਕਰੋ। ਤੇ ਜੇ 4 ਸਾਲ ਸੁਪਰੀਮ ਕੋਰਟ ਨੇ ਲਏ, ਉਹ ਦੇਖ ਰਿਹਾ ਕਿ ਵੀ ਤੁਸੀਂ ਐਨ ਪੂਰੀ ਭੰਨ-ਤੋੜ ਕਰ ਲਓ, ਮੁੜ ਕੇ ਇਹ ਹੋਏਗਾ ਕਿ ਜੀ ਇਹ ਤਾਂ ਬਿਲਕੁਲ ਪਾਰਲੀਮੈਂਟ ਸੁਪਰੀਮ ਹੈ, ਇੰਡੀਆ ਦੇ ਪ੍ਰੈਜ਼ੀਡੈਂਟ ਕੋਲ ਹੱਕ ਹੈ, ਇਹ ਤਾਂ ਇੱਕ ਅਸਥਾਈ ਟੈਂਪਰੇਰੀ ਪ੍ਰੋਵੀਜ਼ਨ ਸੀ ਔਰ ਹੁਣ ਜਿਹੜਾ ਉਹ ਰਲਗੜ ਹੋ ਗਿਆ। ਇੱਥੋਂ ਤੱਕ ਕਿ ਸੁਪਰੀਮ ਕੋਰਟ ਨੇ ਇਹ ਵੀ ਕੋਈ ਡੈਡਲਾਈਨ ਇਹਨਾਂ ਨੂੰ ਨਹੀਂ ਦਿੱਤੀ ਹੈ ਕਿ ਭਾਈ ਤੂੰ, ਉਹਨਾਂ ਨੂੰ ਕਿਹਾ ਜੀ ਰਿਕਮੈਂਡੇਸ਼ਨ ਹੈ ਕਿ ਵੀ ਉਹਨੂੰ ਸਟੇਟ ਦਾ ਰੁਤਬਾ ਦੇਣਾ ਚਾਹੀਦਾ ਵਾਪਸ, ਪਰ ਕੋਈ ਨਹੀਂ ਹੈ ਕਿ ਭਾਈ ਇਹ ਦਿਓ, ਸਟੇਟ ਹੀ ਦਾ ਰੁਤਬਾ ਹੀ ਰਹਿਣ ਦਿਓ, ਬਾਕੀ ਤਾਂ ਜੋ ਤੁਸੀਂ ਧੋਖਾ ਕੀਤਾ ਹੀ ਕੀਤਾ। ਈਵਨ ਚੋਣਾਂ ਬਾਰੇ, ਕਿਉਂਕਿ ਉਹ ਹੁਣ ਯੂਨੀਅਨ ਟੈਰੀਟਰੀ ਦੇ ਥੱਲੇ ਹੀ ਉਹਨਾਂ ਨੇ ਉਹ 20 ਸਤੰਬਰ ਕੇ ਕਿੰਨੇ ਦਾ ਟਾਈਮ ਦਿੱਤਾ ਹੈ ਕਿ ਜੀ ਚੋਣਾਂ ਕਰਾਓ, ਵੀ ਯੂਨੀਅਨ ਟੈਰੀਟਰੀ ਦੀ। ਹੁਣ ਇਸ ਸਾਰੇ ਦੇ ਥੱਲੇ ਚੱਲਦੇ ਆ, ਬੇਸ਼ੱਕ ਹਰ ਇੱਕ ਨੇ ਆਪੋ ਆਪਣਾ, ਅਸੀਂ ਨਿਰਾਸ਼ ਹੋਏ ਆ, ਅਸੀਂ ਇਹ ਹੋਏ ਆ, ਪਰ ਸਭ ਤੋਂ ਜ਼ਿਆਦਾ ਜਿਹੜਾ ਪਾਵਰਫੁਲ ਕਾਮੈਂਟ ਹੈ ਔਰ ਬਿਲਕੁਲ ਠੀਕ ਹੈ ਉਹ ਮਹਿਬੂਬਾ ਮੁਫਤੀ ਜਿਹੜੇ ਚੀਫ ਮਿਨਿਸਟਰ ਵੀ ਰਹੇ ਔਰ ਵੋਕਲ ਹੈ। ਹਾਲਾਂਕਿ ਇਹ ਫੈਸਲਾ ਆਉਣ ਤੋਂ ਪਹਿਲਾਂ ਉਹਨਾਂ ਨੂੰ ਹਾਊਸ ਅਰੈਸਟ 'ਚ ਰੱਖ ਲਿਆ ਗਿਆ ਸੀ। ਉਹਨੇ ਕਿਹਾ ਕਿ ਵੀ ਇਹ ਜਿਹੜੀ ਹੈ ਇਹ ਡੈਥ ਸੈਂਟੈਂਸ, ਡਿਫੀਟ ਆਫ ਦਾ ਆਈਡੀਆ ਆਫ ਇੰਡੀਆ, ਮਹਿਬੂਬਾ ਮੁਫਤੀ ਉਹਦੇ ਲਫ਼ਜ਼ ਨੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਆਰਟੀਕਲ 370 ਨੂੰ ਅਪਹੋਲਡ ਕਰਨ ਦਾ, ਇਹ this is nothing less than a death sentence, adding that it marked the defeat of the idea of India with which the Muslim majority state had acceded in 1947। ਕਿ ਜਿਸ ਇੰਡੀਆ ਦੇ ਨਾਲ 1947 ਚ ਇੱਕ ਮੁਸਲਿਮ ਮੈਜੋਰਟੀ ਸਟੇਟ ਜੰਮੂ ਕਸ਼ਮੀਰ ਨੇ ਇਲਹਾਕ ਕੀਤਾ ਸੀ, ਉਸ ਇੰਡੀਆ ਆਈਡੀਆ ਦੀ ਮੌਤ ਹੋਈ। ਸਾਡੇ ਲਈ ਇਹ ਡੈਥ ਸੈਂਟੈਂਸ ਵਾਂਗ ਹੈ, ਪਰ ਪੀਪਲ ਆਫ ਜੰਮੂ ਐਂਡ ਕਸ਼ਮੀਰ ਆਰ ਨਾਟ ਗੋਇੰਗ ਟੂ ਲੂਜ਼ ਹੋਪ ਔਰ ਗਿਵ ਅਪ। Our fight for honor and dignity will continue regardless. This is not the end of the road for us। ਉਹਨੇ ਕਿਹਾ ਜੀ ਅਸੀਂ ਹਟਣ ਵਾਲੇ ਨਹੀਂ ਹੈ, ਪਰ ਹੁਣ ਇਹ ਹੈ ਕਿ ਵੀ ਬਿਲਕੁਲ ਉਹਨਾਂ ਨੇ ਰਿਵਰਸ ਤੇ ਲਿਆ ਕੇ ਉਹਨਾਂ ਨੂੰ ਖੜਾ ਕਰ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਨੇ ਜਿਹੜਾ ਸਟੇਟਸਮੈਨ ਲਾਈਕ ਰਿਐਕਸ਼ਨ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਭਾਈ ਇਹ ਇਹਨਾਂ ਦਾ ਮਤਲਬ ਕੋਈ ਨਹੀਂ ਹੈ ਕਿ ਵੀ ਜੇ ਇਹਨਾਂ ਨੇ ਇਹਦਾ ਕੋਈ ਬਹੁਤਾ ਮਤਲਬ ਨੋ, ਇਹਦੀ ਕੋਈ ਲੀਗਲ ਵੈਲਿਊ ਨਹੀਂ ਹੈ। India's apex court verdict upholding abrogation of Article 370 has no legal value ਕਿਉਂਕਿ ਇਹ ਤਾਂ ਆਲਰੇਡੀ UN ਸਿਕਿਉਰਿਟੀ ਕਾਉਂਸਲ ਦੇ ਵਿੱਚ ਹੈ ਇਹਦਾ ਕੇਸ। ਸੋ ਇੰਡੀਆ ਦੀ ਕੋਰਟ ਕੀ ਕਹਿੰਦੀ ਹੈ, ਸਰਕਾਰ ਨੇ ਕੀ ਕੀਤਾ, ਉਹਨਾਂ ਨੇ ਪਾਕਿਸਤਾਨ ਨੇ ਕਿਹਾ ਕਿ ਇੰਟਰਨੈਸ਼ਨਲ ਲਾਅ does not recognize India's unilateral and illegal actions of 5th August 2019. The judicial endorsement by Indian Supreme Court has no legal value. Kashmiris have an inalienable right to self-determination in accordance with the relevant UN Security Council resolutions। ਉਹਨਾਂ ਦੇ ਮਿਨਿਸਟਰ ਨੇ, ਕੇਅਰ ਟੇਕਰ ਫੋਰਨ ਮਿਨਿਸਟਰ ਹੈ ਜਲੀਲ ਅਬਾਸ ਜਿਲਾਨੀ, ਉਸ ਨੇ ਇਹ ਗੱਲ ਕਹੀ ਹੈ ਔਰ ਦਲ ਖਾਲਸਾ ਦੇ ਲੀਡਰ ਕੰਵਰਪਾਲ ਸਿੰਘ ਹੋਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਉਹਨਾਂ ਨੇ ਕਿਹਾ ਕਿ ਵੀ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ। ਉਹਨਾਂ ਨੇ ਕਿਹਾ clearly the Indian Supreme Court's verdict endorsing Indian government's decision to abrogate Article 370 has come on expected lines कि आई फैसला आना सी। The Kashmiri people have been deprived of their rights for the last 5 years। 2019 5 ਨਵੰਬਰ ਜਿਹੜਾ ਅਗਸਤ ਤੋਂ 5 ਸਾਲ ਤੋਂ ਉਹਨਾਂ ਨੂੰ ਛੁਟਾਇਆ ਗਿਆ, ਉਹਨਾਂ ਦੇ ਹੱਕ ਹੋਏ ਗਏ ਨੇ ਔਰ and it would have been naive to think that apex court would overrun government's arbitrary decision। ਕਿ ਉਹ ਅਨਾੜੀ ਹੋਏਗਾ ਜਿਹੜਾ ਇਹ ਸੋਚਦਾ ਸੀ ਕਿ ਜੀ ਸੁਪਰੀਮ ਕੋਰਟ ਸਰਕਾਰ ਦੇ ਫੈਸਲੇ ਨੂੰ ਬਦਲ ਦੇਗਾ। How can the Indian government or even the judiciary ignore the fact that the dispute is still on the agenda of UN Security Council? ਕਿ ਭਾਈ ਇਹ ਕਿਵੇਂ ਭੁੱਲ ਸਕਦੇ ਨੇ ਕਿ ਵੀ ਅਜੇ ਵੀ ਜਿਹੜਾ ਇਹ ਮਾਮਲਾ ਹੈ ਇਹ ਤਾਂ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਦੇ ਕੋਲ ਹੈ
ਤੇ ਅੱਖਾਂ ਪੂੰਝਣ ਨੂੰ ਜਿਹੜਾ ਉਹ ਜਸਟਿਸ ਕੌਲ ਇਸ ਮਹੀਨੇ 'ਚ ਰਿਟਾਇਰ ਹੋ ਰਿਹਾ ਉਹਨੇ ਕਿਹਾ ਕਿ ਜੀ he moots the idea of setting up of Truth and Reconciliation Commission to investigate human rights violations in Jammu Kashmir since 1980s ਕਿ 1980 ਤੋਂ ਬਾਅਦ ਜੋ ਵੀ ਜਿਹੜੇ ਨੇ ਮਨੁੱਖੀ ਹੱਕਾਂ ਦੀ ਵਾਇਲੇਸ਼ਨ ਹੋਈ ਹੈ ਸਰਕਾਰ ਵੱਲੋਂ ਜਾਂ ਖਾੜਕੂ ਧਿਰ ਵੱਲੋਂ ਉਸ ਦੀ ਪੜਤਾਲ ਕਰਵਾਈ ਜਾਏ ਔਰ ਇਸ ਦੇ ਉੱਤੇ ਜੇ ਬੈਲੈਂਸਡ ਔਰ ਸੱਚਮੁੱਚ ਹੰਝੂ ਕਹਿ ਰਹੇ ਨੇ ਕਿ ਭਾਈ ਇਹ ਕੱਲਾ ਡੈਥ ਆਫ ਆਈਡੀਆ ਆਫ ਇੰਡੀਆ ਹੀ ਨਹੀਂ ਹੈ ਜੋ ਮਹਿਬੂਬਾ ਮੁਫਤੀ ਨੇ ਕਿਹਾ ਇਹ ਤਾਂ ਫੈਡਰਲ ਸਿਸਟਮ ਦਾ ਐਂਡ ਹੈ ਤੇ ਉਹ ਦਾ ਹਿੰਦੂ ਦਾ ਐਡੀਟੋਰੀਅਲ ਓਪੀਨੀਅਨ ਉਹਨਾਂ ਦੀ ਹੈਡਲਾਈਨ ਹੀ ਹੈ ਓਮੀਨਸਲੀ ਐਂਟੀ ਫੈਡਰਲ ਇਹ ਜਿਹੜਾ ਸਾਰੇ ਫੈਸਲੇ ਨੂੰ ਤੁਸੀਂ ਦੇਖਦੇ ਹੋ ਵੀ ਉਹਨਾਂ ਨੇ ਜੱਜਾਂ ਨੇ ਰਿਅਲਾਈਜ਼ ਹੀ ਨਹੀਂ ਕੀਤਾ ਹੈ ਕਿ ਵੀ ਇਹ ਫੈਡਰਲ ਸਿਸਟਮ ਦੇ ਜੜ੍ਹਾਂ ਦੇ ਉੱਤੇ ਉਹਨਾਂ ਨੇ ਕੁਆੜੀ ਚਲਾਈ ਹੈ ominously anti-federal on the Supreme Court's judgment on Article 370 and J&K special status in upholding the removal of Jammu and Kashmir's special status and its downgrading. The Supreme Court of India has imperiled the rights of states and weakened the limits on the union's power. ਇਹ ਕਿ ਭਾਈ ਇਹਨੇ ਤਾਂ ਸਟੇਟਾਂ ਦੀਆਂ ਚੂੜਾਂ ਲਾਤੀਆਂ ਨੇ ਉਹਨਾਂ ਦੀਆਂ ਪਾਵਰਸ ਖਤਮ ਕਰ ਦਿੱਤੀਆਂ ਆਲਮੋਸਟ ਔਰ ਸੈਂਟਰ ਨੂੰ ਸਟਰੋਂਗ ਕਰ ਦਿੱਤਾ ਹੁਣ ਜੇ ਇੱਕ ਫੁੱਲ ਫਲੈਜ ਸਟੇਟ ਜਿਹਨੂੰ ਕਨਸਟੀਟਿਊਸ਼ਨ 'ਚ ਆਰਟੀਕਲ 370 ਦੇ ਥੱਲੇ ਸੇਫਗਾਰਡ ਮਿਲੇ ਹੋਏ ਨੇ ਉਹਨੂੰ ਯੂਨੀਅਨ ਟੈਰੀਟਰੀ 'ਚ ਕਨਵਰਟ ਕੀਤਾ ਜਾ ਸਕਦਾ ਹੈ ਤੇ ਕੱਲ ਨੂੰ ਕੋਈ ਵੀ ਸਟੇਟ ਜਿਹੜਾ ਇੱਕ ਆਈਡੀਆ ਬੜੀ ਦੇਰ ਦਾ ਮੂਟ ਕਰ ਰਹੇ ਨੇ ਕਿ ਜੀ ਇਹ ਸਿੱਖਾਂ ਨੇ ਇਵੇਂ ਕਾਬੂ ਨਹੀਂ ਆਣਾ ਇਹਨੂੰ ਪੰਜਾਬ ਨੂੰ ਵੀ ਯੂਨੀਅਨ ਟੈਰੀਟਰੀ ਬਣਾ ਦਿਓ ਇਹਨਾਂ ਦੇ ਪਠਾਨਕੋਟ ਤੇ ਦੂਜੇ ਜ਼ਿਲ੍ਹੇ ਹਿਮਾਚਲ ਚ ਲਾ ਦਿਓ ਇਧਰਲੇ ਜਿਹੜੇ ਨੇ ਕੁਝ ਹਰਿਆਣੇ ਚ ਲਾ ਦਿਓ ਤੇ ਗੰਗਾ ਨਗਰ ਤੇ ਨਾਲ ਲੱਗਦੇ ਜਿਹੜੇ ਨੇ ਫਿਰੋਜ਼ਪੁਰ ਔਰ ਫਰੀਦਕੋਟ ਰਾਜਸਥਾਨ ਤੇ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਹੈ ਇਹਨੂੰ ਯੂਨੀਅਨ ਟੈਰੀਟਰੀ ਬਣਾ ਦਿਓ ਹੁਣ ਇਹ ਉਹ ਬਣਾ ਸਕਦੇ ਨੇ ਕਿਉਂਕਿ ਸੁਪਰੀਮ ਕੋਰਟ ਨੇ ਸਾਰੀਆਂ ਹੀ ਪਾਵਰਸ ਫੈਡਰਲ ਦੇ ਹਵਾਲੇ ਕਰਤੀਆਂ ਕਿ ਜੀ ਸਟੇਟ ਅਸੈਂਬਲੀ ਇਨ ਫੰਕਸ਼ਨ ਸੀ ਨਹੀਂ ਸੀ ਗਵਰਨਰ ਆਇਆ ਗਵਰਨਰ ਨੇ ਕਿਵੇਂ ਉੱਥੇ ਰਿਜ਼ਾਈਨ ਵੀ ਨਹੀਂ ਲਿਆ ਔਰ ਅਲਟੀਮੇਟਲੀ ਇਹ ਅਮਿਤ ਸ਼ਾਹ ਨੇ ਜਿਹੜਾ ਸਾਰਾ ਉਹ ਐਬਰੋਗੇਟ ਕਰ ਦਿੱਤਾ ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਸਾਰੇ ਨੇ ਇੱਕ ਗੱਲ ਕਲੀਅਰ ਕਰ ਦਿੱਤੀ ਸ਼ੇਖ ਅਬਦੁੱਲੇ ਦਾ ਜਿਹੜਾ ਭੁਲੇਖਾ ਸੀ ਕਿ ਜੀ ਉਹ ਵਿਦਨ ਇੰਡੀਆ ਜੇ ਉਹਨੇ ਆਰਟੀਕਲ 370 ਆਪਣਾ ਉਹ ਸਦਰੇ ਰਿਆਸਤ ਵੀ ਹੈ ਝੰਡਾ ਵੀ ਉਹਦਾ ਕਸ਼ਮੀਰ ਦਾ ਨਾਲ ਲੱਗਾ ਹੁੰਦਾ ਸੀ ਨੈਸ਼ਨਲ ਐਂਥਮ ਵੀ ਸੀ ਕਿ ਅਸੀਂ ਕਨਸਟੀਟਿਊਸ਼ਨਲੀ ਆਪਣੇ ਆਪ ਨੂੰ ਮਹਿਫੂਜ਼ ਕਰ ਲਿਆ ਉਹਨਾਂ ਨੇ ਲਿਖਤੀ ਪੜ੍ਹਤੀ ਲਿਆ ਸੀ ਕਨਸਟੀਟਿਊਸ਼ਨ ਸੀ ਉਹ ਵੀ ਠੱਗੇ ਗਏ ਠੱਗੇ ਮਹਿਸੂਸ ਕਰਦੇ ਨੇ ਤੇ ਸਾਡਿਆਂ ਨੇ ਤਾਂ ਜ਼ਬਾਨੀ ਕਲਾਮੀ ਗਾਂਧੀ ਨਹਿਰੂ ਦੇ ਅਸੀਂ ਤਾਂ ਉਹੀ ਕਹੀ ਜਾਂਦੇ ਹਾਂ ਜੀ ਗਰੋ ਆਫ ਫਰੀडम ਤੇ ਦੂਸਰਾ ਤੀਸਰਾ ਤੇ ਜੇ ਲਿਖਾ ਕੇ ਵੀ ਇਹਨਾਂ ਤੋਂ ਲੈ ਲੈਂਦੇ ਤੇ ਫਿਰ ਵੀ ਸਾਡਾ ਇਹੀ ਹਾਲ ਹੋਣਾ ਸੀ ਜੋ ਇਹ ਜੰਮੂ ਕਸ਼ਮੀਰ ਦਾ ਹੋਇਆ ਸੋ ਉਹਦੇ ਚ ਅੱਜ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾ ਉਹ ਅੱਗੇ ਨਾਲੋਂ ਵੀ ਜ਼ਿਆਦਾ ਲੰਬਾ ਕੱਦ ਦੇ ਨਾਲ ਉਹ ਖਲੋਤੇ ਨੇ ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਬਹੁਤ ਚੰਗੀ ਤਰ੍ਹਾਂ ਸਮਝ ਸੀ ਜਦੋਂ ਉਹਨਾਂ ਨੇ ਸਿੱਖ ਲੀਡਰਾਂ ਨੂੰ ਵੀ ਕਿਹਾ ਸੀ ਸ਼ੇਖ ਅਬਦੁੱਲੇ ਨੂੰ ਵੀ ਕਿਹਾ ਸੀ ਸਿੱਖ ਲੀਡਰਾਂ ਨੂੰ ਵੀ ਉਹਨਾਂ ਨੇ ਕਿਹਾ ਸੀ ਕਿ ਵੀ ਯੂ ਹੈਵ ਸੀਨ ਹਿੰਦੂਜ਼ ਐਜ਼ ਦਾ co-slaves but when you'll see them as the rulers you'll see their true face when they will be the masters and Sikhs will be the slaves ਬਿਲਕੁਲ ਜੀ ਰਾਜ ਸਾਹਿਬ ਸੋ ਇੱਥੇ ਲੈਣਾ ਬ੍ਰੇਕ ਵਿਊਅਰਸ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ ਕੀ ਤੁਸੀਂ ਆਪਣੇ ਟੈਕਸਸ ਨੂੰ ਲੈ ਕੇ ਚਿੰਤਤ ਹੋ ਤੁਸੀਂ ਆਪਣੀ ਕਮਾਈ ਲਈ ਮਿਹਨਤ ਕਰਦੇ ਹੋ ਭਾਵੇਂ ਤੁਸੀਂ ਨੌਕਰੀ ਵਿੱਚ ਹੋਵੋ ਜਾਂ ਆਪਣਾ ਬਿਜ਼ਨਸ ਚਲਾਉਂਦੇ ਹੋ ਜਦੋਂ ਟੈਕਸ ਭਰਨ ਦਾ ਸਮਾਂ ਆਉਂਦਾ ਤਾਂ ਤੁਹਾਨੂੰ ਇੱਕ ਭਰੋਸੇਯੋਗ ਟੈਕਸ ਅਕਾਊਂਟੈਂਟ ਦੀ ਲੋੜ ਹੈ ਜੋ ਟੈਕਸ ਬੈਲੈਂਸ ਦਾ ਤੁਹਾਡੇ ਪੱਖ ਵਿੱਚ ਜਾਣਾ ਯਕੀਨੀ ਬਣਾਵੇ ਸਿਆਟਲ ਦੀ ਜਾਣੀ ਪਹਿਚਾਣੀ ਕੰਪਨੀ ਐਕੂਰੇਟ ਅਕਾਊਂਟੈਂਟਸ ਐਂਡ ਟੈਕਸਸ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਅਸੀਂ ਹਰ ਤਰ੍ਹਾਂ ਦੇ ਟੈਕਸ ਭਰਨ ਵਿੱਚ ਤੁਹਾਡੀ ਮਦਦ ਕਰਾਂਗੇ ਟੈਕਸ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਸਵਾਲ ਲਈ ਅੱਜ ਹੀ ਸਾਡੇ ਤੱਕ ਪਹੁੰਚ ਕਰੋ ਐਕੂਰੇਟ ਅਕਾਊਂਟੈਂਟਸ ਐਂਡ ਟੈਕਸਸ ਸਿਗਨੇਚਰ ਟਰੱਕ ਸਰਵਿਸ ਰਾਊਟ 81 ਉੱਤੇ ਐਗਜ਼ਿਟ 235 ਤੇ ਟਰੱਕਰ ਵੀਰਾਂ ਲਈ 24 ਘੰਟੇ ਰੋਡ ਸਰਵਿਸ ਦੀ ਸੁਵਿਧਾ ਮੌਜੂਦ ਹੈਵੀ ਡਿਊਟੀ ਰਿਪੇਅਰ ਆਇਲ ਚੇਂਜ ਪੁਰਾਣੇ ਅਤੇ ਨਵੇਂ ਟਾਇਰ ਕੰਪਿਊਟਰ ਡਾਇਗਨੋਸਟਿਕ DPF ਕਲੀਨਿੰਗ ਬ੍ਰੇਕ ਸਰਵਿਸ ਜਾਂ ਰਸਤੇ ਵਿੱਚ ਆਈ ਹਰ ਤਰ੍ਹਾਂ ਦੀ ਰਿਪੇਅਰ ਪ੍ਰੋਫੈਸ਼ਨਲ ਟੀਮ ਵੱਲੋਂ ਕੀਤੀ ਜਾਂਦੀ ਹੈ
ਬ੍ਰੇਕਫਾਸਟ, ਲੰਚ ਅਤੇ ਡਿਨਰ ਲਈ ਪੰਜਾਬੀ ਢਾਬੇ ਦਾ ਆਨੰਦ ਵੀ ਮਾਣੋ। ਡਰਾਈਵਰ ਅਤੇ ਟਰੱਕ ਆਪਰੇਟਰ ਵੀਰ ਡਿਸਪੈਚ ਦੀ ਸਰਵਿਸ ਲਈ ਸਾਡੇ ਨਾਲ ਸੰਪਰਕ ਕਰਨ। ਸਿਗਨੇਚਰ ਟਰੱਕ ਸਰਵਿਸ 58 ਟ੍ਰਾਇੰਗਲ ਡਰਾਈਵ, ਵੇਅਰਸ ਕੇਵ, ਵਰਜੀਨੀਆ 24486। ਵਿਊਅਰਸ ਵੈਲਕਮ ਬੈਕ ਟੂ ਪ੍ਰੋਗਰਾਮ। ਸੋ ਵਿਊਅਰਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਇੱਕ ਅਤੀ ਸਤਿਕਾਰਿਤ ਪਬਲੀਕੇਸ਼ਨ ਇੰਟਰਸੈਪਟ ਨੇ ਭਾਰਤੀ ਵਿਦੇਸ਼ ਮੰਤਰਾਲੇ ਦਾ 6 ਅਪ੍ਰੈਲ 2023 ਦਾ ਇੱਕ ਖੁਫੀਆ ਪੱਤਰ ਪ੍ਰਕਾਸ਼ਿਤ ਕੀਤਾ ਹੈ। ਇਹ ਪੱਤਰ ਅਮਰੀਕਾ ਤੇ ਕੈਨੇਡਾ ਦੇ ਭਾਰਤੀ ਕੌਂਸਲੇਟਾਂ ਨੂੰ ਲਿਖਿਆ ਗਿਆ ਸੀ, ਜਿਸ ਵਿੱਚ ਖਾਲਿਸਤਾਨੀ ਪ੍ਰਚਾਰ ਨੂੰ ਰੋਕਣ ਲਈ ਆਦੇਸ਼ ਦਿੱਤੇ ਗਏ ਸਨ ਔਰ ਇਸ ਤੋਂ ਬਾਅਦ ਹੀ ਖਾਲਿਸਤਾਨੀ ਆਗੂਆਂ ਦੇ ਕਤਲੇਆਮ ਦਾ ਸਿਲਸਿਲਾ ਸ਼ੁਰੂ ਹੋਇਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਕੀ ਵਿਚਾਰਾਂ ਨੇ? ਦੇਖੋ, ਜਦੋਂ ਅਸੀਂ ਵੀਕਐਂਡ ਤੇ ਕਲੀਵਲੈਂਡ ਓਹਾਇਓ ਸੀ, ਉਦੋਂ ਇੱਕ 3 ਪੇਜਿਸ ਦਾ ਖੁਫੀਆ ਪੱਤਰ ਜਿਹੜਾ ਭਾਰਤ ਦੇ ਵਿਦੇਸ਼ ਮੰਤਰਾਲੇ ਨੇ, ਫੋਰਨ ਅਫੇਅਰਸ ਮਿਨਿਸਟਰੀ ਨੇ ਜਾਰੀ ਕੀਤਾ, ਜਿਸ ਦੇ ਉੱਤੇ ਵਿਨੇ ਕਵਾਤੜਾ ਜਿਹੜੇ ਫੋਰਨ ਸੈਕਟਰੀ ਨੇ ਉਹਨਾਂ ਦੇ ਦਸਖਤ ਨੇ ਔਰ ਇਹ ਜਿਹੜਾ ਅਮਰੀਕਾ ਔਰ ਕੈਨੇਡਾ ਦੇ ਜਿਨ੍ਹਾਂ ਕੌਂਸੂਲੇਟਸ ਨੂੰ ਇਹ ਜਾਰੀ ਕੀਤਾ ਗਿਆ ਉਹਨਾਂ ਦੇ ਵਿੱਚ ਵਾਸ਼ਿੰਗਟਨ, ਨਿਊਯਾਰਕ, ਸ਼ਿਕਾਗੋ, ਹਿਊਸਟਨ, ਸੈਨ ਫਰਾਂਸਿਸਕੋ, ਐਟਲਾਂਟਾ, ਵੈਨਕੂਵਰ, ਟੋਰਾਂਟੋ। ਔਰ ਇਹ ਕਿਉਂਕਿ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵੀ ਸੀ, ਸਿੱਖ ਅਦਾਰਿਆਂ ਨੇ ਵੀ ਇਸ ਨੂੰ ਪਬਲਿਸ਼ ਕੀਤਾ ਔਰ ਇਹ 6 ਅਪ੍ਰੈਲ 2023 ਦਾ ਤਾਂ ਸਾਡੇ ਬਹੁਤ ਸਾਰੇ ਵੀਰਾਂ ਦੇ ਮੈਸੇਜ ਉਦੋਂ ਤੱਕ ਅਸੀਂ ਵਾਪਸ ਲੈਂਡ ਕੀਤਾ JFK 에ਅਰਪੋਰਟ ਤੇ ਸੀ ਕਿ ਜੀ ਇਸ ਦੇ ਉੱਤੇ ਗੱਲ ਕਰੋ। ਹਾਲਾਂ ਮੈਂ ਆਪਣੇ ਤੌਰ ਤੇ ਸਮਝਦਾ ਵੀ ਸਾਨੂੰ ਬਹੁਤ ਚੁਕੰਨੇ ਹੋਣ ਦੀ ਲੋੜ ਹੈ। ਕਈ ਵਾਰ ਹੁਣ ਜਦੋਂ ਕਿ ਭਾਰਤ ਇਸ ਵੇਲੇ ਉਸ ਦਾ ਸਿਰ ਕਾਬੂ ਆਇਆ ਹੋਇਆ, ਉਹਦੀ ਧੌਣ ਤੇ ਗੋਡਾ ਰੱਖਿਆ ਹੋਇਆ ਅਮਰੀਕਾ ਨੇ ਔਰ ਪੱਛਮੀ ਮੁਲਕਾਂ ਨੇ, ਔਰ ਉਹ ਕਿਤੇ ਨਾ ਕਿਤੇ ਕੋਈ ਹੋਰ ਨੈਰੇਟਿਵ ਵੀ ਜਾਂ ਇਸ ਕਿਸਮ ਦੀ ਮਿਸ ਇਨਫੋਰਮੇਸ਼ਨ ਵੀ ਛੱਡ ਸਕਦਾ ਹੈ, ਜਿਹਨੂੰ ਤੁਸੀਂ ਬਹੁਤ ਜੇ ਪ੍ਰਮੋਟ ਕਰੋ ਤੇ ਬਾਅਦ ਚ ਝੂਠਾ ਨਿਕਲੇ ਤੇ ਫਿਰ ਦੂਸਰੇ ਪਾਸਿਓਂ ਹੋਏ। ਦੇਖੋ ਜੀ, ਉਹ ਵੀ ਇਸ ਕਿਸਮ ਦਾ ਹੀ ਸੀ। ਹਾਲਾਂ ਅੱਜ ਇੱਕ ਬੜੀ ਡੀਟੇਲਡ ਸਟੋਰੀ ਵਾਸ਼ਿੰਗਟਨ ਪੋਸਟ ਦੇ ਵਿੱਚ ਹੈ, ਜਿਹਦਾ ਹੈਡਿੰਗ ਹੀ ਇਹ ਹੈ, ਮੈਂ ਉਹਨੂੰ ਇੰਡੀਪੈਂਡੈਂਟਲੀ ਡਿਸਕਸ ਕਰਾਂਗਾ ਕਿਉਂਕਿ ਉਹ 23-24 ਪੇਜਿਸ ਦੀ ਸਟੋਰੀ ਹੈ। ਕੋਵਰਟ ਇੰਡੀਅਨ ਆਪਰੇਸ਼ਨ seeks to discredit Modi's critics in the US, Washington Post। ਔਰ ਉਹ ਪੂਰਾ ਹੈ ਕਿ ਵੀ ਕਿਵੇਂ ਰਾਹ ਦੇ ਸਾਬਕਾ ਅਫੀਸ਼ੀਅਲਸ ਰਾਹੀਂ ਜਾਂ ਇੱਕ ਸਰਵਿੰਗ ਮਿਲਟਰੀ ਇੰਟੈਲੀਜੈਂਸ ਰਾਹੀਂ ਦਿੱਲੀ ਦੇ ਵਿੱਚ ਉਹਨਾਂ ਨੇ ਡਿਸਇਨਫੋ ਲੈਬ ਜਿਹੜੀ ਸ਼ੁਰੂ ਕੀਤੀ ਹੈ। ਅੱਗੇ ਇੱਕ ਡਿਸਇਨਫੋ ਲੈਬ ਦੇ ਉੱਤੇ ਯੂਰਪ ਦੀ NGO ਨੇ ਰਿਸਰਚ ਕਰਕੇ ਦੱਸਿਆ ਸੀ ਕਿ ਕਿਵੇਂ 600 ਤੋਂ ਜ਼ਿਆਦਾ ਕਿਸ ਕਿਸਮ ਦੇ ਉਹਨਾਂ ਨੇ ਸਾਈਟ ਔਰ NGOs ਔਰ ਈਵਨ ਡੈਡ ਜਿਹੜੇ ਬੰਦੇ ਨੇ ਉਹਨਾਂ ਦੀਆਂ ਆਈਡੀਜ਼ ਯੂਜ਼ ਕਰਕੇ ਉਹ ਕਿਵੇਂ ਦੁਨੀਆ ਭਰ 'ਚ ਖਬਰਾਂ ਪਲਾਂਟ ਕਰਵਾਉਂਦੇ ਨੇ ਪਾਕਿਸਤਾਨ ਦੇ ਖਿਲਾਫ ਔਰ ਹੋਰ ਦੂਸਰਾ। ਲੇਕਿਨ ਇਹ ਜਿਹੜੀ ਅੱਜ ਦੀ ਵਾਸ਼ਿੰਗਟਨ ਪੋਸਟ ਦੀ ਹੈ ਕਿ ਭਾਈ ਇਹ ਔਰ ਉਹਨਾਂ ਦੇ 4 ਕੋਰਸਪੋਂਡੈਂਟ ਦੀ ਬੜੀ ਰਿਸਰਚ ਸਟੋਰੀ ਹੈ ਕਿ ਕਿਵੇਂ 2020 ਦੇ ਅਖੀਰ ਦੇ ਵਿੱਚ ਦਿੱਲੀ 'ਚ ਇਹਨਾਂ ਨੇ ਡਿਸਇਨਫੋ ਲੈਬ ਸਥਾਪਿਤ ਕੀਤੀ, ਕਿਵੇਂ ਉਹਦੇ ਰਾਹੀਂ ਜਿਹੜੇ ਅਮਰੀਕਾ, ਕੈਨੇਡਾ ਜਾਂ ਇੰਟਰਨੈਸ਼ਨਲੀ ਮੋਦੀ ਦੇ ਕ੍ਰਿਟਿਕ ਨੇ ਕਿਵੇਂ ਉਹਨਾਂ ਦੇ ਪਰਸਨਲ ਡਾਟਾ, ਬਾਇਓ ਡਾਟਾ, ਉਹਨਾਂ ਦੇ ਮਾਪਿਓ ਦੇ ਨਾਂ, ਉਹਨਾਂ ਦਾ ਫੈਮਿਲੀ ਔਰ ਉਹਨੂੰ ਕੱਢ ਕੇ ਫਿਰ ਉਹ ਬਦਨਾਮ ਕਰਦੇ ਨੇ, ਕਿਵੇਂ ਬਾਹਰਲੇ ਮੁਲਕਾਂ ਨੂੰ ਦੀ ਨੀਤੀ ਨੂੰ ਪ੍ਰਭਾਵਿਤ ਕਰਨ ਲਈ ਕਿਸ ਵੱਡੇ ਲੈਵਲ ਦਾ ਉਹਨਾਂ ਦਾ ਨੈਟਵਰਕ ਹੈ ਜਿਹੜੇ ਉਹ ਖਬਰਾਂ ਪਲਾਂਟ ਕਰਦੇ ਨੇ। ਸੋ ਇੱਕ ਪਾਸੇ ਇਹ ਪਾਰਟ ਹੈ, ਫਿਰ ਨਾਲ ਦੀ ਨਾਲ ਇੱਕ ਇਨਵੈਸਟੀਗੇਟਿਵ ਸਟੋਰੀ ਜਿਹੜੀ ਹੈ ਉਹ ਬਾਜ਼ ਜਿਹੜੀ ਪਬਲੀਕੇਸ਼ਨ ਕੈਨੇਡਾ ਤੋਂ ਹੈ ਉਹਨਾਂ ਦੀ ਹੈ ਕਿ ਹਾਊ ਇੰਡੀਅਨ ਏਜੰਟਸ ਆਰ ਆਪਰੇਟਿੰਗ ਆਊਟ ਆਫ ਇੰਡੀਅਨ ਕੌਂਸੂਲੇਟਸ ਟੂ ਟਾਰਗੇਟ ਸਿੱਖਸ ਇਨ ਦਾ ਵੈਸਟ। ਇਹ ਵੀ ਬੜੀ ਡੀਟੇਲ ਕਿੱਥੇ ਕੌਣ ਪੋਸਟਡ ਸੀ, ਮਲਕ ਜਿਹੜਾ ਸੈਨ ਫਰਾਂਸਿਸਕੋ ਸੀ ਉਹਦਾ ਇਹ ਕਿੱਥੋਂ ਬੈਕਗਰਾਉਂਡ ਚੋਂ ਆਇਆ ਕੀ ਹੈ। ਇਹ ਮੈਨੂੰ ਜਿਹੜਾ ਜਦੋਂ ਅਸੀਂ ਸਿੱਖ ਇਨਵੈਸਟੀਗੇਟਿਵ ਜਰਨਲਿਜ਼ਮ ਦੀ ਗੱਲ ਕਰਦੇ ਰਹੇ ਇਸ ਵੇਲੇ ਜਿਹੜੀਆਂ ਬਾਜ਼ ਦੀਆਂ ਸਟੋਰੀਜ਼ ਨੇ ਉਸ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਖਾਤੇ 'ਚ ਆਉਂਦੀਆਂ ਨੇ। ਲੇਕਿਨ ਜਿਹੜੇ ਮੇਨ ਕਿਉਂਕਿ ਇਸ ਮੈਮੋ ਦੇ ਉੱਤੇ ਸਾਨੂੰ ਕਿਹਾ ਗਿਆ ਗੱਲ ਕਰਨ ਨੂੰ, ਔਰ ਇਹ ਮੈਮੋ ਦੀ ਜਿਹੜੀ ਸਭ ਤੋਂ ਪਹਿਲੀ ਪਬਲੀਕੇਸ਼ਨ ਹੈ ਇੰਟਰਸੈਪਟ ਜੀ, ਔਰ ਇਸ ਪੀਰੀਅਡ 'ਚ ਜਦੋਂ ਕਿ ਇਹ ਪਹਿਲਾ ਇੰਕਸ਼ਾਫ 18 ਸਤੰਬਰ ਨੂੰ ਜਿਹੜਾ ਉਹ ਕੀਤਾ ਜਾਂਦਾ ਹੈ ਜਸਟਿਨ ਟਰੂਡੋ ਵੱਲੋਂ ਪਾਰਲੀਮੈਂਟ ਦੇ ਵਿੱਚ,
29 ਨਵੰਬਰ ਨੂੰ ਇੰਡਾਇਕਟਮੈਂਟ ਹੁੰਦੀ ਹੈ। ਲੇਕਿਨ ਇਹ ਜਿਹੜਾ ਅਮਰੀਕਾ ਦੇ ਵਿੱਚ ਗੁਰਪ੍ਰਵਾਨ ਸਿੰਘ ਪੰਨੂ ਦਾ ਕਿਲਿੰਗ ਪਲਾਟ ਦੀ ਸਟੋਰੀ ਜਿਹੜੀ ਬ੍ਰੇਕ ਕਰਦੇ ਨੇ ਉਹ ਫਾਈਨੈਂਸ਼ੀਅਲ ਟਾਈਮਸ ਕਰਦੀ ਹੈ। ਸੋ ਇਹ ਹਮੇਸ਼ਾ ਲੀਡ ਹੁੰਦਾ, ਪਰ ਜਿਉਂ ਹੀ ਫਾਈਨੈਂਸ਼ੀਅਲ ਟਾਈਮਸ ਦੀ ਸਟੋਰੀ ਆਈ, ਇੰਟਰਸੈਪਟ ਜਿਹੜੀ ਅਜੇ ਗਰੋ ਹੋ ਰਿਹਾ ਪਰ ਇਸ ਦੀ ਆਵਾਜ਼ ਦੁਨੀਆ 'ਚ ਸੁਣੀ ਜਾਂਦੀ ਹੈ। ਈਵਨ ਕਰਨ ਥਾਪਰ ਨੇ ਜਦੋਂ ਫਾਈਨੈਂਸ਼ੀਅਲ ਟਾਈਮਸ ਦੀ ਸਟੋਰੀ ਕੀਤੀ ਤੇ ਨਾਲ ਉਹਨੇ ਇੰਟਰਸੈਪਟ ਦਾ ਜ਼ਿਕਰ ਵੀ ਕੀਤਾ ਸੀ, ਤੇ ਇੰਟਰਸੈਪਟ ਨੇ ਉਸ ਪੀਰੀਅਡ ਦੇ ਵਿੱਚ ਫੋਲੋ ਅਪ ਸਟੋਰੀ ਕੀਤੀ ਕਿ ਸਾਡੇ ਕੋਲ ISI ਦੇ ਲੀਕਡ ਡਾਕੂਮੈਂਟ ਨੇ ਜਿਨ੍ਹਾਂ 'ਚ ਇੰਟਰਸੈਪਟ ਨੇ ਇਹ ਕਿਹਾ ਸੀ ਕਿ ਕਿਵੇਂ ਪਰਮਜੀਤ ਸਿੰਘ ਪੰਜਵੜ ਨੂੰ ਲਾਹੌਰ 'ਚ ਮਾਰਿਆ ਗਿਆ, ਕਸ਼ਮੀਰੀਆਂ ਦੇ ਕਿਹੜੇ ਐਕਟਿਵਿਸਟ ਕਰਾਚੀ, ਇਸਲਾਮਾਬਾਦ ਔਰ ਦੂਸਰੀਆਂ ਥਾਵਾਂ ਤੇ ਮਾਰੇ ਗਏ। ਸੋ ਉਹਦੇ ਨਾਲ ਇੰਟਰਸੈਪਟ ਬਹੁਤ ਹਲਕਿਆਂ ਦੇ ਵਿੱਚ ਜਾਣਿਆ ਜਾਣ ਲੱਗਾ, ਸਿੱਖ ਹਲਕਿਆਂ 'ਚ ਵੀ। ਹਾਲਾਂ ਮੈਨੂੰ ਵੀ ਇੰਟਰਵਿਊ ਕਰਨ ਲਈ ਉਹਨਾਂ ਨੇ ਉਦੋਂ ਪਹੁੰਚ ਕੀਤੀ ਸੀ ਪਰ ਕੋਈ ਟਾਈਮ ਸੈੱਟ ਨਹੀਂ ਹੋ ਸਕਿਆ। ਇਨ ਦਾ ਮੀਨ ਟਾਈਮ ਜਿਹੜਾ ਉਹ ਸਟੋਰੀ ਆ ਗਈ। ਹੁਣ ਇਹ ਵੀਕਐਂਡ ਦੇ ਉੱਤੇ ਇੰਟਰਸੈਪਟ ਨੇ ਸਟੋਰੀ ਬ੍ਰੇਕ ਕੀਤੀ ਕਿ ਸਾਡੇ ਕੋਲ 3 ਪੇਜਸ ਦਾ ਉਹ ਖੁਫੀਆ ਪੱਤਰ ਹੈ ਜਿਹੜਾ ਕਿ ਫੋਰਨ ਸੈਕਟਰੀ ਮਿਸਟਰ ਵਿਨੈ ਕਵਾਤੜਾ ਨੇ ਆਪਣੇ ਦਸਤਖਤਾਂ ਥੱਲੇ ਜਾਰੀ ਕੀਤਾ, ਔਰ ਇਸ ਦਾ ਹੈਡਲਾਈਨ ਇਹ ਹੈ ਕਿ ਵੀ ਇਹ ਫੋਰਨ ਸੈਕਟਰੀ ਵੱਲੋਂ ਹੈ, ਐਕਸ਼ਨ ਪੁਆਇੰਟਸ ਔਨ ਖਾਲਿਸਤਾਨ ਐਕਸਟ੍ਰੀਮਿਜ਼ਮ, ਕਿ ਵੀ ਇਹ ਜਿਹੜਾ ਖਾਲਿਸਤਾਨੀ ਐਕਸਟ੍ਰੀਮਿਜ਼ਮ ਹੈ ਉਹਨੂੰ ਕਿਵੇਂ ਨੱਥ ਪਾਉਣੀ ਹੈ। ਔਰ ਇਹ 6 ਅਪ੍ਰੈਲ 2023 ਦਾ ਉਹਦੇ ਥੱਲੇ ਦਸਤਖਤ ਨੇ। ਔਰ ਇਹ ਇੰਟਰਸੈਪਟ ਨੇ ਕਲੇਮ ਕੀਤਾ ਹੈ ਕਿ ਜਿਹੜੇ ਫੋਰੈਂਸਿਕ ਐਕਸਪਰਟ ਨੇ ਜਿਹੜੇ ਦੇਖਦੇ ਨੇ ਕਿ ਵੀ ਜਿਹੜੇ ਦਸਤਖਤ ਨੇ ਓਰੀਜਨਲ ਬੰਦੇ ਦੇ ਹੀ ਨੇ, ਜਿਹੜੇ ਉਹਨਾਂ ਦੇ ਪਹਿਲਾਂ ਪਬਲਿਕ ਰਿਕਾਰਡ ਦੇ ਵਿੱਚ ਦਸਤਖਤ ਨੇ, ਉਹਨਾਂ ਨਾਲ ਮੇਲ ਕੇ ਕਿਹਾ ਕਿ ਇਸ ਦੇ ਹੀ ਨੇ, ਕੁਆਤੜੇ ਦੇ ਹੀ। ਔਰ ਇਹ ਇੰਨਾ ਕੁ ਸਟੋਰੀ ਅਰਾਊਂਡ ਗਈ ਕਿ ਈਵਨ ਭਾਰਤ ਦੀ ਫੋਰਨ ਮਿਨਿਸਟਰੀ ਦੇ ਸਪੋਕਸਪਰਸਨ ਨੇ ਅੱਜ ਇਹਨੂੰ ਡਿਨਾਈ ਕੀਤਾ। ਸੈਂਟਰ ਡਿਨਾਈਜ਼ ਸੀਕ੍ਰੇਟ ਮੀਮੋ ਟਾਰਗੇਟਿੰਗ ਸਿੱਖ ਸੈਪਰੇਟਿਸਟ ਅਬਰੋਡ। ਉਹਨਾਂ ਨੇ ਇਹਨੂੰ ਫੇਕ ਨਿਊਜ਼ ਕਹਿ ਕੇ ਪਾਕਿਸਤਾਨ ਦੇ ਖਾਤੇ 'ਚ ਪਾਇਆ, ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਡਿਸਇਨਫੋਰਮੇਸ਼ਨ ਕੈਂਪੇਨ ਹੈ ਇੰਡੀਆ ਦੇ ਅਗੇਂਸਟ, ਇਹ ਉਸ ਦਾ ਹੀ ਹਿੱਸਾ ਹੈ। ਔਰ ਇਸ ਨੂੰ ਅਰਿੰਦਾਮ ਬਾਗਚੀ ਨੇ ਕਿਹਾ ਕਿ ਜੀ ਇਹ ਬਿਲਕੁਲ ਫੇਕ ਨਿਊਜ਼ ਹੈ। ਸੋ ਅਸੀਂ ਜਿਹੜਾ ਫਿਰ ਵੀ ਇਸ ਦੇ ਉੱਤੇ ਚਰਚਾ ਜ਼ਰੂਰ ਕਰਨੀ ਚਾਹਾਂਗੇ ਕਿਉਂਕਿ ਕੁਝ ਚੀਜ਼ਾਂ ਇਹਦੇ ਤੋਂ ਤੁਹਾਨੂੰ ਅੰਦਾਜ਼ਾ ਹੁੰਦਾ ਹੈ, ਕਿਉਂਕਿ ਇਹ 6 ਅਪ੍ਰੈਲ ਨੂੰ ਹੈ। ਇਸ ਤੋਂ ਬਾਅਦ ਮਈ ਦੇ ਮਹੀਨੇ 'ਚ ਪਰਮਜੀਤ ਸਿੰਘ ਪੰਜਵੜ ਦਾ ਮਰਡਰ ਲਾਹੌਰ 'ਚ ਹੁੰਦਾ ਹੈ। ਭਾਵੇਂ ਇਹ ਮੈਮੋ ਜਿਹੜਾ ਹੈ ਉਹਨਾਂ ਦਾ ਸੀਕ੍ਰੇਟ ਇਹ ਅਮਰੀਕਾ ਕੈਨੇਡਾ ਲਈ ਹੈ, ਲੇਕਿਨ ਇਹੋ ਜਿਹਾ ਹੀ ਉਹਨਾਂ ਨੇ ਆਪਣੇ ਉਹਨਾਂ ਮਿਸ਼ਨਸ ਨੂੰ ਵੀ ਭੇਜਿਆ ਹੋਏਗਾ ਜਿਹਦੇ 'ਚ 3 ਦਿਨ ਪਹਿਲਾਂ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਅਵਤਾਰ ਸਿੰਘ ਖੰਡਾ ਦੀ ਡੈਥ ਹੁੰਦੀ। ਜੇ ਅਪ੍ਰੈਲ 'ਚ ਗਿਆ ਹੈ, ਜ਼ਾਹਰ ਹੈ ਉਹਨਾਂ ਦੇ ਲਾਹੌਰ, ਇਸਲਾਮਾਬਾਦ ਜਿਹੜੇ ਨੇ ਸੈਂਟਰ ਬਣਾਏ ਹੋਏ ਖਾਸ ਤੌਰ ਤੇ ਉਹਨਾਂ ਨੂੰ ਗਿਆ ਹੋਏਗਾ। ਔਰ ਉਹਦੇ 'ਚ ਉਹਨਾਂ ਦੀ ਸ਼ੁਰੂਆਤ ਹੀ ਉਹਨੇ ਇੱਥੋਂ ਕੀਤੀ ਹੈ ਕਿ ਵੀ ਜਿਹੜਾ ਖਾਲਿਸਤਾਨੀ ਐਕਸਟ੍ਰੀਮਿਜ਼ਮ, ਇਹ ਖਾਲਿਸਤਾਨੀ ਬੜੇ ਐਕਟਿਵ ਨੇ ਅਮਰੀਕਾ, ਕੈਨੇਡਾ, UK, ਜਰਮਨੀ, ਫਰਾਂਸ। 1 ਮਿਲੀਅਨ ਦੇ ਲਗਭਗ ਸਿੱਖ ਨਾਰਥ ਅਮਰੀਕਾ 'ਚ ਰਹਿੰਦੇ ਨੇ। ਔਰ ਇਹ ਜਿਹੜਾ ਉਹਨਾਂ ਦਾ ਐਂਟੀ ਇੰਡੀਆ ਐਕਟੀਵਿਟੀ ਪ੍ਰੋਪੇਗੈਂਡਾ ਬਹੁਤ ਵੱਧ ਰਿਹਾ, ਜਿਹੜਾ ਭਾਰਤ ਲਈ ਫਿਕਰ ਦਾ ਕਾਰਨ ਹੈ। ਔਰ ਇਹ ਬਹੁਤ ਸਾਰੀਆਂ ਜਥੇਬੰਦੀਆਂ ਬਚੀਆਂ ਹੋਈਆਂ ਖਾਲਿਸਤਾਨੀਆਂ ਦੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੇ ਖਿਲਾਫ ਪ੍ਰੋਪੇਗੈਂਡਾ ਕਰਦੀਆਂ ਔਰ ਖਾਲਿਸਤਾਨ ਦੇ ਏਜੰਡੇ ਨੂੰ ਅੱਗੇ ਤੋਰਦੀਆਂ। ਫਿਰ ਉਹਨਾਂ ਐਕਸਟ੍ਰੀਮਿਸਟ ਆਰਗੇਨਾਈਜੇਸ਼ਨਸ ਦੇ ਵਿੱਚ ਉਹਨਾਂ ਨੇ ਸਿੱਖਸ ਫਾਰ ਜਸਟਿਸ, ਬੱਬਰ ਖਾਲਸਾ ਇੰਟਰਨੈਸ਼ਨਲ, ਸਿੱਖ ਯੂਥ ਆਫ ਅਮਰੀਕਾ, ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਵਰਲਡ ਸਿੱਖ ਪਾਰਲੀਮੈਂਟ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਮਰੀਕਾ, ਉਹਨਾਂ ਨੇ ਕਿਹਾ ਕਿ ਇਹ ਮਾਸਟਰਮਾਈਂਡ ਕਰਦੇ ਨੇ ਅਗਜ਼ਨੀ ਔਰ ਤੋੜ ਭੰਨ ਦੀਆਂ ਜੋ ਨਾਰਥ ਅਮਰੀਕਾ 'ਚ ਹੋ ਰਿਹਾ। ਇੰਡੀਅਨ ਗਵਰਨਮੈਂਟ ਨੂੰ ਜਿਹੜਾ ਉਹ ਡੀਫੇਮ ਕਰ ਰਹੇ ਨੇ, ਝੂਠੇ ਚਾਰਜ ਲਾਉਂਦੇ ਨੇ ਕਿ ਇੰਡੀਆ ਦੇ ਵਿੱਚ ਟਾਰਚਰ ਹੁੰਦਾ ਹੈ, ਮਰਡਰ ਹੁੰਦੇ ਨੇ ਔਰ ਹਜ਼ਾਰਾਂ ਬੇਗੁਨਾਹ ਜਿਹੜੇ ਨੇ ਉਹ ਅਣਪਛਾਤੀਆਂ ਲਾਸ਼ਾਂ ਬਣਾ ਦਿੱਤੇ ਗਏ। ਔਰ ਇਹ ਜਿਹੜਾ ਇਹਨਾਂ ਜਥੇਬੰਦੀਆਂ ਦਾ ਕਾਡਰ ਹੈ ਉਹ ਈਵਨ ਮੇਨ ਸਟ੍ਰੀਮ ਪੋਲੀਟਿਕਸ ਅਮਰੀਕਾ ਕੈਨੇਡਾ 'ਚ ਵੀ ਵੜ ਚੁੱਕਾ ਹੈ ਔਰ ਇਹ ਇੰਡੀਆ ਦੇ ਅਗੇਂਸਟ ਪ੍ਰਚਾਰ ਕਰ ਰਹੇ ਨੇ ਔਰ ਇਹ ਐਂਟੀ ਇੰਡੀਆ ਪ੍ਰੋਪੇਗੈਂਡਾ 'ਚ ਐਨਗੇਜਡ ਨੇ ਔਰ ਇੰਡੀਆ ਦਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਮੇਜ ਜਿਹੜਾ ਉਹ ਖਰਾਬ ਕਰ ਰਹੇ ਨੇ। ਸੋ ਇਹ ਤਾਂ ਉਹਨਾਂ ਨੇ ਖਾਲਿਸਤਾਨੀ ਐਕਸਟ੍ਰੀਮਿਜ਼ਮ ਦੇ ਥੱਲੇ ਦਿੱਤਾ। ਫਿਰ ਨੰਬਰ 2 ਹੈਡਿੰਗ ਹੈ ਉਹਨਾਂ ਦਾ ਅਸੈਸਮੈਂਟ। ਇਹ ਜਿਹੜੇ ਪ੍ਰੋ ਖਾਲਿਸਤਾਨੀ ਜਥੇਬੰਦੀਆਂ ਨੇ ਇਹ ਬਹੁਤ ਐਕਸਟ੍ਰੀਮ ਤੇ ਚਲੀਆਂ ਗਈਆਂ। ਇਹਨਾਂ ਦੀ ਸਟ੍ਰੈਟਜੀ ਜਿਹੜੀ ਹੈ, ਪਹਿਲਾਂ ਇਹ ਸਿਰਫ ਨੈਰੇਟਿਵ ਬਿਲਡਿੰਗ ਸੀ
ਕਰਦੇ ਬਿਆਨੀਆਂ ਹੀ ਹੁੰਦਾ ਸੀ ਇਹਨਾਂ ਦਾ ਬਿਰਤਾਂਤ। ਹੁਣ ਉਹ ਸਟਰੀਟ ਪ੍ਰੋਟੈਸਟ ਵੀ ਕਰਦੇ ਨੇ ਔਰ ਸਾਡੇ ਮਿਸ਼ਨ ਜਿਹੜੇ ਅੱਡ-ਅੱਡ ਨੇ ਉਹਨਾਂ ਤੋਂ ਜੋ ਸਾਨੂੰ ਜਾਣਕਾਰੀ ਮਿਲੀ ਹੈ, ਇਹ ਜਿਹੜੇ ਨੇ ਇਹਨਾਂ ਦੇ ਪਿੱਛੇ ਖਾਲਿਸਤਾਨੀਆਂ ਦਾ ਇੱਕ ਪੂਰੀ ਮੁਹਿੰਮ ਚੱਲੀ ਹੋਈ ਹੈ, ਜਿਹੜਾ ਕਿ ਸਾਡੇ ਇੰਡੀਆ ਦੇ ਗਲੋਬਲ ਦੁਨੀਆ ਦੇ ਵਿੱਚ ਜਿਹੜੇ ਹਿੱਤ ਨੇ ਉਹਨਾਂ ਦੇ ਲਈ ਬਹੁਤ ਨੁਕਸਾਨਦੇਹ ਹੈ। ਫਿਰ ਇਹ ਕੈਟਾਗਰੀ 'ਚ ਹੈ। ਫਿਰ ਬੀ 'ਚ ਹੈ। ਉਹਨਾਂ ਨੇ ਕਿਹਾ ਜੀ ਕਿ ਅਸੀਂ ਅਮਰੀਕਾ ਔਰ ਕੈਨੇਡਾ ਦੇ ਸਾਹਮਣੇ ਆਪਣੇ ਖਦਸ਼ੇ ਜ਼ਾਹਰ ਕੀਤੇ ਨੇ, ਪਰ ਉਹ ਹਿਊਮਨ ਰਾਈਟਸ ਤੇ ਫਰੀडम ਆਫ ਸਪੀਚ ਦੇ ਬਹਾਨੇ ਲਾ ਕੇ ਇਹਨਾਂ ਜਥੇਬੰਦੀਆਂ ਦੀ ਮਦਦ ਕਰਦੇ ਨੇ ਔਰ ਇਹ ਕਹਿੰਦੇ ਨੇ ਜੀ ਇਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਹੈ ਕਿਉਂਕਿ ਇਹਨਾਂ ਮੁਲਕਾਂ ਦੇ ਕਾਨੂੰਨ 'ਚ ਹੱਕ ਹੈ। ਉਹਨਾਂ ਨੇ ਕਿਹਾ ਵੀ ਬੇਸ਼ੱਕ ਇੰਡੀਆ, ਇਹ ਦਿਲਚਸਪ ਮੈਨੂੰ ਲੱਗਾ ਕਿ ਵੀ ਬੇਸ਼ੱਕ ਇੰਡੀਆ ਔਰ ਵੈਸਟ ਦੀਆਂ ਕੰਟਰੀਜ਼ ਦੇ ਵਿੱਚ ਸਬੰਧਾਂ ਦੇ ਵਿੱਚ ਬੜੀ ਜਿਹੜੀ ਹੈ ਉਹ ਗਰਮਜੋਸ਼ੀ ਹੈ, ਲੇਕਿਨ ਜਿਹੜਾ ਖਾਲਿਸਤਾਨ ਦਾ ਇਸ਼ੂ ਹੈ ਇਹ ਇੱਕ ਲੀਵਰੇਜ ਪੁਆਇੰਟ ਬਣ ਗਿਆ ਇਹਨਾਂ ਮੁਲਕਾਂ ਦੇ ਲਈ ਭਾਰਤ ਨੂੰ ਜਕੜਨ ਦੇ ਲਈ। ਫਿਰ ਉਹ ਕਹਿੰਦਾ ਵਾਈਲ ਡਿਪਿਕਟਿੰਗ ਇੰਡੀਆ ਐਜ਼ ਅ ਸਟ੍ਰੈਟੇਜਿਕ ਪਾਰਟਨਰ ਟੂ ਕੰਟੇਨ ਚਾਈਨਾ ਐਂਡ ਰਸ਼ੀਆ, the West keeps utilizing the Khalistan as a geopolitical tool to squeeze India amid the Russia-Ukraine conflict। ਉਹਨਾਂ ਨੇ ਕਿਹਾ ਜੀ ਭਾਵੇਂ ਸਾਨੂੰ ਇਹ ਸਟ੍ਰੈਟੇਜਿਕ ਪਾਰਟਨਰ ਕਹਿੰਦੇ ਨੇ ਕਿਉਂਕਿ ਇਹਨਾਂ ਨੂੰ ਚੀਨ ਔਰ ਰੂਸ ਨੂੰ ਟਿਕਾਣੇ ਰੱਖਣ ਲਈ ਸਾਡੀ ਲੋੜ ਹੈ, ਪਰ ਇਹ ਵੈਸਟਰਨ ਕੰਟਰੀਜ਼ ਖਾਲਿਸਤਾਨ ਦੇ ਮੁੱਦੇ ਨੂੰ ਇੱਕ ਜੀਓਪੋਲਿਟੀਕਲ ਟੂਲ ਦੇ ਹਥਿਆਰ ਦੇ ਤੌਰ ਤੇ ਯੂਜ਼ ਕਰ ਰਹੇ ਨੇ ਇੰਡੀਆ ਨੂੰ ਸਕਵੀਜ਼ ਕਰਨ ਦੇ ਲਈ, ਤਾਂ ਕਿ ਰਸ਼ੀਆ ਯੂਕਰੇਨ ਕਨਫਲਿਕਟ ਦੇ ਵਿੱਚ ਅਸੀਂ ਆਪਣਾ ਪਾਸਾ ਪਲਟੀਏ। ਜੇ ਇਵੇਂ ਹੋਏ ਫਿਰ ਤਾਂ ਕੀ ਸਾਡੇ ਵੀਰ ਕਹਿੰਦੇ ਉਹਨਾਂ ਸੁਭਾਨ ਅੱਲਾ ਕਿ ਵੀ ਜੇ ਇੰਨੇ ਜੋਗੇ ਵੈਸਟ ਔਰ ਇਹ ਜੇ ਸੱਚਮੁੱਚ ਹੀ ਉਹਨਾਂ ਨੂੰ ਲੱਗਦਾ ਹੈ ਵੀ ਖਾਲਿਸਤਾਨ ਫੈਕਟਰ ਇੰਨਾ ਇੰਪੋਰਟੈਂਟ ਹੈ ਵੀ ਤੁਹਾਡੀ ਬਾਹ ਮਰੋੜੀ ਜਾ ਸਕਦੀ ਹੈ ਔਰ ਤੁਸੀਂ ਹੁਣ ਦੋਵੇਂ ਤੁਹਾਡੀਆਂ ਬਾਹਾਂ ਲਾਈਆਂ ਵੀ ਹੋਈਆਂ ਨੇ ਪਿੱਠ ਨੂੰ, ਫਿਰ ਤਾਂ ਅਸੀਂ ਇਸ ਨੂੰ ਮੁਬਾਰਕਬਾਦ ਦਿੰਦੇ ਹਾਂ ਤੁਹਾਡੇ ਇਸ ਆਬਜ਼ਰਵੇਸ਼ਨ। ਫਿਰ ਉਹ ਕਹਿੰਦਾ ਹੈ ਕਿ ਵੀ ਇਹ ਮਿਸ਼ਨ ਕੌਂਸੂਲੇਟ ਜਿਹੜੇ ਨੇ ਇਹ ਹੁਣ ਉਹਨਾਂ ਨੂੰ ਹਦਾਇਤ ਹੈ ਦਾ ਵੇ ਫਾਰਵਰਡ। ਇਹ ਸਿਚੁਏਸ਼ਨ ਬਿਆਨ ਦਿੱਤੀ ਕਿ ਜੀ ਇਹ ਲੀਵਰੇਜ ਯੂਜ਼ ਕਰ ਰਹੇ ਨੇ, ਮਤਲਬ ਇਹ ਹਕੂਮਤਾਂ ਵੀ ਹਮਾਇਤ ਕਰ ਰਹੀਆਂ ਇਹ ਜਿਹੜਾ ਫਰੀडम ਆਫ ਐਕਸਪ੍ਰੈਸ਼ਨ ਥੱਲੇ। ਹੁਣ ਤੁਸੀਂ ਕਰਨਾ ਕੀ ਹੈ ਜਿਹਦੇ ਚੋਂ ਇਹ ਨਿਕਲਦਾ ਹੈ ਕਿ ਵੀ ਇਹ ਜਿਹੜਾ ਮਰਡਰ ਦੇ ਏਜੰਡੇ ਨੇ ਫਿਰ ਰਾਹ ਨੇ ਕਿਵੇਂ ਪਿਕ ਕੀਤੇ। ਦਾ ਵੇ ਫਾਰਵਰਡ, ਮਿਸ਼ਨ ਕੌਂਸੂਲੇਟਸ ਆਰ ਰਿਕੁਐਸਟਡ to add agency personnel and enhance coordination with RAW, Intelligence Bureau, National Investigative Agency, NIA, including facilitating a sophisticated crackdown scheme on Khalistani terrorist group in Canada and USA। ਕਿ ਬਈ ਇਹ ਜਿਹੜਾ ਚਾਰਜ ਹੈ ਇਹਨਾਂ ਨਾਲ ਨਿਬੜਨ ਦਾ ਇਹ ਰਾਹ ਨੂੰ, ਇੰਟੈਲੀਜੈਂਸ ਬਿਊਰੋ ਨੂੰ ਤੇ NIA ਨੂੰ ਦੇ ਸੋਫਿਸਟੀਕੇਟ ਵੇ। ਸੋਫਿਸਟੀਕੇਟ ਹੁੰਦਾ ਹੈ ਕਿ ਵੀ ਮਾਰ ਵੀ ਦਿਓ ਤੇ ਪਤਾ ਵੀ ਨਾ ਲੱਗੇ ਕਿ ਜੀ ਨੈਚੁਰਲ ਹੋਇਆ, ਐਕਸੀਡੈਂਟ ਹੋ ਗਿਆ, ਫਲਾਣਾ ਹੋ ਗਿਆ। ਇਹ ਹੈ ਸੋਫਿਸਟੀਕੇਟ ਵੇ, ਇਹ ਤੁਸੀਂ ਕਰੋ। ਇਹਨਾਂ ਨੂੰ ਜਿਹੜਾ NIA is presently investigating 9 ਕੇਸ। ਫਿਰ ਉਹਨੇ ਕਿਹਾ ਬੱਬਰ ਖਾਲਸਾ ਜਿਹਦੀ ਕੋਈ ਹੈ ਨਹੀਂ ਇੱਥੇ ਬਾਹਰਲੇ ਮੁਲਕਾਂ 'ਚ ਲਾਗਾ ਦੇਗਾ, ਉਹਨੇ ਕਿਹਾ ਜੀ ਅਸੀਂ 9 ਕੇਸ ਜਿਹੜੇ ਨੇ ਉਹ ਕਰ ਰਹੇ ਹਾਂ। ਉਹਦੇ 'ਚ ਫਿਰ ਈਵਨ ਹਰਦੀਪ ਸਿੰਘ ਨਿੱਜਰ ਨੂੰ ਵੀ ਬੱਬਰ ਖਾਲਸਾ ਦੇ ਖਾਤੇ 'ਚ ਪਾਤਾ। ਕਦੇ ਉਹਨੂੰ ਉੱਥੇ ਵਾਂਟਡ ਟੈਰਰਿਸਟ ਕਹਿੰਦੇ ਨੇ, ਕਦੇ ਸਿੱਖਸ ਫਾਰ ਜਸਟਿਸ ਨਾਲ ਜੋੜਦੇ ਨੇ, ਕਦੇ ਪਰ ਇਹਦੇ 'ਚੋਂ ਇਹ ਨਜ਼ਰ ਆ ਰਿਹਾ ਹੈ ਕਿ ਵੀ ਇਹ ਮੈਮੋ ਦਾ ਸੱਚਮੁੱਚ ਹੋਣਾ ਜਿਹੜਾ ਹੈ ਉਹ ਉਹਦੀ ਮੋਰ ਕ੍ਰੈਡੀਬਲ ਲੱਗਦਾ ਕਿਉਂਕਿ ਬਹੁਤ ਸਾਰੀ ਡੀਟੇਲ ਤਾਂ ਉਹਨਾਂ ਨੇ ਨਹੀਂ ਦਿੱਤੇ। ਉਹ ਦੇਣੀ ਡਾਇਰੈਕਸ਼ਨ ਹੀ ਹੁੰਦੀ ਹੈ ਕਿ ਵੀ ਹੁਣ ਇਹ ਕਿਉਂਕਿ ਪੋਲੀਟੀਕਲੀ ਤੁਸੀਂ ਫੇਲ ਹੋਏ ਹੋ ਕੁਝ ਵੀ ਕਰਨ 'ਚ, ਤੇ ਇਹ ਹੁਣ IB ਰਾਹ ਔਰ NIA ਜਿਹੜੇ ਜਿਨ੍ਹਾਂ ਦੇ ਸੈੱਲ ਤੁਹਾਡੇ ਪਏ ਨੇ ਉਹਨਾਂ ਨੂੰ ਇਹ ਚਾਰਜ ਦਿਓ। ਮਿਸ਼ਨ ਕੌਂਸੂਲੇਟਸ ਆਰ ਰਿਕੁਐਸਟਡ ਟੂ ਮੇਨਟੇਨ ਕਲੋਜ਼ਰ ਰਿਲੇਸ਼ਨਸ਼ਿਪ ਵਿਦ ਲੋਕਲ ਅਥਾਰਟੀਜ਼ ਐਂਡ ਥਿੰਕ ਟੈਂਕਸ such as Global Affairs Canada, Royal Canadian Mounted Police, intensify interaction and conduct regular information exchange with prominent political figures to foster a favorable atmosphere. Any engagement between Khalistanis and local officials, MPs, IOs should be closely। ਅੱਖ ਰੱਖੋ ਇਹਨਾਂ ਤੇ। ਖਾਲਿਸਤਾਨੀ ਕਹਿੰਦਾ ਸਿਆਸਤਦਾਨਾਂ ਨੂੰ ਮਿਲਦੇ ਨੇ, ਤੁਸੀਂ ਆਊਟਰੀਚ ਕਰੋ। ਉਹ ਚਲੋ ਉਹ ਤਾਂ ਪੋਲੀਟੀਕਲੀ ਸਮਝ ਆ ਸਕਦਾ, ਲੇਕਿਨ ਜਿਹੜਾ ਉਸ ਤੋਂ ਪਹਿਲਾ ਪੈਰਾਗ੍ਰਾਫ ਹੈ ਕਿ ਭਾਈ ਇਹਨੂੰ ਹੁਣ ਰਾਹ IB ਔਰ NIA ਡੀਲ ਕਰੇਗੀ। ਔਰ ਅਖੀਰ 'ਚ ਜਿਹੜਾ ਉਹਨਾਂ ਦਾ ਥਰਡ ਹੈ ਕਿ ਵੀ ਇੰਡੀਅਨ ਡਾਇਸਪੋਰਾ ਨੂੰ ਮੋਬਿਲਾਈਜ਼ ਕਰੋ। ਮਿਸ਼ਨ ਕੌਂਸੂਲੇਟ ਜਿਹੜੇ ਨੇ ਉਹ ਤੁਸੀਂ ਹਿੰਦੂਆਂ ਤੱਕ ਪਹੁੰਚ ਕਰੋ। ਇੰਡੋ ਕੈਨੇਡੀਅਨ ਐਸੋਸੀਏਸ਼ਨ, ਇੰਡੋ ਕੈਨੇਡਾ ਚੈਂਬਰ ਆਫ ਕਮਰਸ, ਨੈਸ਼ਨਲ ਫੈਡਰੇਸ਼ਨ ਆਫ ਇੰਡੀਆ, ਉਹ ਪਹਿਲਾਂ ਹੀ ਰਾਹ ਦੇ ਆਊਟਫਿਟਸ ਨੇ ਜਿਹੜੇ ਕਰ ਰਹੇ ਨੇ। ਦ ਸਿਲੀਕਨ ਵੈਲੀ ਐਸੋਸੀਏਸ਼ਨ ਆਫ ਇੰਡੋ ਅਮਰੀਕਨਸ, ਫਾਊਂਡੇਸ਼ਨ ਫॉर ਇੰਡੀਆ ਐਂਡ ਇੰਡੀਅਨ ਡਾਇਸਪੋਰਾ ਸਟੱਡੀਜ਼, ਫੈਡਰੇਸ਼ਨ ਆਫ
इंडियन एसोसिएशंस और इस सारे दे अखीर च क्या है कि these organizations could be cultivated as vital force in the street confrontation with Sikh extremism. Street confrontation तो ਹੁਣ ਜੇ ਟੋਰਾਂਟੋ ਪ੍ਰੋਟੈਸਟ ਹੁੰਦਾ ਸਾਹਮਣੇ ਆ ਕੇ ਗਾਲਾਂ ਕੱਢਦੇ ਨੇ ਵੈਨਕੂਵਰ ਦੇ ਵਿੱਚ ਕੀ ਕੀਤਾ, ਆਸਟ੍ਰੇਲੀਆ ਦੇ ਵਿੱਚ ਕਿਸ ਹੱਦ ਤੱਕ ਗਏ, ਆਪੇ ਹੀ ਮੰਦਰਾਂ ਨੂੰ ਵੀ ਵੈਂਡਲਾਈਜ਼ ਕੀਤਾ ਔਰ ਉਹਨੂੰ ਖਾਲਿਸਤਾਨ ਰੈਫਰੈਂਡਮ ਦੇ ਬਰਾਬਰ ਆ ਕੋਈ ਚਾਕੂ ਲੈ ਕੇ ਆ ਗਿਆ ਕੋਈ, ਇਹ ਉਹਦੇ ਚੋਂ ਹੀ ਨਿਕਲਿਆ ਲੱਗਦਾ। ਫਿਰ ਇਹ ਕਿਹਾ ਕਿ ਵੀ ਇਹ ਇਸ ਗੱਲ ਨੂੰ ਵੀ ਕੋਸ਼ਿਸ਼ ਕਰੋ, ਸਪੈਸ਼ਲ ਐਫਰਟ ਸ਼ੁੱਡ ਬੀ ਪੇਡ to establish cooperation with moderate Sikhs so as to integrate the neutral Sikh community ਕਿ ਵੀ ਸਿੱਖਾਂ ਚੋਂ ਜਿਹੜੇ ਨੇ ਉਹ ਗਦਾਰ ਲੱਭੋ ਜਿਹਨੂੰ ਸੋ ਕਾਲਡ ਮੋਡਰੇਟ ਔਰ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਉਹਨਾਂ ਦੇ ਰਾਹੀਂ ਜਿਹੜਾ ਇਹਨਾਂ ਦੇ ਪ੍ਰਚਾਰ ਨੂੰ ਠੱਲ ਪਾਓ। ਸੋ ਇਹ ਕਿਉਂਕਿ ਇੱਕ ਇੰਪੋਰਟੈਂਟ ਡਿਸਕਸ਼ਨ ਚੱਲ ਹੀ ਰਹੀ ਹੈ। ਸੋ ਅਸੀਂ ਸਮਝਦੇ ਹਾਂ ਕਿ ਜੇ ਤੁਸੀਂ ਪੈਟਰਨ ਦੇਖੋ ਤੇ ਫਿਰ ਇਹ ਲੱਗਦਾ ਹੈ ਕਿ ਵੀ ਇਸ ਦੇ ਵਿੱਚ ਜਿਹੜਾ ਇਸ ਦੀ ਜੈਨੂਇਨਨੈਸ ਲੱਗਦੀ ਹੈ। ਡੇਟ ਲਾਈਨ ਜਦੋਂ ਤੁਸੀਂ ਦੇਖਦੇ ਹੋ 6 ਅਪ੍ਰੈਲ ਦੀ ਔਰ ਉਸ ਤੋਂ ਬਾਅਦ ਇਹ ਸਾਰਾ ਪਾਰਟ ਦੇਖਦੇ ਹੋ ਔਰ ਜੇ ਅਦਰਵਾਈਜ਼ ਤਾਂ ਬਾਕੀਆਂ ਦੇ ਉੱਤੇ ਰਿਐਕਟ ਨਹੀਂ ਕਰ, ਜਿਵੇਂ ਇੰਡੀਅਨ ਫੋਰਨ ਮਿਨਿਸਟਰੀ ਨੇ ਫੋਰਨ ਇਹਦੇ ਉੱਤੇ ਕੀਤਾ, ਉਹਨਾਂ ਨੂੰ ਇਹ ਲੱਗਦਾ ਵੀ ਕੱਲ ਨੂੰ ਜਿਹੜਾ ਟਰਾਇਲ ਚੱਲਣਾ ਹੈ ਨਿਊਯਾਰਕ ਕੋਰਟ ਦੇ ਵਿੱਚ ਜਿਹੜਾ ਅਸੈਸੀਨੇਸ਼ਨ ਪਲਾਟ, ਉਹਦੇ 'ਚ ਵੀ ਇਹ ਐਜ਼ ਏ ਰੈਲੇਵੈਂਟ ਡਾਕੂਮੈਂਟ ਆ ਸਕਦਾ ਹੈ ਕਿ ਭਾਈ ਇਹ ਜਿਹੜਾ ਇਹਨਾਂ ਨੇ ਤਾਂ ਜਿਹੜਾ ਉਹ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀ 6 ਅਪ੍ਰੈਲ ਨੂੰ ਔਰ ਉੱਥੋਂ ਸ਼ੁਰੂ ਹੋਇਆ, ਸੋ ਉਹਨੂੰ ਜਿਹੜਾ ਉਹਨਾਂ ਨੇ ਡਿਨਾਈ ਕੀਤਾ। ਬਿਲਕੁਲ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੈਨ ਬ੍ਰੇਕ ਵਿਊਅਰਸ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ। यूके, स्विट्जरलैंड, इटली, ਆਸਟਰੀਆ, ਆਸਟ੍ਰੇਲੀਆ ਅਤੇ ਕੈਨੇਡਾ ਤੋਂ ਬਾਅਦ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਦਾ ਅਗਲਾ ਪੜਾਅ ਅਮਰੀਕਾ ਵਿੱਚ ਖਾਲਿਸਤਾਨ ਰੈਫਰੈਂਡਮ ਦੇ ਪਹਿਲੇ ਪੜਾਅ ਦੀਆਂ ਵੋਟਾਂ 28 ਜਨਵਰੀ ਦਿਨ ਐਤਵਾਰ ਨੂੰ ਸੈਨ ਫਰਾਂਸਿਸਕੋ ਦੇ ਏਰੀਆ ਵਿੱਚ ਪੈਣ ਜਾ ਰਹੀਆਂ ਹਨ। ਵੋਟਿੰਗ ਸੈਂਟਰ ਦੀ ਲੋਕੇਸ਼ਨ ਜਾਣਨ ਲਈ ਜਾਂ ਹੋਰ ਜਾਣਕਾਰੀ ਲੈਣ ਲਈ ਸੰਪਰਕ ਕਰੋ 669 222 0946 ਜਾਂ 669 222 0। ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਪਿਛਲੇ ਪ੍ਰੋਗਰਾਮ ਵਿੱਚ ਅਸੀਂ ਯੂਕੇ ਤੋਂ ਸਿੱਖ ਐਨਾਲਿਸਟ ਸਰਦਾਰ ਸੁਵਿੰਦਰ ਸਿੰਘ ਥਾਂਦੀ ਜੀ ਦੀ ਜਿਹੜੀ ਲਿਖਤ ਦਾ ਇੱਕ ਹਿੱਸਾ ਸਾਂਝਾ ਤੁਹਾਡੇ ਨਾਲ ਕੀਤਾ ਸੀ। ਸੋ ਅੱਜ ਉਸ ਦਾ ਦੂਸਰਾ ਹਿੱਸਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਔਰ ਜਿਸ ਵਿੱਚ ਉਹਨਾਂ ਨੇ ਬਿਆਨਿਆ ਹੈ ਕਿ ਭਾਰਤ ਸਰਕਾਰ ਦੀ ਖਾਲਿਸਤਾਨ ਸਮਰਥਕਾਂ ਦੇ ਕਤਲੇਆਮ ਦੀ ਨੀਤੀ ਜਗ ਜ਼ਾਹਰ ਹੋਣ ਤੋਂ ਬਾਅਦ ਖਾਲਿਸਤਾਨ ਰੈਫਰੈਂਡਮ ਨੂੰ ਕਿਵੇਂ ਹੁਲਾਰਾ ਮਿਲਿਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਦੇਖਣ ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ ਤੁਸੀਂ ਆਲਰੇਡੀ ਇੰਟਰੋਡਿਊਸ ਕੀਤਾ ਔਰ ਅਸੀਂ ਇੱਕ ਹਿੱਸਾ ਸਾਂਝਾ ਕੀਤਾ ਸੀ, ਘੜੀ ਵੱਲ ਵੀ ਦੇਖ ਰਹੇ ਉਹਦੇ 'ਚ ਤਾਂ ਉਹਨਾਂ ਨੇ ਦੇਖਿਆ ਸੀ, ਇਹ ਆਬਜ਼ਰਵ ਕੀਤਾ ਸੀ ਵੀ ਇੰਡੀਆ ਕਿਵੇਂ ਚਾਰ ਚਫੇਰਿਓਂ ਫਸਿਆ ਹੋਇਆ ਹੈ ਔਰ ਹੁਣ ਵੈਸਟ ਦੇ ਕੋਲ ਲੀਵਰੇਜ ਹੈ, ਉਹਨੂੰ ਕਿਹੜੇ ਪਾਸੇ ਨੂੰ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਧੌਣ ਤੇ ਗੋਡਾ ਰੱਖਣਾ। ਦੂਸਰਾ ਉਹਨਾਂ ਦਾ ਹਿੱਸਾ ਲਿਖਤ ਦਾ ਹੈ ਕਿ ਇਸ ਸਾਰੇ ਦੇ ਨਾਲ ਖਾਲਿਸਤਾਨ ਦਾ ਇਸ਼ੂ ਕਿਵੇਂ ਹੋਰ ਵੀ ਜਿਸ ਨੂੰ ਪਜ਼ੀਰਾਈ ਮਿਲੀ ਹੈ, ਸਟਰੈਂਥ ਮਿਲੀ ਹੈ, ਆਗਮੈਂਟਡ ਹੋਇਆ ਔਰ ਉਹਦਾ ਹੈਡਿੰਗ ਵੀ ਉਹਨਾਂ ਨੇ ਦੂਸਰੇ ਸੈਗਮੈਂਟ ਦਾ ਇਹੀ ਦਿੱਤਾ, ਹਾਊ ਹੈਜ਼ ਇੰਡੀਆਜ਼ ਐਕਸ਼ਨਸ ਆਗਮੈਂਟਡ ਦਾ ਖਾਲਿਸਤਾਨ ਰੈਫਰੈਂਡਮ ਮੂਵਮੈਂਟ ਐਂਡ ਪ੍ਰੋਵਾਈਡਡ ਲੈਜੀਟੀਮੇਸੀ ਟੂ ਦਾ ਸਿੱਖ ਕਾਜ਼, ਕਿ ਸਿੱਖ ਕਾਜ਼ ਨੂੰ ਜਿਹੜੀ ਹੈ ਲੈਜੀਟੀਮੇਟ ਕਿ ਭਾਈ ਜਾਇਜ਼ ਹੈ ਉਹਨਾਂ ਦਾ, ਇਹ ਕਿਵੇਂ ਹੋਇਆ। ਉਹਨਾਂ ਨੇ ਕਿਹਾ ਕਿ ਵੀ ਇਹ without any regard for diplomatic ties and how the West would perceive its actions, India went on its killing spree to get rid of Sikh activists on one hand while buying Russian oil on the other. West had been closely watching events in India, especially in the case of ethnic minorities, as well as keeping an active eye on India extending its diplomatic and economic presence amongst rogue states. ਕਿ ਵੀ ਭਾਰਤ ਨੇ ਬਿਨਾਂ ਕੋਈ ਕੂਟਨੀਤਿਕ ਸੰਬੰਧਾਂ ਦੀ ਪਰਵਾਹ ਕੀਤੀ ਉਹਨਾਂ ਨੇ ਇੱਕ ਪਾਸੇ ਰਸ਼ੀਅਨ ਆਇਲ ਵੀ ਬਾਏ ਕਰਦੇ ਰਹੇ ਔਰ ਦੂਸਰੇ ਪਾਸੇ ਉਹਨਾਂ ਨੇ ਇਸ ਸਿੱਖਾਂ ਨੂੰ ਖਾਲਿਸਤਾਨੀ ਐਕਟਿਵਿਸਟ ਨੂੰ ਮਾਰਨ ਦਾ ਜਿਹੜਾ ਦੌਰਾ ਇਹ ਵੀ ਸ਼ੁਰੂ ਕੀਤਾ। ਵੈਸਟ ਜਿਹੜਾ ਪਹਿਲਾਂ ਹੀ ਆਬਜ਼ਰਵ ਕਰ ਰਿਹਾ ਸੀ ਕਿ ਵੀ ਮਾਈਨੋਰਟੀਜ਼ ਨਾਲੇ ਕੀ ਸਲੂਕ ਕਰ ਰਹੇ ਨੇ ਔਰ ਦੂਸਰੇ ਪਾਸੇ ਉਹ ਦੇਖ ਰਹੇ ਸੀ ਕਿ ਕਿਵੇਂ ਰੋਗ ਸਟੇਟਸ ਦੇ ਨਾਲ ਖਾਸ ਤੌਰ ਤੇ ਰਸ਼ੀਆ ਨਾਲ ਇਹਨਾਂ ਦੀ ਡਿਪਲੋਮੈਟਿਕ ਔਰ ਇਕਨੋਮਿਕ
ਜਿਹੜੀਆਂ ਸਾਂਝਾਂ ਨੇ ਉਹ ਕਿਵੇਂ ਪੀੜ੍ਹੀਆਂ ਹੁੰਦੀਆਂ ਜਾ ਰਹੀਆਂ ਨੇ। West observed India closely. It's no coincidence Eric Garcetti, US ambassador to India, decided to lend a helping hand to India in putting an end to violence in Manipur, only to be snubbed by India's foreign ministry on 7th of July. ਇਹ already ਜਦੋਂ ਮਨੀਪੁਰ ਦੇ ਵਿੱਚ ਹਿੰਸਾ ਸ਼ੁਰੂ ਹੋਈ ਔਰ ਬਿਲਕੁਲ ਇਹਨਾਂ ਨੇ ਕੁਕੀ ਟਰਾਈਬ ਦੇ ਖਿਲਾਫ ਜਿਹੜਾ ਐਗਜ਼ਿਸਟਿੰਗ ਬੀਜੇਪੀ ਦੀ ਗਵਰਨਮੈਂਟ ਹੈ ਉੱਥੇ ਉਹਨਾਂ ਨੇ ਜ਼ੁਲਮ ਸ਼ੁਰੂ ਕੀਤੇ ਤੇ ਇਹ ਜਿਹੜਾ US ਐਂਬੈਸਡਰ ਸੀ ਹੈ ਐਰਿਕ ਗਾਰਸੇਟੀ ਦਿੱਲੀ ਦੇ ਵਿੱਚ, ਉਹਦੀ ਇਹ ਪਬਲਿਕ ਸਟੇਟਮੈਂਟ ਆਈ ਸੀ ਕਿ ਜੀ ਜੇ ਇੰਡੀਆ ਚਾਹੇ ਤੇ ਅਸੀਂ ਮਨੀਪੁਰ ਦੇ ਵਿੱਚ ਜਿਹੜੇ ਹਾਲਾਤ ਨੂੰ ਕਾਬੂ 'ਚ ਰੱਖਣ 'ਚ ਮਦਦ ਕਰ ਸਕਦੇ ਹਾਂ, ਪਰ ਇਹ ਉਹਨਾਂ ਨੇ ਬੜੀ ਬੁਰੀ ਤਰ੍ਹਾਂ ਅਮਰੀਕਾ ਨੂੰ ਵੀ ਔਰ ਐਰਿਕ ਗਾਰਸੈਟੀ ਨੂੰ ਵੀ ਉਹਨਾਂ ਨੇ ਦਬਲਿਆ ਕਿ ਤੁਸੀਂ ਕੌਣ ਹੁੰਦੇ ਹੋ ਸਾਨੂੰ ਦੱਸਣ ਵਾਲੇ ਕਿ ਅਸੀਂ ਪੀਸ ਕਿਵੇਂ ਕਰਨੀ। ਔਰ ਕਿਉਂਕਿ ਇਹ 7 ਜੁਲਾਈ ਨੂੰ ਹੁੰਦਾ, by 30th of June Nick Gupta was already arrested in Czech Republic for his foiled plot to assassinate Sikhs for Justice General Counsel ਸਰ ਗੁਰਪ੍ਰੀਤ ਸਿੰਘ ਪੰਨੂ, ਕਿ ਇਹ ਜਿਹੜਾ ਸਨੱਬ ਹੋ ਰਿਹਾ ਇੱਧਰ, ਪਰ ਇੱਧਰ ਜਿਹੜਾ ਆਲਰੇਡੀ ਜਦੋਂ ਇਹ ਆਫਰ ਕੀਤਾ ਸੀ ਐਰਿਕ ਗਾਰਸੈਟੀ ਨੇ, ਉਦੋਂ ਜਿਹੜਾ ਉਹ ਨਿਖਿਲ ਗੁਪਤਾ ਇਹਨਾਂ ਦੇ ਕੋਲ ਸੀ, ਉਹਨੂੰ ਤਾਂ ਉਹਨਾਂ ਨੇ 29 ਜੂਨ ਨੂੰ ਗ੍ਰਿਫਤਾਰ ਕਰ ਲਿਆ। ਸੋ ਉਸ ਤੋਂ ਬਾਅਦ ਅਮਰੀਕਾ ਸੋਲਿਡ ਫੁਟਿੰਗ ਤੇ ਸੀ, ਪਰ ਇੰਡੀਆ ਨੂੰ ਇਸ ਗੱਲ ਦਾ ਨਹੀਂ ਸ਼ਾਇਦ ਹੋਏਗਾ ਅੰਦਾਜ਼ਾ ਕਿ ਭਾਈ ਅਮਰੀਕਾ ਕਿਸ ਪਾਸੇ ਨੂੰ ਜਿਹੜਾ ਉਹਨੇ ਕਿੰਨੇ ਪੁਖਤਾ ਆਪਣਾ ਕਰ ਲਿਆ। ਔਰ ਇਹ ਫਿਰ ਉਹਨਾਂ ਨੇ ਟਾਈਮ ਲਾਈਨ ਕਿਉਂਕਿ ਉਹ ਦੇ ਰਹੇ ਨੇ ਕਿ ਵੀ ਇਸ ਪਾਸੇ ਉਹਨਾਂ ਦਾ ਇਹ ਟਾਈਮ ਚੱਲ ਰਿਹਾ ਸੀ। US didn't reveal anything to India about the foiled plot until late July-August from the chain of events. It's highly likely US suggested Canada to go to diplomatic route to persuade India to come and join the investigation. Only when India declined to be part of the investigation, US filed its indictment in a New York court to let India know where it actually stands on this matter. उन्होंने कहा भी यार बिल्कुल ठीक है कि अमरीका ने ये 29 जून ਨੂੰ ਫੜ ਲਿਆ ਸੀ ਨਿਖਿਲ ਗੁਪਤੇ ਨੂੰ, ਕੈਨੇਡਾ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨਾਲ ਡਿਪਲੋਮੈਟਿਕ ਤੌਰ ਤੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੋ, ਇਹਨਾਂ ਨੂੰ ਦੱਸੋ। ਇਹਨਾਂ ਦੇ ਕੋਲ ਸੀ, ਇਹਨਾਂ ਨੇ ਇੰਡੀਆ ਨੂੰ ਸਿੱਧਾ ਨਹੀਂ ਸੀ ਦੱਸਿਆ ਹੋਇਆ ਕਿ ਭਾਈ ਇਹ ਸਾਡੇ ਕੋਲ ਕੀ ਹੈ, ਪਰ ਜਦੋਂ ਇੰਡੀਆ ਨੇ ਕੈਨੇਡਾ ਨਾਲ ਕੋਆਪਰੇਟ ਤਾਂ ਕੀ ਕਰਨਾ ਸੀ, ਕਿਸ ਹੱਦ ਤੱਕ ਉਹਨਾਂ ਦੇ ਜਿਹੜੇ 39 ਡਿਪਲੋਮੈਟ ਵੀ ਕੱਢਤੇ, 40 ਉਹਨਾਂ ਦੇ ਡਿਪੈਂਡੈਂਟ ਵੀ 40-41 ਕੱਢਤੇ ਔਰ ਚਾਰਜਿਸ, ਫਿਰ ਅਮਰੀਕਾ ਨੇ ਜਿਹੜਾ ਉਹ 29 ਨਵੰਬਰ ਨੂੰ ਚਾਰਜ ਸ਼ੀਟ ਫਾਈਲ ਕਰਕੇ ਜਿਹੜਾ ਉਹ ਤਹਿਲਕਾ ਮਚਾ ਦਿੱਤਾ, ਕਿਉਂਕਿ ਜਦੋਂ ਉਹਨਾਂ ਨੇ ਜਿਹੜਾ ਬਿਲਕੁਲ ਕੋਆਪਰੇਟ ਨਹੀਂ ਕੀਤਾ। Sharing details of the indictment in public domain and relating the foiled plot with the assassination of Shaheed Nijjar clearly indicates that US and Canada's investigation is the same and India faces an uphill battle now. India was asked time to again to clear its corner, but Canada and its PM were ridiculed to extraordinary levels regularly, irking US. ਉਹਨਾਂ ਨੇ ਕਿਹਾ ਵੀ ਹੁਣ ਇਹ ਕਲੀਅਰ ਹੈ ਵੀ ਇਹ ਦੋਨੋਂ ਹੀ ਪਾਸੇ ਇਕੱਠੇ ਹੀ ਸੀ, ਅਮਰੀਕਾ ਕੈਨੇਡਾ। ਉਹਨਾਂ ਨੇ ਇੰਡੀਆ ਨੂੰ ਬਥੇਰੇ ਮੌਕੇ ਦਿੱਤੇ ਕਿ ਭਾਈ ਇਹਨੂੰ ਰਿਜ਼ੋਲਵ ਕਰੋ, ਪਰ ਉਹ ਜਿਹੜੇ ਨੇ ਉਹਨੂੰ ਜਸਟਿਨ ਟਰੂਡੋ ਨੂੰ ਬੇਇੱਜ਼ਤ ਕਰਦੇ ਰਹੇ। ਇਹ ਵੀ ਅਮਰੀਕਾ ਜਿਹੜਾ ਇਸ ਦੇ ਉੱਤੇ ਇਰਕ ਹੋਇਆ, ਉਸ ਦੇ ਉੱਤੇ ਖਿਝਿਆ। ਹੁਣ ਉਹਨਾਂ ਦਾ ਹੈ ਕਿ ਵੀ ਕਿਵੇਂ ਖਾਲਿਸਤਾਨ ਰੈਫਰੈਂਡਮ ਮੂਵਮੈਂਟ ਨੂੰ ਇਸ ਚੋਂ ਹੁਲਾਰਾ ਮਿਲਿਆ। Irresponsible acts of extrajudicial killings by India abroad has provided pro-Khalistan Sikhs the platform to showcase to the wider world the atrocities Sikhs as a minority sect have been facing in a majoritarian country. ਕਿ ਆ ਜੋ ਇਹਨਾਂ ਨੇ ਕੀਤਾ ਉਹਦੇ ਚ ਸਿੱਖਾਂ ਦਾ ਕੇਸ ਹੋਰ ਸਪਸ਼ਟ ਹੋਇਆ ਕਿ ਇਹ ਮੈਜੋਰਿਟੀ ਹਿੰਦੂ ਸਾਡੇ ਨਾਲ ਕੀ ਕਰ ਰਹੇ ਨੇ, ਕਿਸ ਕਿਸਮ ਦੇ ਜ਼ੁਲਮਾਂ ਦਾ ਅਸੀਂ ਸ਼ਿਕਾਰ ਹਾਂ। Such actions have provided sustenance to the Khalistan referendum movement and augmented the cause. For once, Western media has started to understand the Sikh cause to establish its own homeland. This in effect has provided legitimacy to the Khalistan referendum movement, which was being misinterpreted by Indian media and its social media influencers and equated with terrorism time and again. Now, to keep that
Now to keep that momentum going, Sikhs for Justice and pro-Khalistan media outlets need to ਇਹ ਉਹਨਾਂ ਨੇ ਕਿਹਾ ਕਿ ਵੀ ਇਹ ਜਦੋਂ ਇੰਡੀਆ ਦਾ ਇਹ ਚਿਹਰਾ ਨੰਗਾ ਹੋਇਆ, ਵੈਸਟਰਨ ਮੀਡੀਆ ਦੇ ਵੀ ਹਮਦਰਦੀ ਹੋਈ, ਉਹਨਾਂ ਨੇ ਇਹ ਇਸ਼ੂ ਨੂੰ ਅੰਡਰਸਟੈਂਡ ਕਰਨਾ ਚਾਹਿਆ ਕਿ ਸਿੱਖਾਂ ਦਾ ਕਾਜ਼ ਕੀ ਹੈ ਆਪਣੇ ਹੋਮਲੈਂਡ ਦਾ, ਔਰ ਕਿਵੇਂ ਜਿਹੜੇ ਨੇ ਇੰਡੀਅਨ ਮੀਡੀਆ ਔਰ ਉਹਨਾਂ ਦਾ ਸੋਸ਼ਲ ਮੀਡੀਆ ਉਹ ਸਿੱਖਾਂ ਨੂੰ ਦੀ ਸਾਰੀ ਇੱਕ ਜੈਨੂਇਨ ਮੂਵਮੈਂਟ ਨੂੰ ਦਹਿਸ਼ਤਗਰਦੀ ਦੇ ਖਾਤੇ 'ਚ ਪਾਉਂਦੇ ਸੀ। ਉਹਨਾਂ ਨੇ ਕਿਹਾ ਵੀ ਇਸ ਵੇਲੇ ਬੜਾ ਯੋਗ ਮਾਹੌਲ ਹੈ ਔਰ ਸਿੱਖਸ ਫਾਰ ਜਸਟਿਸ ਔਰ ਬਾਕੀ ਜਿਹੜਾ ਪ੍ਰੋ ਖਾਲਿਸਤਾਨ ਮੀਡੀਆ ਉਹਨਾਂ ਨੂੰ ਕੀ ਕਰਨ ਦੀ ਲੋੜ ਹੈ। ਕੀਪ ਵਰਕਿੰਗ ਔਨ ਦਾ ਨੈਰੇਟਿਵਸ ਅਰਾਊਂਡ ਕਿ ਬਈ ਇਹ ਜਿਹੜਾ ਨੈਰੇਟਿਵ ਹੈ ਕਿ ਭਾਈ ਅਸੀਂ ਕਿਵੇਂ ਪਰਸੀਕਿਊਟਡ ਹੈ, ਸਾਡਾ ਕਿਵੇਂ ਰਾਈਟ ਹੈ, ਸਾਡੇ ਨਾਲ ਕੀ ਹੋਇਆ ਔਰ ਅਲਟੀਮੇਟਲੀ ਅਸੀਂ ਕਿਉਂ ਖਾਲਿਸਤਾਨ ਦਾ ਹੀ ਓਨਲੀ ਸੋਲੂਸ਼ਨ ਮੰਨਦੇ ਹਾਂ, ਇਸ ਬਿਆਨੀਏ ਨੂੰ ਅਸੀਂ ਬਿਆਨ ਦੇ ਰਹੀ ਹੈ। ਨੰਬਰ 2 ਇਹ ਪਹਿਲੇ ਦੇ ਥੱਲੇ ਉਹਨਾਂ ਨੇ ਫਿਰ ਇੱਕ ਸਬ ਹੈਡਿੰਗ ਇਹ ਦਾ ਕ੍ਰੀਏਟ ਕੀਤਾ, ਸਿੱਖ ਜੈਨੋਸਾਈਡ, ਇਸ ਦਾ ਬਾਰ-ਬਾਰ ਜ਼ਿਕਰ ਕਰੀਏ ਕਿ ਭਾਈ ਸਿੱਖ ਨਸਲ ਕੁਸ਼ੀ ਹੈ, ਸਿੱਖ ਸੈਲਫ ਡਿਟਰਮੀਨੇਸ਼ਨ, ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਖਾਲਿਸਤਾਨ ਰੈਫਰੈਂਡਮ ਮੂਵਮੈਂਟ ਐਂਡ ਇਟਸ ਇੰਪੋਰਟੈਂਸ, ਇਹਨਾਂ ਦਾ ਜ਼ਿਕਰ ਲਗਾਤਾਰਤਾ ਨਾਲ ਹੋਏ। ਲੌਬਿੰਗ ਐਫਰਟਸ ਨੀਡ ਟੂ ਕੰਟੀਨਿਊ by Sikhs for Justice and other Sikh organizations, even though Western media has highlighted the cause by publishing articles on Khalistan, its freedom struggle and the referendum movement. कि साड़ी अपनी लेवल दी लॉबिंग जड़ी है वो जारी रहनी चाहिए है, भावें कि वैसटर्न मीडिया ने हमदर्दी वाले लेख छापे ने और रेफरेंडम की गल भी हुई है। Continuous lobbying and demonstrations by Sikh organizations will make the movement stronger, effective and more visible to the wider communities, raising awareness of India as a nation exporting terror. This in hindsight will dent India being regarded as a trade partner in the longer context. कि भी इंडिया ਨੂੰ एक्सपोज लगातारता ਨਾਲ सिख जथेबंदियां डेमोनस्ट्रेशनस राहीं और होर तरीकों नाल करते रहन कि भाई ये एक्सपोर्ट कर रहा दहशतगर्दी ਨੂੰ, रॉक स्टेट है और ਜਿਉਂ-ਜਿਉਂ ਇਹ ਇਮੇਜ ਵੈਸਟ ਦੇ ਵਿੱਚ ਮਕਬੂਲੀਅਤ ਫੜੇਗਾ, ਈਵਨ ਇੰਡੀਆ ਦੇ ਨਾਲ ਵਪਾਰ ਕਰਨ ਤੋਂ ਪਹਿਲਾਂ ਨੈਕਸਟ ਸਟੈਪ ਤਾਂ ਸਾਡਾ ਲੌਬੀ ਦਾ ਇਹੀ ਹੋਏਗਾ ਕਿ ਬਈ ਇਹਨਾਂ ਨਾਲ ਵਪਾਰਕ ਡੀਲਾਂ ਕੈਂਸਲ ਕਰੋ ਔਰ ਅੱਗੋਂ ਨੂੰ ਨਾ ਕਰੋ। ਔਰ ਇਹ ਅਖੀਰਲਾ ਉਹਨਾਂ ਦਾ ਪੈਰਾਗ੍ਰਾਫ ਹੈ ਕਿ ਸਿੱਖਸ ਫਾਰ ਵਨਸ ਹੋਲਡ ਦਾ ਵਾਈਟਲ ਐਡਵਾਂਟੇਜ, ਕਿ ਇਸ ਵੇਲੇ ਇੱਕੋ ਇੱਕ ਮੌਕਾ ਸਾਡੇ ਹੱਥ ਆਇਆ ਜਿੱਥੇ ਸਾਡੀ ਇੱਕ ਅਹਿਮੀਅਤ ਹੈ। ਉਹਨੇ ਕਨਕਲੂਡਿੰਗ ਨੋਟ, it can be sufficient to highlight even though prominent Sikh activists have lost their precious lives in the freedom struggle, Sikhs in today's changing world of geopolitics hold an upper hand over India. Attacks on Sikhs have ਕਿ ਬੇਸ਼ੱਕ ਕੁਰਬਾਨੀਆਂ ਹੋਈਆਂ, ਸ਼ਹੀਦਾਂ ਦਾ ਖੂਨ ਡੁੱਲਿਆ, ਪਰ ਇਸ ਵੇਲੇ ਸਾਡੇ ਅਸੀਂ ਇੰਡੀਆ ਨੂੰ ਢਾਇਆ ਹੋਇਆ, ਅਸੀਂ ਐਡਵਾਂਟੇਜਸ ਪੋਜੀਸ਼ਨ ਤੇ ਹਾਂ। ਕਿਵੇਂ कि attacks on Sikhs जो हुकूमत ने किया साडे नाल have made Western countries aware of the threats from friends and foes in terms of transnational repression. उन्हां नूं समझ आ गया कि दोस्त बन के भी किवें इन्हां मुल्कां दी सरजमीन दे उत्ते आके हिंसा कर रहे ने। सो ये वैसटर्न कंट्रीज नूं जिहड़ा ये दुश्मन और सज्जन दी समझ आ गई। Sikhs have been instrumental in Western democracies looking at changing and alerting their foreign policies कि सिख क्योंकि अलर्ट ने और इहदे थल्ले हुण ईवन इन्हां मुल्कां दी जिहड़ी फॉरेन पॉलिसी है, विदेश नीति है, वो भी प्रभावित हुई है सिखां दी लॉबी और उन्हां दे नाल इस वापरे वरतांत दी बदौलत। Played a very significant role in halting Russia's gravy train, with India being implicated in the assassination and foiled plot of Sikh activists on foreign shores. In the coming months, Russia will be targeted to unprecedented levels by the West. कि ये जड़ा प्यार खेड चल रही सी रशिया इंडिया दी, हुण क्योंकि सिखां दी असैसीनेशन दे मामले च सॉयल ते इंडिया फड़िया गया, ते ये भी जड़ी इन्हां दी प्यार गल वकड़ी है, ये तां अड्ड होएगी रशिया नूं भी आने वाले दिनां च पश्चिमी मुल्कां दा इन जनरल और अमरीका दा इन पर्टिकुलर ਜਿਹੜਾ ਉਹ ਚਾਂਟੇ ਔਰ ਸ਼ਾਂਟੇ ਇਹ ਪਹਿਣਗੇ। Sikhs being attacked abroad have given the West that major breakthrough to counter global South's dominance, especially India. It is no coincidence that the West has used these events as their leverage factor
to change the course of future events. Countries like UAE and China too will be targeted just like India, all due to Sikhs and their Khalistan referendum movement. कि वैस्ट वाले भी इन्ने भोले नहीं है ਜਾਂ इन्ने निस्वार्थी नहीं ने कि भी ਉਹ ਆ ਗਏ ਨੇ ਹਮਾਇਤ ਤੇ, ਕਿਉਂਕਿ ਸਿੱਖ ਫੈਕਟਰ ਉਹਨਾਂ ਦੇ ਲਈ ਵੀ ਇੱਕ ਮੇਜਰ ਬ੍ਰੇਕ ਥਰੂ ਹੋਈ ਹੈ ਇੰਡੀਆ ਨੂੰ ਟਿਕਾਣੇ ਰੱਖਣ ਲਈ ਵੀ ਇਹਨੂੰ ਉਹ ਲੀਵਰੇਜ ਫੈਕਟਰ ਔਰ ਈਵਨ UAE ਔਰ ਚਾਈਨਾ ਪ੍ਰਤੀ ਵੀ ਉਹਨਾਂ ਦੀ ਜਿਹੜੀ ਲਾਈਨ ਹੋਏਗੀ ਆਉਣ ਵਾਲੇ ਪੀਰੀਅਡ 'ਚ ਉਹ ਪ੍ਰੈਸ਼ਰ ਵਾਲੀ ਹੋਏਗੀ ਕਿਉਂਕਿ ਉਹ ਵੀ ਇਹ ਸਾਰੇ ਦੇ ਥੱਲੇ ਪ੍ਰਭਾਵ ਥੱਲੇ ਆਣਗੇ। ਲਾਸਟ ਬਟ ਨਾਟ ਦ ਲੀਸਟ, Sikhs need to establish themselves as a formidable sect that holds influence in changing course in South Asian and global geopolitics. Western sovereignty was attacked and Sikhs and the Khalistan referendum movement were the paramount reason behind it, giving Sikhs the crucial advantage that they have been waiting for since the past 39 years. West, by standing up for its Sikhs, has sent a very strong message to India that sovereignty cannot be taken for granted in no uncertain terms, irrespective of religion or ethnicity. ਅਖੀਰ 'ਚ ਉਹਨਾਂ ਨੇ ਕਿਹਾ ਵੀ ਜਿਹੜੀ ਮੋਸਟ ਇੰਪੋਰਟੈਂਟ ਗੱਲ ਹੈ ਕਿ ਸਿੱਖਾਂ ਨੂੰ ਆਪਣੀ ਅੱਡਰੀ ਹਸਤੀ ਨੂੰ ਹੋਰ ਵੀ ਮਜ਼ਬੂਤੀ ਦੇ ਨਾਲ ਜਿਹੜਾ ਉਹ ਪ੍ਰੈਜ਼ੈਂਟ ਕਰਨ ਦੀ ਲੋੜ ਹੈ ਔਰ ਇਹਦੇ ਨਾਲ ਹੀ ਜਿਹੜੀ ਸਿੱਖਾਂ ਦਾ ਖਾਲਿਸਤਾਨ ਰੈਫਰੈਂਡਮ ਮੂਵਮੈਂਟ, ਕਿਉਂਕਿ ਇਹ ਵੈਸਟਰਨ ਮੁਲਕਾਂ ਦੇ ਲਈ ਵੀ ਅਹਿਮ ਹੋਇਆ ਕਿਉਂਕਿ ਪਿਛਲੇ 39 ਸਾਲਾਂ 'ਚ ਜਿਹੜਾ ਮੈਸੇਜ ਅਸੀਂ ਨਹੀਂ ਸੀ ਦੇ ਸਕੇ ਉਹ ਗੈਟ ਅਕ੍ਰੋਸ ਹੋਇਆ ਔਰ ਹੁਣ ਜੇ ਸਿੱਖ ਆਪਣੇ ਹੱਕਾਂ ਲਈ ਖਲੋਣਗੇ ਤਾਂ ਇਹ ਬੜਾ ਸਟਰੋਂਗ ਮੈਸੇਜ ਹੋਏਗਾ। ਭਾਰਤ ਨੂੰ ਤਾਂ ਹੋਏਗਾ ਹੀ ਹੋਏਗਾ, ਲੇਕਿਨ ਵੈਸਟਰਨ ਮੁਲਕਾਂ ਨੂੰ ਵੀ ਕਿ ਅਸੀਂ ਉਸ ਖਿੱਤੇ ਦੀ ਜਿਓਪੋਲਿਟਿਕਸ ਦੇ ਵਿੱਚ ਇੱਕ ਨਿਰਣਾਇਕ ਜਿਹੜਾ ਡਿਸਾਈਸਿਵ ਰੋਲ ਅਦਾ ਕਰ ਸਕਦੇ। ਸੋ ਅਸੀਂ ਥਾਂਦੀ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਕੀ ਤੁਹਾਨੂੰ 30, 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ? ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ, ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬਾਬਟੇਲ ਨੂੰ ਕਾਲ ਕਰੋ। ਬਾਬਟੇਲ ਤੁਹਾਡੀਆਂ ਇਨਵੋਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees. ਅੱਜ ਹੀ ਕਾਲ ਕਰੋ ਬਾਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410 204 2084 ਅਗੇਨ 410 204 2084। UK, ਸਵਿਟਜ਼ਰਲੈਂਡ, ਇਟਲੀ, ਆਸਟਰੀਆ, ਆਸਟ੍ਰੇਲੀਆ ਅਤੇ ਕੈਨੇਡਾ ਤੋਂ ਬਾਅਦ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਦਾ ਅਗਲਾ ਪੜਾਅ ਅਮਰੀਕਾ ਵਿੱਚ। ਅਮਰੀਕਾ ਵਿੱਚ ਖਾਲਿਸਤਾਨ ਰੈਫਰੈਂਡਮ ਦੇ ਪਹਿਲੇ ਪੜਾਅ ਦੀਆਂ ਵੋਟਾਂ 28 ਜਨਵਰੀ ਦਿਨ ਐਤਵਾਰ ਨੂੰ ਸੈਨ ਫਰਾਂਸਿਸਕੋ ਦੇ ਏਰੀਆ ਵਿੱਚ ਪੈਣ ਜਾ ਰਹੀਆਂ ਹਨ। ਵੋਟਿੰਗ ਸੈਂਟਰ ਦੀ ਲੋਕੇਸ਼ਨ ਜਾਣਨ ਲਈ ਜਾਂ ਹੋਰ ਜਾਣਕਾਰੀ ਲੈਣ ਲਈ ਸੰਪਰਕ ਕਰੋ 669 222 0946 ਜਾਂ 669 222 0306। ਵਿਊਅਰਸ ਵੈਲਕਮ ਬੈਕ ਔਨ ਪ੍ਰੋਗਰਾਮ। ਸੋ ਵਿਊਅਰਸ ਐਂਡ ਵੈਲ ਦੇ ਸੈਕਸ਼ਨ ਵਿੱਚ ਆਪਾਂ ਗੱਲਬਾਤ ਕਰਾਂਗੇ, ਲਿਖਤ ਸਾਂਝੀ ਕਰਨ ਨੂੰ ਜਾ ਰਹੇ ਹਾਂ। ਸੋ ਅਮਰੀਕਾ ਸਮੇਤ ਪੱਛਮੀ ਸਰਕਾਰਾਂ ਅਤੇ ਇੰਟਰਨੈਸ਼ਨਲ ਮੀਡੀਆ ਵੱਲੋਂ ਸਿੱਖਾਂ ਪ੍ਰਤੀ ਦਿਖਾਈ ਜਾ ਰਹੀ ਹਮਦਰਦੀ ਹਿੰਦੂਤਵੀਆਂ ਦੇ ਸੀਨੇ ਤੇ ਜਿਹੜੇ ਸੱਪ ਵਾਂਗ ਲੋਟ ਰਹੀ ਹੈ ਔਰ ਭਾਰਤ ਸਰਕਾਰ ਅਤੇ ਉਸ ਦੀ ਜਿਹੜੀ ਏਜੰਸੀਆਂ ਵੱਲੋਂ ਸਿੱਖ ਕੌਮ ਅਤੇ ਗੁਰਦੁਆਰਿਆਂ ਦੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਸੋ ਇਸ ਸੰਬੰਧੀ ਸਾਨੂੰ ਭੈਣ ਅਮਨਜੋਤ ਕੁਰਾਂ ਦੀ ਜਿਹੜੀ ਲਿਖਤ ਹੈ ਉਹ ਵਸੂਲ ਹੋਈ ਹੈ, ਜਿਹੜੀ ਆਪਾਂ ਸਾਂਝੀ ਕਰਨ ਜਾ ਰਹੇ ਹਾਂ ਔਰ ਨਾਲੇ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਉਹ ਵੀ ਇੰਟਰਟੇਨ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਦੇਖਣ ਸੁਣਨ ਲਈ ਐਂਡ ਲਿਖਣ ਲਈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਆਪਣੇ ਵਿਊਅਰਸ ਦੀਆਂ ਲਿਖਤਾਂ ਨੂੰ ਵੀ ਪ੍ਰੋਗਰਾਮ ਦਾ ਹਿੱਸਾ ਬਣਾਈਏ। ਅੱਛਾ। ਪਰ ਜਦੋਂ ਲਿਖਤ ਆਪਣੇ ਆਪ ਦੇ ਵਿੱਚ ਹੀ ਇੱਕ ਪੂਰਾ ਟੌਪਿਕ ਹੁੰਦਾ ਹੈ ਔਰ ਜੋ ਵਾਪਰ ਰਿਹਾ ਹੈ ਉਸ ਦਾ ਸਹੀ ਮੁਲਾਂਕਣ ਹੁੰਦਾ ਹੈ ਤੇ ਅਸੀਂ ਇਸ ਨੂੰ ਆਪਣੇ ਇੰਡੀਪੈਂਡੈਂਟ ਟੌਪਿਕ ਦਾ ਵੀ ਜਿਹੜਾ ਉਹ ਰੁਤਬਾ ਦਿੰਦੇ ਹਾਂ। ਜਿਵੇਂ ਸਾਡੇ ਵੀਰ ਸਵਿੰਦਰ ਸਿੰਘ ਥਾਂਦੀ ਜੀ ਦੀਆਂ ਲਿਖਤਾਂ ਨੇ ਜਾਂ ਭੈਣ ਜੀ ਅਮਨਜੋਤ ਕੌਰ ਹੋਰਾਂ ਦੀ, ਉਹਨਾਂ ਦੀ ਇਹ ਲਿਖਤ ਅੱਜ ਹੀ ਸਾਨੂੰ ਮਿਲੀ ਹੈ ਔਰ ਕਿਉਂਕਿ ਇਸ ਵੇਲੇ ਕਰੰਟ ਇਸ਼ੂ ਤਾਂ ਜੋ ਚੱਲ ਰਿਹਾ ਹੈ ਕਿਲਿੰਗ ਸਪਰੀ ਇੰਡੀਅਨ ਏਜੰਸੀਆਂ ਦੀ ਔਰ ਖਾਲਿਸਤਾਨ ਦਾ ਮੁੱਦਾ ਵੈਸਟਰਨ ਮੀਡੀਆ ਵੱਲੋਂ ਇੰਡੀਆ ਨੂੰ ਰੋਗ ਸਟੇਟ ਵੱਲ ਤੋਰਨਾ ਜੋ ਹੈ ਹੀ ਹੈ। ਔਰ ਅੱਜ ਜਦੋਂ ਅਸੀਂ ਗੱਲ ਕਰ ਰਹੇ ਹਾਂ ਆਲਰੇਡੀ
FBI ਦਾ ਚੀਫ ਦਿੱਲੀ 'ਚ ਉਹਨਾਂ ਦੀ ਮੁਲਾਕਾਤ ਹੋਏਗੀ, ਕੱਲ੍ਹ ਦੀ ਰਿਪੋਰਟਿੰਗ ਇਸ ਦੇ ਉੱਤੇ ਆਏਗੀ। ਪਰ ਅਸੀਂ ਇਹ ਦੇਖ ਰਹੇ ਸੀ ਵੀ ਇੰਡੀਅਨ ਹਕੂਮਤ ਤਾਂ ਜਿਨ੍ਹਾਂ ਦੀਆਂ ਦੋਵੇਂ ਬਾਹਾਂ ਨੂੜ ਕੇ ਪਿੱਠ ਪਿੱਛੇ ਨੇ ਤੇ ਅਮਰੀਕਾ ਨੇ ਧੌਣ ਤੇ ਗੋਡਾ ਰੱਖਿਆ ਹੋਇਆ ਕਿ ਵੀ ਉਹਨਾਂ ਦਾ ਬਾਕੀ ਸੈੱਲ ਕੀ ਕਰਨਗੇ ਜਾਂ ਇਹ ਹਿੰਦੂ ਤੋਂ ਵੀ ਇਹਨੂੰ ਕਿਵੇਂ ਲੈਣਗੇ। ਔਰ ਅੱਜ ਇਹਨਾਂ ਦੀ ਪੈਂਜ ਦੀ ਲਿਖਤ ਤੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਵੀ ਉਹਨਾਂ ਨੇ ਆਪਣਾ ਜਿਹੜਾ ਉਹ ਗੰਦ ਹੈ, ਉਹ ਗੰਦ ਨੇ ਗੰਦ ਹੀ ਰਹਿਣਾ ਹੁੰਦਾ ਹੈ, ਵੀ ਉਹਦੀ ਮੁਸ਼ਕ ਖਿਲਾਰਨੀ ਸ਼ੁਰੂ ਕੀਤੀ ਹੈ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਲੇਟੈਸਟ ਉਹਨਾਂ ਦੇ ਟੈਕਟਿਕ ਨੇ, ਜਿਹੜੀ ਸਿੱਖਾਂ ਦੇ ਲਈ ਹਮਦਰਦੀ ਹੈ, ਉਹਨੂੰ ਅੱਗੋਂ ਉਹ ਕਿਵੇਂ ਬਦਨਾਮੀ ਦਾ ਕਈ ਗੁਣਾ ਜ਼ਿਆਦਾ ਉਹਨਾਂ ਨੇ ਜ਼ੋਰ ਪਾ ਲਿਆ। ਉਹਨਾਂ ਨੇ ਕਿਹਾ ਇੰਡੀਆ ਇਜ਼ ਲਿਵਡ ਆਫਟਰ ਟਾਈਮ, CNN, Guardian, Foreign Policy, Foreign Affairs articles on Indian agencies and government targeting Sikhs. Online, they have started increasing trolling and propaganda against Sikhs, either calling Sikhs as Hindus or making fake IDs, posing as Sikhs who say, I am ashamed of my fellow Sikhs in Punjab and abroad. ਕਿ ਵੀ ਇਹ ਉਹਨਾਂ ਨੇ ਸਾਰੀਆਂ ਪਬਲੀਕੇਸ਼ਨ ਦੇ ਨਾਂ ਦਿੱਤੇ ਨੇ ਵੀ ਇਹਨਾਂ ਜਦੋਂ ਸਿੱਖਾਂ ਦੇ ਲਈ ਹਮਦਰਦੀ ਵਾਲੇ ਆਰਟੀਕਲ ਆਏ ਨੇ ਤਾਂ ਉਹਨਾਂ ਨੇ ਆਨਲਾਈਨ ਹੁਣ ਸਿੱਖਾਂ ਦੇ ਖਿਲਾਫ ਟ੍ਰੋਲਿੰਗ ਔਰ ਪ੍ਰੋਪੇਗੈਂਡਾ ਬਹੁਤ ਵਧਾ ਦਿੱਤਾ ਹੈ। ਅੱਛਾ, ਫੇਕ ਆਈਡੀਜ਼ ਬਣਾਈਆਂ ਹੋਈਆਂ ਨੇ। ਇੱਕ ਤਾਂ ਉਹ ਇਹ ਹੈ ਕਿ ਜੀ ਸਿੱਖ ਵੀ ਹਿੰਦੂ ਹੀ ਨੇ, ਤੇ ਦੂਸਰੇ ਜਿਹੜੇ ਨੇ ਇਸ ਕਿਸਮ ਦੀਆਂ ਫੇਕ ਆਈਡੀਆਂ ਵਾਲੇ ਕਹਿੰਦੇ ਨੇ ਜੀ ਮੈਂ ਤਾਂ ਸ਼ਰਮਿੰਦਾ ਮਹਿਸੂਸ ਕਰਦਾ ਹਾਂ ਆਪਣੇ ਸਿੱਖ ਹੋਣ ਦੇ ਉੱਤੇ, ਦੇਖੋ ਕੀ ਕਰਤੂਤਾਂ ਪੰਜਾਬ ਜਾਂ ਬਾਹਰਲੇ ਸਿੱਖ ਕਰ ਰਹੇ ਨੇ। They are also making IDs posing as oppressed Punjabi Hindus and forming narratives that Sikhs are attacking Hindus and Gurdwaras, insult Sikhs. ਉਹਨਾਂ ਨੇ ਕਿਹਾ ਜੀ ਕਿ ਵੀ ਹਿੰਦੂਆਂ ਦੀਆਂ IDs ਦੇ ਉੱਤੇ ਵੀ ਜਿਹੜਾ ਇਹ ਚੱਲ ਰਿਹਾ ਕਿ ਜੀ ਸਿੱਖ ਤਾਂ ਸਾਨੂੰ ਬਹੁਤ ਇਨਸਲਟ ਕਰਦੇ ਨੇ, ਗੁਰਦੁਆਰਿਆਂ 'ਚ ਹਿਊਮਿਲੇਟ ਕਰਦੇ ਨੇ। ਔਰ ਇਹ ਜਿਹੜਾ ਆਨਲਾਈਨ on travel websites, they are making multiple fake IDs and leaving negative reviews against Sikh temples, religious memorials, saying they are Khalistanis, radical extremists, they ill-treat tourists, they are bigots, they overcharge or they molest women, and their rooms are not safe for families with kids, or their food in langar is contaminated. ਕਿ ਜਿਹੜੇ ਟਰੈਵਲ ਵੈਬਸਾਈਟ ਹੁੰਦੇ ਨੇ ਜਿੱਥੇ ਕਿ ਟੂਰਿਸਟ ਦੇਖਦੇ ਨੇ, ਜਿਵੇਂ ਅਸੀਂ ਹੋਟਲਾਂ ਦੀ ਦੇਖਦੇ ਹਾਂ, ਰਿਵਿਊ ਦੇਖਦੇ ਹਾਂ ਜਾਂ ਰੈਸਟੋਰੈਂਟਾਂ ਦਾ ਦੇਖਦੇ ਹਾਂ, ਹੁਣ ਇਹ ਟਰੈਵਲ ਵੈਬਸਾਈਟਸ ਦੇ ਉੱਤੇ ਫੇਕ ਆਈਡੀਜ਼ ਨਾਲ ਉਹ ਪਾ ਰਹੇ ਨੇ ਕਿ ਸਿੱਖ ਗੁਰਦੁਆਰਿਆਂ ਦੇ ਵਿੱਚ ਜਾਂ ਉਹਨਾਂ ਦੀਆਂ ਧਾਰਮਿਕ ਥਾਵਾਂ ਤੇ ਜਿਹੜੇ ਨੇ ਖਾਲਿਸਤਾਨੀ ਬੈਠੇ ਨੇ, ਐਕਸਟ੍ਰੀਮਿਸਟ ਨੇ, ਉਹ ਯਾਤਰੂਆਂ ਨਾਲ ਬਹੁਤ ਮਾੜਾ ਬਿਹੇਵ ਕਰਦੇ ਨੇ, ਉਹ ਬਹੁਤ ਫੈਨੇਟਿਕ ਨੇ, ਜ਼ਿਆਦਾ ਪੈਸੇ ਲੈਂਦੇ ਨੇ, ਔਰਤਾਂ ਨਾਲ ਬਦਸਲੂਕੀ ਕਰਦੇ ਨੇ, ਔਰ ਉਹਨਾਂ ਦੇ ਕਮਰੇ ਸੁਰੱਖਿਅਤ ਨਹੀਂ ਹੈਗੇ ਪਰਿਵਾਰਾਂ ਲਈ। ਉਹਨਾਂ ਦਾ ਲੰਗਰ ਜਿਹੜਾ ਉਹ ਵੀ ਕੰਟੈਮੀਨੇਟਡ ਹੈ, ਉਸ ਦੇ ਵਿੱਚ ਵੀ ਜਿਹੜਾ ਉਹ ਇੰਪਿਓਰ ਹੈ। They are using women to claim they are molested by sevadars and Sikh men in Gurdwaras and making those claims via Twitter, WhatsApp, TikTok, read it. ਕਿ ਉਹ ਔਰਤਾਂ ਦੇ ਨਾਂ ਥੱਲੇ ਇਹ ਪੋਸਟਾਂ ਪਵਾ ਰਹੇ ਨੇ ਇਹਨਾਂ ਸਾਰੇ ਹੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਕਿ ਜੀ ਜਦੋਂ ਅਸੀਂ ਉੱਥੇ ਠਹਿਰੀਆਂ ਸੀ ਗੁਰਦੁਆਰਿਆਂ 'ਚ ਤਾਂ ਸਾਡੇ ਨਾਲ ਸੇਵਾਦਾਰਾਂ ਨੇ ਬਦਸਲੂਕੀ ਕੀਤੀ ਔਰ ਸਾਨੂੰ ਮੋਲੈਸਟ ਕੀਤਾ, ਛੇੜਛਾੜ ਕੀਤੀ ਸਾਡੇ ਨਾਲ। They are also spreading propaganda that Sikhs target Hindus abroad and Punjab and Hindus feel unsafe due to Sikh radicals. ਕਿ ਇਹ ਵੀ propaganda ਹੈ ਕਿ ਜੀ ਬਾਹਰ ਸਿੱਖ ਜਿਹੜੇ ਨੇ ਹਮਲੇ ਕਰ ਰਹੇ ਨੇ ਹਿੰਦੂਆਂ ਤੇ, ਹਿੰਦੂ ਮੰਦਰਾਂ ਤੇ ਕਰ ਰਹੇ ਨੇ, ਪੰਜਾਬ 'ਚ ਵੀ ਕਰ ਰਹੇ ਨੇ, ਅਸੀਂ ਸੇਫ ਨਹੀਂ ਹਾਂ। They have begun to urge Hindus to stop going to Gurdwaras, stop taking langar and stop putting any money in golak of Gurdwaras. ਕਿ ਇਹ ਪ੍ਰਚਾਰ ਕਰ ਰਹੇ ਨੇ ਵੀ ਮਤ ਜਾਓ ਉੱਥੇ, ਕੋਈ ਗੋਲਕ ਦੇ ਵਿੱਚ ਪੈਸੇ ਨਾ ਪਾਓ ਔਰ ਬਿਲਕੁਲ ਲੰਗਰ ਨਾ ਖਾਓ। They are defaming Sikhs and Punjabis more through social media, news media, films, TV shows, books, magazines and web series. ਵੀ ਇਹ ਸਾਰਿਆਂ ਰਾਹੀਂ ਵੀ ਉਹ ਅੱਗੋਂ ਜਿਹੜਾ ਉਹ ਸਿੱਖਾਂ ਨੂੰ ਡੀਫੇਮ ਕਰ ਰਹੇ ਨੇ। ਅੱਛਾ, The latest film Animal has done its job and shameless Indians are calling it typical toxic Punjabi masculinity and jat buddhi. ਕਿ ਵੀ ਇਹ ਕਹਿ ਰਹੇ ਨੇ ਆਹ ਦੇਖ ਲਓ ਜੀ ਆਹੀ ਹੈ ਟੌਕਸਿਕ ਪੰਜਾਬੀ ਕਲਚਰ, ਇਹ ਜੱਟ ਬੁੱਧੀ ਵਾਲੇ ਲੋਕ ਨੇ। ਐਂਡ ਬਲੇਮਿੰਗ ਪੰਜਾਬੀਜ਼ ਫॉर indeed being like what is shown in that film and also claiming Punjabis made this film a big hit. ਕਿ ਜੀ ਉਹਨਾਂ ਦੀ ਨਸਲ ਦੇ ਲੋਕ ਨੇ, ਇਹ ਵੀ ਐਨੀਮਲ ਨੇ, ਫਿਲਮ ਵੀ ਐਨੀਮਲ ਹੈ ਔਰ ਉਹਨਾਂ ਨੇ ਉਹਨੂੰ ਕਾਮਯਾਬ ਕੀਤਾ ਕਿਉਂਕਿ ਉਹਨਾਂ ਦੀ ਇਹ ਬਰਾਦਰੀ ਹੈ ਸਾਰੀ, ਵੀ ਇਹ ਇਵੇਂ ਹੀ ਬਿਹੇਵ ਕਰਦੇ ਨੇ। Since Ranbir Kapoor
is a Punjabi and his mother Neetu Singh reportedly belong to Sikh family. They are blaming Sikhs and Punjabis for spoiling their youth with such films, even though maker and writer of Animal is a South Indian right-wing supporter named Sandeep Reddy Vanga, who has also shown hero drink Gau Mootar and perform Havan in the film. उन्होंने कहा भी ये भी हो रहा, देखो जी रणबीर कपूर सिख औरत का मुंडा है और ये सारे साढ़े बच्चों भी खराब कर रहे हैं, सारे स्पॉयल कर रहे हैं। हालांकि उन्होंने कहा भैन जी मनजोत होरां ने कि भी इसका राइटर भी वो जड़ा है साउथ इंडियन है और वही जड़ा है संदीप रेड्डी वंगा वो पक्का हिंदू तो भी है, वो तो ईवन फिल्म दे विच भी जड़ा हीरो है वो गौ मूत्र भी पी रहा है ते हवन भी कर रहे हैं, यानी उन्होंने प्रमोट भी कर रहे हैं। Animal is widely being used to either claim Sikhs and Hindus are same or to show Punjabis as misogynic, communal, druggy, unhinged, just like Animal। कि ਉਹਦੇ ਚੋਂ ਦੋਵੇਂ ਮੈਸੇਜ ਜਿਹੜੇ ਨੇ ਉਹ ਆਪਣੇ ਬਿਆਨੀਏ ਚ ਦੇ ਰਹੇ ਨੇ। ਇੱਕ ਤਾਂ ਇਹ ਦੇਖੋ ਜੀ ਉਹ ਵੀ ਹਿੰਦੂ ਹੀ ਨੇ, ਹਿੰਦੂ ਸਿੱਖਾਂ ਚ ਕੀ ਫਰਕ ਹੈ, ਦੇਖੋ ਜੀ ਹਵਨ ਵੀ ਕਰ ਰਿਹਾ ਹੈ, ਗਊ ਮੂਤਰ ਵੀ ਪੀ ਰਿਹਾ ਹੈ, ਸਿਗਰਟ ਦਾ ਵੀ ਉਹ ਧੂਆਂ ਸੁੱਟ ਰਿਹਾ, ਉਹਨਾਂ ਦੇ ਉੱਤੇ ਅੱਗੋਂ ਹੱਸ ਰਹੇ ਨੇ, ਦੰਦ ਕੱਢ ਰਹੇ ਨੇ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਜੀ ਇਹ ਦੂਜਾ ਇਹ ਹੈ ਵੀ ਇਹ ਕਮਿਊਨਲ ਨੇ, ਡਰੱਗੀ ਨੇ, ਇਹ ਜਿਹੜੇ ਨੇ ਬੇਕਾਬੂ ਜਿਵੇਂ ਪਸ਼ੂ ਜਿਹੜੇ ਨੇ ਉਹਨਾਂ ਦੇ ਕੋਈ ਨਹੀਂ ਹੁੰਦਾ ਉਹਨਾਂ ਤੇ ਕੰਟਰੋਲ। ਦਾ ਮੇਨ ਲੀਡ ਇਨ ਦਿਸ ਫਿਲਮ has killed even his own jija and people were saying this is what most Punjabis are like and in their clan wars they can even kill their own family members। ਕਿ ਉਹ ਜਿਹੜੀ ਫਿਲਮ ਦੀ ਕਹਾਣੀ ਹੋਏਗੀ ਉਹ ਪਾਤਰ ਆਪਣੇ ਜੀਜੇ ਨੂੰ ਮਾਰ ਦਿੰਦਾ ਤੇ ਉਹ ਕਹਿੰਦੇ ਵੀ ਇਹ ਇਵੇਂ ਹੀ ਨੇ, ਇਹ ਜੋ ਮਾਰਨ ਲੱਗੇ ਆ ਕੋਈ ਨਹੀਂ ਦੇਖਦੇ, ਇਹ ਆਪਣੀ ਜਿਹੜੀ ਹੈ ਉਹ ਲੜਾਈ ਦੇ ਵਿੱਚ ਸ਼ਰੀਕਾਬਾਜ਼ੀ ਦੇ ਵਿੱਚ ਜਿਹਨੂੰ ਮਰਜ਼ੀ ਮਾਰ ਦਿੰਦੇ ਨੇ। They have also shown heroes smoke openly inside a church, thus showing Sikhs disrespect other places of worship. Ranbir Kapoor goes to villages of Punjab to convince his cousins and community members to join him in killing enemies. They readily agree. All of them are turbaned sardars with long beards। ਕਿ ਉਹ ਚਰਚ ਦੇ ਵਿੱਚ ਸਮੋਕਿੰਗ ਕਰਦਾ ਹੈ ਇਹ ਦੱਸਣ ਲਈ ਵੀ ਇਹ ਦੇਖੋ ਜਿਹੜਾ ਮੈਸੇਜ ਲੋਕਾਂ ਨੂੰ ਜਾਂਦਾ ਹੈ ਈਸਾਈਆਂ ਨੂੰ ਕਿ ਇਹ ਤਾਂ ਬਿਲਕੁਲ ਇਨਸੈਂਸਿਟਿਵ ਨੇ। ਫਿਰ ਰਣਬੀਰ ਕਪੂਰ ਜਿਹੜਾ ਹੈ ਜਦੋਂ ਉਹਦੇ ਨਾਲ ਉਹ ਪਿੰਡਾਂ 'ਚ ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਕਜ਼ਨ ਨੂੰ ਕਹਿੰਦਾ ਕਿ ਵੀ ਆਓ ਬਦਲਾ ਲਈਏ ਤੇ ਉਹ ਸਾਰੇ ਤਿਆਰ ਵੀ ਹੋ ਜਾਂਦੇ ਨੇ। ਸਾਰੇ ਜਿਹੜੇ ਨੇ ਉਹ ਸਿੱਖੀ ਸਰੂਪ ਵਾਲੇ ਸਿੱਖ ਦਿਖਾਏ ਹੋਏ ਨੇ। ਦਾ ਡਾਇਰੈਕਟਰ ਹੈਜ਼ ਸੈਡ ਹਿਜ਼ sequel will be even more dark, gory, explicit and violent। ਕਿ ਜਿਹੜਾ ਉਹਦਾ ਨੰਬਰ 2 ਫਿਲਮ ਬਣਾਣੀ ਹੈ ਉਹਨੇ ਉਹ ਇਸ ਤੋਂ ਵੀ ਜ਼ਿਆਦਾ ਡਾਰਕ ਹਿਊਮਰ ਹੋਏਗਾ, ਡਰਾਉਣਾ ਹੋਏਗਾ ਔਰ ਵਾਇਲੈਂਟ ਔਰ ਐਕਸਪਲਿਸਿਟ ਹੋਏਗਾ। ਹੀ ਇਜ਼ ਆਲਸੋ ਸਪੋਰਟਰ ਆਫ CAA ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦਾ ਵੀ ਹਮਾਇਤੀ ਹੈ ਜਿਹੜਾ ਇਹਦਾ ਡਾਇਰੈਕਟਰ ਹੈ। ਦਿਸ ਸ਼ੋਜ਼ ਵਾਟ ਹਿਜ਼ ਮਾਈਂਡ ਸੈਟ ਇਜ਼। ਹਿੰਦੂਤਵਾ ਫੰਡਡ ਫਿਲਮ ਮੇਕਰ ਟੂ ਟਾਰਗੇਟ ਵਿਮਨ ਐਂਡ ਮਾਈਨੋਰਿਟੀਜ਼, ਔਰਤਾਂ ਨੂੰ ਔਰ ਘੱਟ ਗਿਣਤੀਆਂ ਨੂੰ ਹਿੰਦੂਤਵਾ ਦੀ ਫੰਡਿੰਗ। ਆਈ ਐਕਸਪੈਕਟ ਇਨਕਰੀਜ਼ਡ ਅਟੈਕਸ ਔਨ ਸਿੱਖਸ, Sikh history, culture, diaspora, Punjab, Punjabiyat, Sikh Gurdwaras and monuments and Sikh kids, students and employees in future। कि आने वाले periods होर भी हमले इन्हां सारियां दे उत्ते होणगे। Sikhs better brace up for backlash, especially now that India is on back foot। ਇਹ ਹੈ ਬਿਲਕੁਲ ਭਜਾ ਤਾਂ ਲਿਆ ਹੋਇਆ ਧੌਣ ਤੇ ਗੁੱਡ ਹੈ ਤੇ ਹੁਣ ਉਹਨਾਂ ਨੂੰ ਹੋਰ ਮੂੰਹ ਚੋਂ ਜ਼ਹਿਰ ਹੀ ਉਹਨਾਂ ਨੇ ਉਗਲਣਾ ਔਰ ਉਹ ਸਭ ਤੋਂ ਜ਼ਿਆਦਾ ਸਿੱਖਾਂ ਦੇ ਖਿਲਾਫ ਸਾਡੀ ਹਿਸਟਰੀ ਨੂੰ ਵੀ, ਕਲਚਰ ਨੂੰ ਵੀ ਔਰ ਸਿੱਖਾਂ ਦੇ ਉੱਤੇ ਵੀ, ਗੁਰਦੁਆਰੇ, ਇੰਸਟੀਟਿਊਸ਼ਨ, ਪੰਜਾਬੀ, ਪੰਜਾਬੀਅਤ, ਈਵਨ ਬੱਚਿਆਂ ਦੇ ਉੱਤੇ ਵੀ ਸਕੂਲਾਂ ਜਾਂ ਆਮ ਸਿੱਖ ਵੀ ਜਿਹੜੇ ਨੇ ਉਹ ਇਸ ਕਿਸਮ ਦੀ ਹਿੰਸਾ ਦਾ ਸ਼ਿਕਾਰ ਬਣਾਏ ਜਾ ਸਕਦੇ। ਡਾਕਟਰ ਸਾਹਿਬ ਹੁਣ ਆਪਾਂ ਆਪਣੇ ਵੀਅਰਸ ਦੇ ਮੈਸੇਜ ਲੈਣ ਜਾ ਰਹੇ ਹਾਂ ਔਰ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ। ਜ਼ਿਆਦਾਤਰ ਮੈਸੇਜ ਮੇਰੇ ਕੋਲ ਖਾਲਸਾ ਜ਼ਿੰਦਾਬਾਦ ਤੇ ਫਤਿਹ ਦੇ ਮੈਸੇਜ ਨੇ। ਅਮਰਜੀਤ ਸੈਣੀ ਐਂਡ ਕਾਲੀ ਪਹਾੜੀ ਵਾਲਾ ਸਾਧੂ, ਇੰਦਰਜੀਤ ਸਿੰਘ ਸੰਧੂ, ਜੀਤ ਸੂਰਤੀਆ, ਲਖਵਿੰਦਰ ਸਿੰਘ ਪੰਨੂ, ਖਾਲਸਾ ਦੇਸ਼ ਪੰਜਾਬ, ਕੁਲਵੰਤ ਸਿੰਘ ਗਰਚਾ, ਸੁਖਵਿੰਦਰ ਸਿੰਘ, ਮਨਜੋਰ ਕੋਨੂਰ ਐਂਡ ਇਸੇ ਤਰ੍ਹਾਂ ਫਿਰ ਹਾਂਜੀ ਸੁਖ ਜੀਵਨ ਬੱਚੂ, ਫਿਰ ਸੁਖਵਿੰਦਰ ਸਿੰਘ, ਫਿਰ ਹੈਗਾ ਓਂਕਾਰ ਸਿੰਘ, ਸਾਬਾ, ਸਭ ਨੇ ਖਾਲਸਾ ਜ਼ਿੰਦਾਬਾਦ ਐਂਡ ਫਤਿਹ ਬੁਲਾਏ ਹੈ। ਫਿਰ ਇਸੇ ਤਰ੍ਹਾਂ ਬਲਜੀਤ ਵਰਾਜ, ਰਵਿੰਦਰ ਗਿੱਲ, ਜਸਵੀਰ ਬਰਾੜ ਐਂਡ ਸਰਪੰਚ ਸਿੰਘ ਵੀ ਫਤਿਹ ਬੁਲਾਉਂਦੇ ਨੇ ਸਾਨੂੰ। ਸੁਰਿੰਦਰ ਸਿੰਘ ਜੀ ਕਹਿੰਦੇ ਨੇ ਸੈਡ, ਸੋ ਸੈਡ ਐਂਡ ਨਿਰਮਲਜੀਤ ਸਿੰਘ ਐਂਡ ਇਸੇ ਤਰ੍ਹਾਂ ਜਸਵੀਰ ਸਿੰਘ। ਅਗਲਾ ਟੀਚਾ ਵਕਫ ਬੋਰਡ
ਭੰਗ ਕਰਨਾ ਬਿਲਕੁਲ ਹੋਵੇਗਾ। ਠੀਕ ਕਿਹਾ ਤੁਸੀਂ। ਹਾਂਜੀ, ਸੋ ਇਸੇ ਤਰ੍ਹਾਂ ਫਿਰ ਜਸਵੀਰ ਸਿੰਘ ਸੁਪਰੀਮ ਕੋਠਾ ਕਹਿੰਦੇ ਨੇ, ਐਂਡ ਸਰਪੰਚ ਜਸ ਗਿੱਲ ਖਾਲਸਾ ਜ਼ਿੰਦਾਬਾਦ, ਨਿਹੰਗ ਸਿੰਘ ਨੋ ਸੁਪਰੀਮ ਨੋ ਕੋਰਟ ਓਨਲੀ RSS, ਬਿਲਕੁਲ ਠੀਕ। ਐਂਡ ਇੰਡੀਅਨ ਪਾਰਕ ਮਿਊਜ਼ਿਕ ਇੰਡਸਟਰੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਨੇ ਵੀਰ ਨੇ ਲਿਖਿਆ ਹੋਇਆ ਸੁਪਰੀਮ ਕੋਰਟ ਨਹੀਂ ਸੁਪਰੀਮ ਕੋਠਾ। ਹਾਂਜੀ, ਉਹੀ ਮੈਂ ਬੋਲਿਆ ਨਾ। ਹਾਂਜੀ, ਸੋ ਸਤਨਾਮ ਸਿੰਘ ਖਾਲਸਾ ਜ਼ਿੰਦਾਬਾਦ, ਬੀ ਜ਼ੋਲੀ ਜੀ ਕਹਿੰਦੇ ਨੇ ਕਿ ਬੈਸਟ ਐਨਾਲਿਸਿਸ, ਕੁਲਦੀਪ ਕੌਰ ਖਾਲਸਾ ਜ਼ਿੰਦਾਬਾਦ, ਐਂਡ ਜੀਤ ਸੂਰਤੀਆ 6 ਫॉर ਜਸਟਿਸ। ਮੇਰਾ ਖਿਆਲ ਹੈ ਵੀ ਘੜੀਵਾਲ ਵੀ ਮੈਂ ਦੇਖ ਰਿਹਾ, ਇੱਧਰ ਵੀ ਅੱਜ ਜ਼ਿਆਦਾ ਫਤਿਹ ਦੇ ਹੀ ਮੈਸੇਜ ਨੇ, ਸਿਰਫ ਇੱਕ ਮੈਸੇਜ ਹੈ ਜਿਹੜਾ ਮੈਂ ਸ਼ੇਅਰ ਕਰਾਂਗਾ। ਅੱਛਾ, ਫਤਿਹ ਦੇ ਦਲਜੀਤ ਸਿੰਘ, ਰਣਜੋਤ ਸਿੰਘ, ਜਸਬੀਰ ਸਿੰਘ, ਸੋਹਣ ਸਿੰਘ ਮਾਲ, ਪ੍ਰਭਦਿਆਲ ਸਿੰਘ, ਲਖਬੀਰ ਰੰਗੜ ਔਰ ਪ੍ਰਦੀਪ ਸਿੰਘ, ਔਰ ਸਾਡੇ ਵੀਰ ਕਿਰਪਾਲ ਸਿੰਘ ਚੀਮਾ ਜਿਹੜੇ ਰੈਗੂਲਰਲੀ ਸਾਨੂੰ ਲਿਖਦੇ ਨੇ। ਉਹਨਾਂ 'ਚ ਇਤਿਹਾਸ ਵੀ ਹੁੰਦਾ ਹੈ, ਪ੍ਰੇਰਨਾ ਵੀ ਹੁੰਦੀ ਹੈ, ਸੋ ਥੋੜ੍ਹਾ ਜਿਹਾ ਲੰਬਾ ਹੁੰਦਾ ਹੈ। ਚੀਮਾ ਸਾਹਿਬ ਜੇ ਥੋੜ੍ਹਾ ਬਰੀਫ ਰੱਖੋ ਤੇ ਸਾਡੇ ਲਈ ਜਿਹੜਾ ਹੋਰ ਵੀ ਸਹੂਲਤ ਹੋਏਗੀ। ਉਹਨਾਂ ਨੇ ਕਿਹਾ ਆਜ਼ਾਦੀ ਜਾਂ ਗੁਲਾਮੀ, ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ, ਜੋ ਸਤਗੁਰ ਸਿੱਖਨ ਕਈ ਬਾਤ, ਹੋਗ ਸਾਈ ਨ ਖਾਲੀ ਜਾਤ, ਮੋਦੀ ਹੈ ਤੋ ਹੀ ਖਾਲਿਸਤਾਨ ਮੁਮਕਿਨ ਹੈ। ਮੋਦੀ ਦੀ ਰਾਸ਼ਟਰੀ ਰਾਹ NIA ਸੈਨਾ ਦੁਆਰਾ ਕੀਤੇ ਪਾਪ ਤੇ ਜ਼ੁਲਮ ਹੀ ਹਿੰਦੂ ਰਾਸ਼ਟਰ ਦੇ ਪਤਨ ਦਾ ਕਾਰਨ ਬਣਨਗੇ, ਕਿਉਂਕਿ ਮੋਦੀ ਨੇ ਹੀ ਸਾਰੇ ਰਾਸ਼ਟਰ ਨੂੰ ਇਕੱਠਾ ਕਰਕੇ ਆਖਿਰ ਅਡਾਨੀਆਂ ਨੂੰ ਦੇਣ ਦੀ ਥਾਂ ਪੰਥ ਦੇ ਸਨਮੁਖ ਪੇਸ਼ ਕਰਕੇ ਆਪਣੇ ਕੀਤੇ ਗੁਨਾਹ ਤੋਂ ਤੋਬਾ ਕਰਨੀ ਹੈ ਭਾਈ। ਤੇ ਇਹਨਾਂ ਦੁਆਰਾ ਕੀਤੇ ਗੁਨਾਹ, ਬੇਇਨਸਾਫੀਆਂ ਤੇ ਧੱਕੇਸ਼ਾਹੀਆਂ ਹੀ ਖਾਲਸਾ ਰਾਜ ਦੇ ਨਿਸ਼ਾਨਾਂ ਦੇ ਉੱਚੇ ਝੁੱਲਣ ਦਾ ਕਾਰਨ ਵੀ ਬਣ ਗਈਆਂ ਭਾਈ, ਕਿਉਂਕਿ ਕੁਦਰਤ ਦੇ ਬਣਾਏ ਨਿਯਮ ਕੀਤੇ ਚੰਗੇ ਮਾੜੇ ਦਾ ਫਲ ਜ਼ਰੂਰ ਦਿੰਦੇ ਹਨ। ਡੋਗਰਿਆਂ ਦੀਆਂ ਗੱਦਾਰੀਆਂ ਇਸੇ ਕਰਕੇ ਖਾਲਸਾ ਸਰਬੱਤ ਦੇ ਭਲੇ ਨੂੰ ਮੁੱਖ ਰੱਖ ਕੇ ਹੀ ਕਾਰਜ ਕਰਦਾ ਹੈ। ਬੇਨਤੀ ਹੈ ਭਾਈ, ਗੁਰੂ ਪਾਤਸ਼ਾਹ ਦੀ ਅੰਮ੍ਰਿਤ ਦੀ ਸ਼ਕਤੀ ਰੂਪੀ ਦਾਤ ਪ੍ਰਾਪਤ ਕਰਕੇ ਪੂਰੀ ਤਿਆਰੀ ਕਰਕੇ ਰੱਖੋ ਭਾਈ, ਕਿਉਂਕਿ ਆਉਣ ਵਾਲੇ ਸਾਲ ਵਿੱਚ ਖਾਲਸਾ ਰਾਜ ਦਾ ਅਗਲਾ ਪੜਾਅ ਸ਼ੁਰੂ ਹੋ ਰਿਹਾ ਹੈ। ਆਪਣੀ ਜੀਵਨ ਸ਼ਕਤੀ ਨੂੰ ਸੰਭਾਲ ਕੇ ਕਲਗੀਆਂ ਵਾਲੇ ਦੇ ਹੁਕਮ ਅਨੁਸਾਰ ਨਾਮ ਦੇ ਰੰਗ ਤਪ ਦੇ ਤੇਜ਼ ਨਾਲ ਹੋਰ ਤਿੱਖਾ ਕਰਕੇ ਰੱਖੋ ਭਾਈ। ਮੁੱਲ ਤਾਂ ਹਮੇਸ਼ਾ ਆਤਮਿਕ ਜੀਵਨ ਦਾ ਹੀ ਹੁੰਦਾ ਹੈ ਭਾਈ। ਤੁਹਾਡੇ ਸਰੀਰਕ ਜੀਵਨ ਦਾ ਮੁੱਲ ਵੀ ਤੁਹਾਡੇ ਆਤਮਿਕ ਜੀਵਨ ਦੀ ਅਡੋਲਤਾ ਕਰਕੇ ਹੀ ਪੈਂਦਾ ਹੈ। ਸਾਕਾ ਸਰਹੰਦ ਛੋਟੇ ਸਾਹਿਬਜ਼ਾਦੇ ਯਾਦ ਕਰੋ, ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਪਰ ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਖਾਲਸੇ ਦੇ ਸਦੀਵੀ ਰਾਜ ਦਾ ਨਵਾਂ ਇਤਿਹਾਸ ਬਣਨ ਜਾ ਰਿਹਾ ਹੈ ਭਾਈ। ਮਨੁੱਖਤਾ ਦੇ ਭਲੇ ਵਾਸਤੇ ਪੰਥ ਨੂੰ ਬੇਨਤੀ ਹੈ, ਸਵੇਰੇ ਸ਼ਾਮ ਖਾਲਸਾ ਰਾਜ ਦੀ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਭਾਈ। ਰਾਜ ਕਰੇਗਾ ਖਾਲਸਾ, ਖਾਲਸਾ ਦਿਆਲ ਹੈ, ਖਾਲਸਾ ਅਕਾਲ ਹੈ, ਅਕਾਲ ਹੀ ਅਕਾਲ ਹੈ, ਜੋ ਬੋਲੇ ਸੋ ਨਿਹਾਲ ਹੈ, ਸਤਿ ਸ੍ਰੀ ਅਕਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ SOS@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਤਾਂ ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।